ਮਿਸਿਸ ਅਮਰਜੀਤ ਕੌਰ ਨਾਜ਼ ਦਾ ਗਜ਼ਲ ਸੰਗ੍ਰਹਿ ਹੈ ਕਿਰਨਾਂ ਦਾ ਕਾਫਲਾ ਪਹਿਲੀ ਗਜ਼ਲ ਹੈ ਐ ਮੇਰੀ ਕਲਪਨਾ ਐ ਮੇਰੀ ਕਲਪਨਾ ਐ ਸਾਰ ਰਫੀਕ ਦੇ ਮੈਨੂੰ ਜੋ ਆਪਣੀ ਚਾਨਣੀ ਚੰਨ ਤੋਂ ਵਧੇਕ ਦੇ ਮੈਨੂੰ ਨਾ ਕੋਈ ਦਰਿਆ ਨਾ ਬਦਲੀ ਨਾ ਮੈਂ ਨਦੀ ਕੋਈ ਪਤਾ ਨਹੀਂ ਕਾਸ ਤੋਂ ਸਾਗਰ ਉਡੀਕ ਦੇ ਮੈਨੂੰ ਇਹ ਮੇਰੇ ਨਕਸ਼ ਹਨੇਰੀ ਤੋਂ ਮਿਟ ਨਹੀਂ ਸਕਨੇ ਤੂੰ ਮਾਰੂਥਲ ਤੇ ਹੀ ਬੇਸ਼ੱਕ ਉਲੀਕ ਦੇ ਮੈਨੂੰ ਮੇਰੇ ਗਵਾਹ ਸਿਤਾਰੇ ਨੇ ਅਰਸ਼ ਤੋਂ ਆਉਣੇ ਤੂੰ ਹੁਣ ਐ ਮੁਨਸਫਾ ਲੰਮੀ ਤਰੀਕ ਦੇ ਮੈਨੂੰ ਮੈਂ ਹੋ ਗਈ ਹਾਂ ਜਿ ਪਰਸ ਤਖਟਿਆ ਕੀ ਏ ਅਜੇ ਵੀ ਲੋਹੇ ਤੇ ਲੋਕੀ ਤਰੀਕ ਦੇ ਮੈਨੂੰ ਮੈਂ ਨਾਜ਼ ਗਜ਼ਲਾਂ ਦੀ ਫੁਲਕਾਰੀ ਕੱਢਣੀ ਹੈ ਅਜੇ ਖੁਦਾਯਾ ਲਫ਼ਜ਼ਾਂ ਦੀ ਸੂਈ ਬਰੀਕ ਦੇ ਮੈਨੂੰ ਲਫ਼ਜ਼ਾਂ ਦੀ ਸੂਈ ਬਰੀਕ ਦੇ ਮੈਨੂੰ ਦੂਸਰੀ ਗਜ਼ਲ ਹੈ ਜਦਵੀ ਹਾਂ ਮੈਂ ਜਦਵੀ ਹਾਂ ਮੈਂ ਟੁੱਪ ਚ ਤੁਰਦੀ ਤੁਰਦਾ ਹੈ ਪਰਛਾਵਾਂ ਨਾਲ ਮੇਰਾ ਅਜਬ ਜਿਹਾ ਹੈ ਰਿਸ਼ਤਾ ਸੜਦੇ ਵੱਲਦੇ ਰਾਵਾਂ ਨਾਲ ਮੈਂ ਸਿੱਖਦੀ ਹਾਂ ਜਾਂਚ ਤੁਰੰਦੀ ਰਾਹ ਦੇ ਪੱਥਰ ਕੰਕਰ ਤੋਂ ਉਰਾਹੀ ਕੋਈ ਹੋਰ ਹੋਣਗੇ ਜਿਹੜੇ ਤੁਰਨ ਅਦਾਵਾਂ ਨਾਲ ਮੈਨੂੰ ਦੇਂਦੇ ਹੈਨ ਹੌਸਲਾ ਦਿਲ ਨੂੰ ਢਰਸ ਵੀ ਦੇਂਦੇ ਜਦ ਜਦ ਵੀ ਮੈਂ ਗੱਲ ਕਰਦੀ ਹਾਂ ਆਪਣੇ ਉਖੜੇ ਸਾਵਾਂ ਨਾਲ ਸੱਚਾ ਸੁੱਚਾ ਪਿਆਰ ਤਾਂ ਉਸ ਨੂੰ ਸਿੱਧੇ ਰਸਤੇ ਪਾ ਸਕਦਾ ਮੁਜਰਮ ਸੁਧਰ ਨਹੀਂ ਸਕਦਾ ਹੈ ਕੇਵਲ ਸਖਤ ਸਜ਼ਾਵਾਂ ਨਾਲ ਤਿੱਖੀ ਟਪ ਵਿੱਚ ਕੋਈ ਰੁਖ ਵੀ ਇੰਨੀ ਠੰਡੀ ਛਾਂ ਆਂਦੇ ਸਿਰ ਤੇ ਠੰਡੀਆਂ ਛਾਵਾਂ ਹੁੰਦੀਆਂ ਸਿਰਫ ਤੇ ਸਿਰਫ ਨਹੀਂ ਮਾਵਾਂ ਨਾਲ ਕੋ ਸੇ ਹੰਜੂ ਠੰਡੇ ਹੋ ਕੇ ਤਿੱਖੀਆਂ ਪੀੜਾਂ ਨਾਜ਼ ਦੀਆਂ ਜੀਵਨ ਪਰ ਨਾਰੀ ਦਾ ਨਾਤਾ ਰਹਿੰਦਾ ਇਨਾਂ ਬਲਾਵਾਂ ਨਾਲ ਰਹਿੰਦਾ ਇਨਾਂ ਬਲਾਵਾਂ ਨਾਲ ਅਗਲੀ ਗਜ਼ਲ ਹੈ ਮੈਂ ਅਗ ਤੇ ਤੁਰੀ ਤਾਂ ਮੈਂ ਅਗ ਤੇ ਤੁਰੀ ਤਾਂ ਹੈ ਡਰਨਾ ਹਨੇਰਿਆਂ ਜਦ ਰੌਸ਼ਨੀ ਬਣੀ ਤਾਂ ਹੈ ਮਰਨਾ ਹਨੇਰਿਆਂ ਨੈਣਾ ਚ ਪਰ ਲਈ ਜਦੋਂ ਮੈਂ ਚੰਨ ਦੀ ਚਾਨਣੀ ਉਸ ਨੂਰ ਨੂੰ ਹਰ ਹਾਲ ਹੈ ਜਰਨਾ ਹਨੇਰਿਆਂ ਜਦ ਤੇਰੇ ਮੇਰੇ ਵਿਚਲੀ ਹਰ ਦੂਰੀ ਮਿਟ ਗਈ ਫਿਰ ਪੈਰ ਆਪਣਾ ਹੋਰ ਥਾਂ ਧਰਨਾ ਹਨੇਰਿਆਂ ਕਿਸਮਤ ਮੇਰੀ ਹੈ ਕਿਸੇ ਸੂਰਜ ਦੀ ਦੋਸਤੀ ਹਰ ਵਕਤ ਪਾਣੀ ਮੇਰਾ ਹੀ ਪਰ ਨਾ ਹਨੇਰਿਆਂ ਇਹਨਾਂ ਦੀ ਮੌਤ ਨਾਜ਼ ਹੈ ਮੁਠੀ ਦੇ ਵਿੱਚ ਬੰਦ ਬਸ ਦੀਵਿਆਂ ਦੇ ਹੱਥੋਂ ਹੀ ਮਰਨਾ ਹਨੇਰਿਆਂ ਅਗਲੀ ਗਜ਼ਲ ਹੈ ਤਮਾਸ਼ਾ ਤਾਂ ਹੈ ਕੋਈ ਇਸ ਬੁੱਤ ਦਾ ਪੂਜਾਰੀ ਨਹੀਂ ਹੈ ਤਮਾਸ਼ਾ ਤਾਂ ਹੈ ਪਰ ਮਦਾਰੀ ਨਹੀਂ ਹੈ ਜ਼ਰੂਰੀ ਹੈ ਕੁਝ ਬੋਲਣਾ ਹੱਕ ਦੀ ਖਾਤਰ ਤੇ ਚੁੱਪ ਰਹਿਣਾ ਇਮਾਨਦਾਰੀ ਨਹੀਂ ਹੈ ਇਹ ਅੱਖੀਆਂ ਹੀ ਰਸਤਾ ਨੇ ਚਾਨਣ ਤੇ ਵਾਦਾ ਕਿ ਇਸ ਮਹਿਲ ਨੂੰ बूहा बारी नहीं है ए पर्वत ना मुस्का मेरी हार उत्ते अजे तीक हिम्मत मैं हारी नहीं है गजल मेरी पहुंचेगी एक दिन तेरे तक अजे शब्द मारी उडारी नहीं है उन्हें जिंदगी पर है ਪਿੰਜਰੇ ਚ ਰਹਿਣਾ ਕਿ ਜਿਸ ਤੇ ਪਰਾਂ ਵਿੱਚ ਉਡਾਰੀ ਨਹੀਂ ਹੈ ਵਿਛੜ ਕੇ ਜੋਸ ਤੋਂ ਕੋਈ ਸਾਏ ਆਉਂਦਾ ਕੋਈ ਸਾ ਵੀ ਉਸ ਕੋਲੋਂ ਭਾਰੀ ਨਹੀਂ ਹੈ ਨਸ਼ਾ ਹੈ ਜੋ ਸੱਚੀ ਮੁਹੱਬਤ ਦੇ ਅੰਦਰ ਕਿਸੇ ਸ਼ੈ ਵਿੱਚ ਐਸੀ ਖੁਮਾਰੀ ਨਹੀਂ ਹੈ कह के कजा मेरे बूहे तो परती कि तेरी अजे नाज वारी नहीं है कि तेरी अजे नाज वारी नहीं है अगली गजल है पत्थरांच फूल पत्थरांच फूल उगा के है जिंदगी देल ਜਾ ਕੇ ਵੇਖਣਾ ਹੈ ਸੱਚ ਦੀ ਪਹਿਚਾਨ ਹੁਣ ਕਰਨੀ ਪਵੇਗੀ ਝੂਠ ਤੋਂ ਪਰਦਾ ਹਟਾ ਕੇ ਵੇਖਣਾ ਹੈ ਟਿਕ ਸਕੇਗਾ ਕਿੰਨਾ ਕੁ ਚਿਰ ਇਹ ਹਨੇਰਾ ਟਿਕ ਸਕੇਗਾ ਕਿੰਨਾ ਕੁ ਚਿਰ ਇਹ ਹਨੇਰਾ ਦੀਵਿਆਂ ਚ ਤੇਲ ਪਾ ਕੇ ਵੇਖਣਾ ਹੈ ਇੰਤਜ਼ਾਰੇ ਉਹਦਾ ਵਖੌਂ ਦਾ ਰੰਗ ਕੀ ਕੀ ਰਾ ਵਿੱਚ ਪਲਕਾਂ ਵਿਛਾ ਕੇ ਵੇਖਣਾ ਹੈ ਹਿਜ਼ਰ ਵੀ ਇੱਕ ਜ਼ਹਿਰ ਹੈ ਪਰ ਕਿੰਨਾ ਕੌੜਾ ਹਿਜ਼ਰ ਵੀ ਇੱਕ ਜ਼ਹਿਰ ਹੈ ਪਰ ਕਿੰਨਾ ਕੌੜਾ ਜ਼ਹਿਰ ਪੀ ਕੇ ਆਜ਼ਮਾ ਕੇ ਵੇਖਣਾ ਹੈ ਆਪਣਾ ਹੈ ਕੋਈ ਤਾਰਾ ਕਿ ਕਸ਼ਾਂ ਵਿੱਚ ਤਾਰਿਆਂ ਨੂੰ ਨੀਂਝ ਲਾ ਕੇ ਵੇਖਣਾ ਹੈ ਹੈ ਫਕੀਰੀ ਕੀ ਤੇ ਸੰਨਿਆਸ ਕੀਏ ਆਪਣੇ ਦਿਲ ਨੂੰ ਪੁੱਛ ਪੁੱਛਾ ਕੇ ਵੇਖਣਾ ਹੈ ਇਹ ਵੀ ਬਣ ਸਕਦਾ ਏ ਮੰਜ਼ਿਲ ਦਾ ਪੜਾਉ ਦਰਦ ਸੁੱਤੇ ਨੂੰ ਜਗਾ ਕੇ ਵੇਖਣਾ ਹੈ ਬੁਝਦਲੀ ਬਿਲਕੁਲ ਨਹੀਂ चुप नाज बुज़दली बिल्कुल नहीं चुप नाज दी पर चुपनु शस्त्र बना के है। चुप न शस्त्र बना के है अगली गजल है शहर हनेरी दे अंदर। ਸ਼ਹਿਰ ਹਨੇਰੇ ਦੇ ਅੰਦਰ ਇੱਕ ਜੁਗਨੂ جگਦਾ ਆਉਂਦਾ ਹੈ ਆਪਣੀ ਮੱਦਮ ਲੋਦੇ ਸੰਗੂ ਰਸਤੇ ਨੂੰ ਰੁਸ਼ਨਾਉਂਦਾ ਹੈ ਦਿਨ ਵੇਲੇ ਤਾਂ ਤਪਦੇ ਸੂਰਜ ਦੇ ਸੰਗ ਹੱਥ ਮਿਲਾਉਂਦਾ ਹੈ ਸ਼ਾਮ ਟਲੇ ਪਰ ਚੰਨ ਉਤਰ ਕੇ ਪਾਣੀ ਵਿੱਚ ਨਹਾਉਂਦਾ ਹੈ ਆਪਣਾ ਆਪਣਾ ਕਹਿ ਕੇ ਸਾਰੇ ਆਪਣੇਆਂ ਨੂੰ ਠੱਗਦੇ ਨੇ ਸੱਚਮੁੱਤ ਹੋਵੇ ਸੱਚਮੁੱਤ ਆਪਣਾ ਹੋਵੇ ਉਹ ਫਿਰ ਕੀਤਾ ਕਦੋਂ ਜਤਾਉਂਦਾ ਹੈ ਪਹਿਲਾਂ ਕਹਿੰਦਾ ਤੋੜ ਕੇ ਤਾਰੀ ਦਮਨ ਤੇਰਾ ਹੈ ਪਰਨਾ ਫਿਰ ਕਹਿ ਦੇਵੇ ਦੂਰ ਬਹੁਤ ਹੈ ਤਾਰਾ ਖੱਤ ਨਾ ਆਉਂਦਾ ਹੈ ਪੱਥਰ ਵਰਗਾ ਦਿਲ ਵੀ ਟਲਕੇ ਮੋਮ ਜਿਹਾ ਹੋ ਜਾਵੇ ਜਦ ਟੁੱਟੇ ਦਿਲ ਚੋਂ ਨਿਕਲਿਆ ਹੋਕਾ ਉਸ ਨੂੰ ਛੂਕੇ ਆਉਂਦਾ ਹੈ 9 ਮਹੀਨੇ ਕੁੱਖ ਵਿੱਚ ਰੱਖ ਕੇ ਔਰਤ ਜਨਦੀ ਹੈ ਜਿਸ ਨੂੰ ਉਹ ਹੀ ਇੱਕ ਦਿਨ ਮਾਲਕ ਬਣ ਕੇ ਉਸ ਤੇ ਰੂਬ ਜਮਾਉਂਦਾ ਹੈ ਬੁੱਲੀਆਂ ਤੇ ਮੁਸਕਾਨਾਂ ਖੇਡਣ ਮੁਸਕਾਨਾਂ ਵਿੱਚ ਖੁਸ਼ਬੂ ਨਾਜ਼ ਅਦ ਖਿੜੀਆਂ ਕਲੀਆਂ ਨੂੰ ਭੰਵਰਾ ਐਸੇ ਗੀਤ ਸੁਣਾਉਂਦਾ ਹੈ ਅਦ ਖਿੜੀਆਂ ਕਲੀਆਂ ਨੂੰ ਭੰਵਰਾ ਐਸੇ ਗੀਤ ਸੁਣਾਉਂਦਾ ਹੈ ਅਗਲੀ ਗਜ਼ਲ ਹੈ ਹਵਾਵਾਂ ਦੇ ਆਖੀ ਨਾ ਮੀਹਾਂ ਤੇ ਨਹੀਂ ਹਵਾਵਾਂ ਦੇ ਆਖੀ ਝੜੇ ਪੱਤ ਰੁੱਖਾਂ ਤੋਂ ਛਾਵਾਂ ਦੇ ਆਖੀ ਨਾ ਮੀਹਾਂ ਤੇ ਨਹੀਂ ਹਵਾਵਾਂ ਦੇ ਆਖੀ ਝੜੇ ਪੱਤ ਰੁੱਖਾਂ ਤੋਂ ਛਾਵਾਂ ਦੇ ਆਖੀ ਉਹ ਲੱਗੇ ਹਮੇਸ਼ਾ ਫਿਜ਼ਾਵਾਂ ਦੇ ਆਖੀ ਹੋਏ ਪੱਤ ਪੀਲੇ ਖਿਜ਼ਾਵਾਂ ਦੇ ਆਖੀ ਉਹ ਬੁਲਬੁਲ ਕਦੇਸੀ ਜੋ ਬਾਗਾਂ ਦੀ ਰੌਣਕ ਕਟਾ ਬੈਠੀ ਪਰ ਉਹ ਬਲਾਵਾਂ ਦੇ ਆਖੇ ਉਹ ਦੂਜੇ ਬਨੇਰੇ ਜਾਂ ਬੈਠੇ ਖਾਚੂਰੀ ਕੋਈ ਵੇੜੇ ਆਇਆ ਨਾ ਕਾਵਾਂ ਦੇ ਆਖੇ ਛਣਕਦੀ ਹੈ ਝਾਂਜਰ ਜੋ ਖੰਡਰ ਦੇ ਅੰਦਰ ਇਨ ਨਾਚ ਰਿਆਂ ਰੂਹਾਂ ਨੇ ਚਾਵਾں ਦੇ ਆਖੇ ਮਿਲੇਗੀ ਉਹਨਾਂ ਤਾਈਂ ਮੰਜ਼ਿਲ ਵੀ ਕਿੱਦਾਂ ਹਮੇਸ਼ਾ ਜੋ ਤੁਰਦੇ ਨੇ ਥਾਵਾਂ ਦੇ ਆਖੇ ਕਿਵੇਂ ਸਿੱਖ ਜਾਂਦੇ ਉਹ ਭਾਸ਼ਾ ਦਿਲਾਂ ਦੀ ਜੋ ਲੱਗੇ ਨਾ ਗੱਲ ਨਾਲ ਚਾਵਾں ਦੇ ਆਖੇ ਇਹ ਸ਼ਬਦਾਂ ਦੇ ਬਦਲ ਤਾਂ ਗਜ਼ਲਾਂ ਚ ਵਸਣ ਨਹੀਂ ਇਹ વરસਦੇ ਕਟਾਵਾਂ ਦੇ ਆਖੇ ਉਹਨਾਂ ਚੁੰਨੀਆਂ ਤੇ ਚਮਕਦੇ ਨੇ ਤਾਰੇ ਜੋ ਉੱਡੀਆਂ ਕਦੇ ਨਾ ਹਵਾਵਾਂ ਦੇ ਆਖੇ ਮੈਂ ਸਮਝਾਇਆ ਤਸੀ ਬੜਾ ਨਾਜ਼ ਉਸ ਨੂੰ ਗਜ਼ਲ ਪਰ ਨ ਲੱਗੀ ਅਦਾਵਾਂ ਦੇ ਆਖੇ ਗ਼ਜ਼ਲ ਪੜਨ ਲੱਗੀ ਅਦਾਵਾਂ ਦੇ ਅੱਖੇ ਅਗਲੀ ਗ਼ਜ਼ਲ ਹੈ ਕਢਾਈ ਕਰਕੇ ਸ਼ੇਅਰਾਂ ਨਾਲ ਕਢਾਈ ਕਰਕੇ ਸ਼ੇਅਰਾਂ ਨਾਲ ਚਾਦਰ ਤਾਣ ਦੇਵਾਂਗੀ ਮੈਂ ਸਿਰ ਕੱਜਣ ਲਈ ਧਰਤੀ ਨੂੰ ਇੱਕ ਅਸਮਾਨ ਦੇਵਾਂਗੀ ਕਲਮ ਨੂੰ ਦੇ ਲਿਆ ਡੋਬਾ ਮੈਂ ਸੱਤ ਰੰਗਾਂ ਦੀ ਮਟਕੀ ਵਿੱਚ ਤੇ ਹੁਣ ਹਰ ਇੱਕ ਗਜ਼ਲ ਨੂੰ ਵੱਖਰੀ ਪਹਿਚਾਨ ਦੇਵਾਂਗੀ ਮੇਰਾ ਵਿਸ਼ਵਾਸ ਹੈ ਉਹ ਪਹਿਲਾਂ ਵਾਂਗੂ جگਮਗਾਏਗਾ ਮੈਂ बुਝਦੇ ਹੋਏ ਦੀਵੇ ਨੂੰ ਜਦੋਂ ਮੁਸਕਾਨ ਦੇਵਾਂਗੀ ਕਿਸੇ ਦੀ ਚਾਪ ਲੂ ਸੀਤਾ ਨਹੀਂ ਹੋਣੀ ਮੇਰੇ ਕੋਲੋਂ ਜੋ ਮੈਨੂੰ ਮਾਣ ਦੇਵੇਗਾ ਮੈਂ ਉਸ ਨੂੰ ਮਾਣ ਦੇਵਾਂਗੀ ਨਹੀਂ ਬਚਣੀ ਕਿਸੇ ਝੂਠੇ ਕਿਲੇ ਦੀ ਕੰਧ ਹੁਣ ਕੋਈ ਹਵਾਵਾਂ ਨੂੰ ਮੈਂ ਤੂਫੇ ਵਿੱਚ ਉਹ ਤੂਫਾਨ ਦੇਵਾਂਗੀ ਮੈਂ ਖੁਦ ਨੂੰ ਕੁਝ ਦਿਆਂ ਜਾਂ ਨਾ ਦਿਆਂ ਇਹ ਜ਼ਿੰਦਗੀ ਹੈ ਪਰ ਤੈਨੂੰ ਸਿਰ ਕਰਕੇ ਉੱਚਾ ਜੀਣ ਦਾ ਵਰਦਾਨ ਦੇਵਾਂਗੀ ਮਿਲਣ ਸਾਰੀ ਉੱਚੇਰੀ ਸਿੱਖਿਆ ਵਿਸ਼ਵਾਸ ਆਪਣੇ ਤੇ ਮੈਂ ਜਿਸ ਨੂੰ ਵੀ ਦੇਾਂਗੀ ਨਾਜ਼ ਇਹੋ দান ਦੇਵਾਂਗੀ ਮੈਂ ਜਿਸ ਨੂੰ ਵੀ ਦੇਾਂਗੀ ਨਾਜ਼ ਇਹੋ দান ਦੇਵਾਂਗੀ ਅਗਲੀ ਗ਼ਜ਼ਲ ਹੈ ਓ ਬੇਕਰ ਕਿਤਾਬਾਂ ਚ ਆਪਣਾ ਜ਼ਿਕਰ ਪਾਲਦੇ ਨੇ ਕਿਤਾਬਾਂ ਚ ਆਪਣਾ ਜ਼ਿਕਰ ਪਾਲਦੇ ਨੇ ਓ ਬੇਕਰ ਨੇ ਇਦਾਂ ਵੀ ਘਰ ਪਾਲਦੇ ਨੇ ਉਹਨਾਂ ਨੂੰ ਜ਼ਰੂਰਤ ਹੈ ਪਰਵਾਜ਼ ਦੀ ਮੇਰੇ ਆਲਣੇ ਚੋਂ ਜੋ ਪਰ ਪਾਲ ਦੇ ਨੇ ਮੇਰੀ ਆਲਣੇ ਚੋ ਜੋ ਪਰ ਪਾਲ ਦੇ ਨੇ ਇਹ ਗਜ਼ਲਾਂ ਦੇ ਅੱਖਰ ਨੇ ਬੇਚੈਨ ਕਿਉਂ ਕਿ ਇਹ ਅੱਖਰ ਵੀ ਆਪਣਾ ਅਸਰ ਪਾਲਦੇ ਨੇ ਠਿਕਾਣਾ ਹੈ ਉਸ ਦਾ ਤਾਂ ਹਰ ਦਿਲ ਦੇ ਅੰਦਰ ਕਿ ਲੋਕੀਂ ਜਿਨੂੰ ਦਰਬ ਦਰ ਪਾਲਦੇ ਨੇ ਅਟਕ ਜਾਂਦੇ ਹੰਝੂ ਨੇ ਪਲਕਾਂ ਤੇ ਆ ਕੇ ਇਹ ਸ਼ਾਇਦ ਗਮਾਂ ਦਾ ਸਿਖਰ ਪਾਲਦੇ ਨੇ ਕਦੇ ਨਾਜ਼ ਪੁੱਜਦੇ ਨਹੀਂ ਮੰਜ਼ਿਲਾਂ ਤੱਕ ਉਹ ਰਾਹੀ ਜੋ ਸਿੱਧੀ ਡਗਰ ਪਾਲਦੇ ਨੇ ਉਹ ਰਾਹੀ ਜੋ ਸਿੱਧੀ ਡਗਰ ਪਾਲਦੇ ਨੇ ਗਜ਼ਲ ਹੈ ਚੰਗਾ ਸੀ ਅਸੀਂ ਜੇ ਦਿਲ ਦੀਆਂ ਪੀੜਾਂ ਸੁਵਾ ਦਿੰਦੇ ਤਾਂ ਚੰਗਾ ਸੀ ਅਸੀਂ ਜੇ ਦਿਲ ਦੀਆਂ ਪੀੜਾਂ ਸੁਵਾ ਦਿੰਦੇ ਤਾਂ ਚੰਗਾ ਸੀ ਕਿਸੇ ਮੁਸਕਾਨ ਦੇ ਪਿੱਛੇ ਲੁਕਾ ਦਿੰਦੇ ਤਾਂ ਚੰਗਾ ਸੀ ਉਦਾਸੀ ਵਿੱਚ ਗਜ਼ਲ ਕੋਈ ਸੁਣਾ ਦਿੰਦੇ ਤਾਂ ਚੰਗਾ ਸੀ ਇਹ ਬੁਝਿਆ ਹੋਇਆ ਦੀਵਾ ਵੇ ਜਗਾ ਦਿੰਦੇ ਤਾਂ ਚੰਗਾ ਸੀ ਇਹ ਆਹਾਂ ਨਿਕਲੀਆਂ ਦਿਲ ਚੋਂ ਤੇਰਾ ਹੀ ਨਾਮ ਲੈ ਲੈ ਕੇ ਇਹਨਾਂ ਨੂੰ ਦਿਲ ਦੇ ਅੰਦਰ ਹੀ ਦਬਾ ਦਿੰਦੇ ਤਾਂ ਚੰਗਾ ਸੀ ਜੇ ਪਿੰਜਰੇ ਵਿੱਚ ਰਹਿਣਾ ਸੀ ਉਮਰ ਭਰ ਵਾਸਤੇ ਆਪਾਂ ਜੇ ਪਿੰਜਰੇ ਵਿੱਚ ਰਹਿਣਾ ਸੀ ਉਮਰ ਪਰਵਾਸਤੇ ਆਪਾਂ ਉਡਾਰੀ ਭਰਨ ਦੀ ਇੱਛਾ ਨੂੰ ਦਫਨਾ ਦਿੰਦੇ ਤੱ ਚੰਗਾ ਸੀ ਹਨੇਰੀ ਰਾਤ ਮਸਿਆ ਦੀ ਵਿਪੁਨਮ ਰਾਤ ਹੋ ਜਾਂਦੀ ਤੁਸੀਂ ਜ਼ੁਲਫਾਂ ਜੇ ਮੁਖੜੇ ਤੋਂ ਹਟਾ ਦਿੰਦੇ ਤੱ ਚੰਗਾ ਸੀ ਤੁਸੀਂ ਜਦ ਮੁਸਕਰਾਉਂਦੇ ਹੋ ਤਾਂ ਜਾਪੇ ਫੁੱਲ ਖਿੜਿਆ ਹੈ ਤੁਸੀਂ ਜਦ ਮੁਸਕਰਾਉਂਦੇ ਹੋ ਤਾਂ ਜੱਪੇ ਫੁੱਲ ਖਿੜਿਆ ਹੈ ਮੇਰੀ ਹੋਠਾਂ ਤੇ ਹੀ ਫੁੱਲ ਸਜਾ ਦਿੰਦੇ ਤੱ ਚੰਗਾ ਸੀ ਮੁਹੱਬਤ ਨਾਜ਼ ਦੇ ਤਾ ਸਾंभ ਕੇ ਰੱਖ ਲੈਂਦੇ ਯਾਦਾਂ ਵਿੱਚ ਗਿਲੇ ਸ਼ਿਕਵੇ ਸੀ ਜਿੰਨੇ ਵੀ ਫੁਲਾ ਦਿੰਦੇ ਤੱ ਚੰਗਾ ਸੀ ਗਿਲੇ ਸ਼ਿਕਵੇ ਸੀ ਜਿੰਨੇ ਵੀ ਪੁਲਾ ਦੰਦੇ ਤ ਚੰਗਾ ਸੀ ਅਗਲੀ ਗਜ਼ਲ ਹੈ ਓਦੀ ਉਡੀਕ ਓਦੀ ਉਡੀਕ ਵਿੱਚ ਹੀ ਹਯਾਤ ਮੁੱਕ ਗਈ ਤਾਰੀ ਹੀ ਗਿਣਦੇ ਗਿਣਦਿਆਂ ਇਹ ਰਾਤ ਮੁੱਕ ਗਈ ਉਸ ਬਾਤ ਦਾ ਤੇ ਰਾਤ ਦਾ ਸੀ ਮੁਕਣਾ ਅਜੀਬ ਉਸ ਬਾਤ ਦਾ ਤੇ ਰਾਤ ਦਾ ਸੀ ਮੁਕਣਾ ਅਜੀਬ ਮੁੱਕੀ ਨਹੀਂ ਸੀ ਬਾਤ ਪਰ ਉਹ ਰਾਤ ਮੁੱਕ ਗਈ ਮੁਸਕਾਨ ਵੰਡਦੇ ਜਾ ਰਹੇ ਸੀ ਉਸ ਦੇ ਹੋਂਠ ਪਰ ਆਈ ਏ ਸਾਡੀ ਵਾਰੀ ਤਾਂ ਖੈ ਰਾਤ ਮੁੱਕ ਗਈ ਦਿਲ ਅੰਦਰ ਦਰਦ ਉਸ ਦਾ ਰਹਿੰਦਾ ਸੀ دیر ਤੋਂ ਉਹ ਆ ਗਿਆ ਤਾਂ ਉਸ ਦੀ ਸੌਗਾਤ ਮੁਖ ਗਈ ਲਫ਼ਜ਼ਾਂ ਦੀ ਥੋੜ ਇਸ ਤਰ੍ਹਾਂ ਵੀ ਆਈ ਨਾਜ਼ ਨੂੰ ਹੋਠਾਂ ਤੇ ਆਉਂਦੀ ਆਉਂਦੀ ਉਹਦੀ ਬਾਤ ਮੁਖ ਗਈ ਹੋਠਾਂ ਤੇ ਆਉਂਦੀ ਆਉਂਦੀ ਉਹਦੀ ਬਾਤ ਮੁਖ ਗਈ ਗ਼ਜ਼ਲ ਹੈ ਹੱਥਾਂ ਪੈਰਾਂ ਵਿੱਚ ਜ਼ੰਜੀਰਾਂ ਹੱਥਾਂ ਪੈਰਾਂ ਵਿੱਚ ਜ਼ੰਜੀਰਾਂ ਕੀ ਕਰੀਏ ਆਜ਼ਾਦੀ ਦਾ ਮੁੱਖੇ ਢਿੱਡ ਨੇ ਇਹੀ ਆਖਦੀ ਚਿੰਨ ਹੈ ਇਹ ਬਰਬਾਦੀ ਦਾ ਆਪਣੇ ਆਪਣੇ ਵੰਸ਼ ਦੀ ਚਿੰਤਾ ਲੱਗੀ ਹੋਈ ਹੈ ਸਭ ਨੂੰ ਕਰਦਾ ਨਹੀਂ ਇਲਾਜ ਕੋਈ ਪਰ ਵਧਦੀ ਹੋਈ ਆਬਾਦੀ ਦਾ ਬੈਂਕ ਵਿਦੇਸ਼ੀ ਭਰ ਲੈ ਇਹਨਾਂ ਕੱਪੜੇ ਕਰਕੇ ਅਰਬਾਂ ਦੇ ਪੈਣ ਮਖਾਟਾ ਦੇਸ਼ ਪ੍ਰੇਮ ਦਾ ਚੋਲਾ ਪਾ ਕੇ ਖਾਦੀ ਦਾ ਇਸ ਸ਼ਹਿਰ ਵਿੱਚ ਸਭ ਨੇ ਬੋਲੇ ਕੋਈ ਨ ਸੁਣਦਾ ਬਾਤ ਕੋਈ ਕੀ ਫਾਇਦਾ ਹੈ ਨਿਤ ਦੇ ਨੇਥੇ ਟੋਲਦਾ ਤੇ ਮਨਦੀਦਾ ਭਾਵੇਂ ਤੂੰ ਹੈ ਬੜਾ ਸਿਆਣਾ ਸੂ ਜਵਾਨ ਇਨਸਾਨ ਵੀ ਹੈ ਫਿਰ ਵੀ ਤੇਰੇ ਕੰਮ ਆਏਗਾ ਤਲਕ ਤਜਰਵਾ ਦਾਦੀਦਾ ਹੱਥਾਂ ਵਿੱਚ ਲੈ ਹੱਥ ਗਜ਼ਲ ਦਾ ਤੁਰ ਪਈ ਹੈ ਮੰਜ਼ਿਲ ਦੇ ਵੱਲ ਨਾਜ਼ ਦੇ ਤਾਈਂ ਸਾਥ ਮਿਲ ਗਿਆ ਲਫ਼ਜ਼ਾਂ ਦੀ ਸ਼ਹਿਜ਼ਾਦੀ ਦਾ ਨਾ ਸੇ ਤਾਈਂ ਸਾਥ ਮਿਲ ਗਿਆ ਲਫ਼ਜ਼ਾਂ ਦੀ ਸ਼ਹਿਜ਼ਾਦੀ ਦਾ ਗ਼ਜ਼ਲ ਹੈ ਕਦੇ ਕੋਈ ਕਦੇ ਕੋਈ ਉਹ ਪੀੜਾਂ ਲੱਭ ਲਿਆਉਂਦਾ ਹੈ ਕਦੇ ਕੋਈ ਕਦੇ ਕੋਈ ਮੇਰੀ ਝੋਲੀ ਚ ਪਾਉਂਦਾ ਹੈ ਕਦੇ ਕੋਈ ਕਦੇ ਕੋਈ ਜ਼ਖਮ ਤੇ ਮਲਮ ਲਾਉਂਦਾ ਹੈ ਕਦੇ ਕੋਈ ਕਦੇ ਕੋਈ ਜਦੋਂ ਉਹ ਗੀਤ ਗਾਉਂਦਾ ਹੈ ਕਦੇ ਕੋਈ ਕਦੇ ਕੋਈ ਉਹ ਹੌਕੇ ਹੰਝੂ ਤੇ ਪੀੜਾ ਹੀ ਰੱਖਦਾ ਹੈ ਮੇਰੀ ਖਾਤਰ ਉਤੋਫਾ ਲੈ ਕੇ ਆਉਂਦਾ ਹੈ ਕਦੇ ਕੋਈ ਕਦੇ ਕੋਈ ਜਿਨ੍ਹਾਂ ਵਿੱਚ ਤੇਲ ਦੀ ਥਾਂ ਹੋਣ ਪਾਇਆ ਸੀ ਉਹੀ ਦੀਵਾ ਹਨੇਰਾ ਲੈ ਕੇ ਆਉਂਦਾ ਹੈ ਕਦੇ ਕੋਈ ਕਦੇ ਕੋਈ ਵਿਰਖ ਦੀ ਜਿਸ ਨੇ ਛਾਂ ਮਾਣੀ ਪਤਾ ਨਹੀਂ ਕਾਸ ਤੋਂ ਉਹੀ ਵਿਰਖ ਦੀ ਜਿਸ ਨੇ ਛਾਂ ਮਾਣੀ ਪਤਾ ਨਹੀਂ ਕਾਸਤੋ ਉਹੀ ਵਿਰਖਤੇ ਦੋਸ਼ ਲਾਉਂਦਾ ਹੈ ਕਦੇ ਕੋਈ ਕਦੇ ਕੋਈ ਮੇਰੀ ਇੱਕ ਸਾਰਤਾ ਅੰਦਰ ਅਕੇਵਾ ਦੂਰ ਕਰਨੇ ਹਿੱਤ ਉਹ ਮੌਸਮ ਬਣ ਕੇ ਆਉਂਦਾ ਹੈ ਕਦੇ ਕੋਈ ਕਦੇ ਕੋਈ ਮੈਂ ਆਪਣੇ ਦਰਦ ਉਤੇ ਨਾਜ਼ ਕਰਦੀ ਹਾਂ ਕਿਉਂ ਮੈਥੋਂ ਗਜ਼ਲ ਕਹਿ ਕੇ ਲਿਖਾਉਂਦਾ ਹੈ ਕਦੇ ਕੋਈ ਕਦੇ ਕੋਈ ਗਜ਼ਲ ਕਹਿ ਕੇ ਲਿਖਾਉਂਦਾ ਹੈ ਕਦੇ ਕੋਈ ਕਦੇ ਕੋਈ ਗਜ਼ਲ ਟੁਕੜੇ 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 ਕਰ ਉਹਦਾ ਹੰਕਾਰ ਦਿਆਂਗੀ ਪਰਬਤ ਨੂੰ ਮੈਂ ਐਸੀ ਠੋਕ ਕਰ ਮਾਰ ਦਿਆਂਗੀ اپنی ماں بولی ਨੂੰ ਮੈਂ ਉਪਹਾਰ ਦਿਆਂਗੀ ਉਹਨੂੰ ਗਜ਼ਲਾਂ ਦਾ ਖਿਹੜਿਆ ਗੁਲਜ਼ਾਰ ਦਿਆਂਗੀ ਮਹਿਕੋਨਾ ਦੀ ਚੋਰੀ ਕੋਈ ਕਰ ਨਾ ਪਾਏ ਮੈਂ ਫੁੱਲਾਂ ਨੂੰ ਐਸਾ ਪਹਿਰੇਦਾਰ ਦਿਆਂਗੀ ਦਿਲ ਦਾ ਸਾੜਾ ਬੜਾ ਹੀ ਮਾੜਾ ਇਸ ਬੱਚੇ ਨੂੰ ਮੈ ਤਾਂ ਜਨਮ ਲੈਣ ਤੋਂ ਪਹਿਲਾਂ ਮਾਰ ਦੇਾਂਗੀ ਉਸ ਨੇ ਮੈਨੂੰ ਪੱਤ ਚੜ ਦਿੱਤੀ ਹੈ ਪਰ ਮੈਂ ਤਾਂ ਪੱਤ ਚੜ ਦੇ ਬਦਲੇ ਉਸ ਤਾਈਂ ਬਹਾਰ ਦੇਾਂਗੀ ਜਿਸ ਦੇ ਵਰਗਾ ਦਿਲ ਹੈ ਮੇਰੇ ਸੱਜਣ ਜੀ ਦਾ ਉਸ ਪੱਥਰ ਨੂੰ ਮੈਂ ਪੂਰਾ ਸਤਕਾਰ ਦੇਾਂਗੀ ਨਾਜ਼ ਸਾਮ ਕੇ ਰੱਖੇਗਾ ਉਹ ਦੌਲਤ ਵਾਂਗੂ ਜਿਸ ਨੂੰ ਤੋਹਫੇ ਵਿੱਚ ਮੈਂ ਅੱਖਰ ਚਾਰ ਦਿਆਂਗੀ ਜਿਸ ਨੂੰ ਤੋਹਫੇ ਵਿੱਚ ਮੈਂ ਅੱਖਰ ਚਾਰ ਦਿਆਂਗੀ ਗਜ਼ਲ ਹੈ ਪਤਾ ਹੈ ਕਿਉਂ ਪਤਾ ਹੈ ਕਿਉਂ ਉਹ ਸਾਰੇ ਦੇ ਰਹੇ ਨਹੀਂ ਬਦ ਦੁਆ ਮੈਨੂੰ ਪਤਾ ਹੈ ਕਿਉਂ ਉਹ ਸਾਰੇ ਦੇ ਰਹੇ ਨਹੀਂ ਬਦ ਦੁਆ ਮੈਨੂੰ ਕੋਈ ਵੀ ਢੰਗ ਵਰਤਨ ਉਹ ਨਹੀਂ ਸਕਦੇ ਹਰਾ ਮੈਨੂੰ ਇਹ ਦੁੱਖ ਤਾਂ ਮੇਰੇ ਆਪਣੇ ਮੇਰੇ ਸਾਥੀ ਮੇਰੇ ਮਿੱਤਰ ਨੇ ਇਹ ਦੁੱਖ ਤਾਂ ਮੇਰੇ ਆਪਣੇ ਮੇਰੇ ਸਾਥੀ ਮੇਰੇ ਮਿੱਤਰ ਨੇ ਕੋਈ ਵੀ ਕਰ ਨਹੀਂ ਸਕਦਾ ਹੈ ਇਹਨਾਂ ਤੋਂ ਜੁਦਾ ਮੈਨੂੰ ਜੇ ਮੈਂ ਹੰਝੂ ਨਹੀਂ ਕੇਰੇ ਤਾਂ ਪੱਥਰ ਹੋ ਹੀ ਜਾਣਾ ਹੈ ਜੇ ਮੈਂ ਹੰਝੂ ਨਹੀਂ ਕੇਰੇ ਤਾਂ ਪੱਥਰ ਹੋ ਹੀ ਜਾਣਾ ਹੈ ਮੇਰੇ ਹੀ ਦਰਦ ਨੂੰ ਆਖੋ ਉਹ ਦੇਵੇ ਫਿਰ ਰੁਆ ਮੈਨੂੰ ਜੁਦਾ ਹੋ ਕੇ ਮੈਂ ਸੱਜਣ ਤੋਂ ਕਦੀ ਵੀ ਜੀ ਨਹੀਂ ਸਕਦੀ ਮੇਰੇ ਰੱਬਾ ਕਦੈ ਨਾ ਦੇਈ ਵਿਛੜਨ ਦੀ ਸਜ਼ਾ ਮੈਨੂੰ ਅਜੇ ਤੱਕ ਕਰ ਰਹੀ ਕੋਸ਼ਿਸ਼ ਮੈਂ ਉਹਦੇ ਅਰਥ ਸਮਝਣ ਦੀ ਪਤਾ ਨਹੀਂ ਕਹਿ ਗਈ ਕਿ ਮੇਰੇ ਕੰਨਾਂ ਵਿੱਚ ਹਵਾ ਮੈਨੂੰ ਕੋਈ ਤਿਤਲੀ ਨੂੰ ਜਾਖੇ ਬੜੀ ਉਨੀਂਦਰੀ ਹਾਨਸ ਕੋਈ ਤਿਤਲੀ ਨੂੰ ਜਾਖੇ ਬੜੀ ਉਨੀਂਦਰੀ ਹਨਾਜ਼ ਕੋਈ ਮਿੱਠੀ ਜਿਹੀ ਲੋਰੀ ਸੁਣਾ ਕੇ ਦੇ ਸੁਆ ਮੈਨੂੰ ਕੋਈ ਮਿੱਠੀ ਜੀ ਲੋਰੀ ਸੁਣਾ ਕੇ ਦੇ ਸੁਆ ਮੈਨੂੰ ਅਗਲੀ ਗਜ਼ਲ ਹੈ ਮੌਸਮ ਤੇਰੇ ਮੇਰੇ ਪਿਆਰ ਦਾ ਮੌਸਮ ਜਿੱਤ ਗਿਆ ਹੈ ਹਾਰ ਦਾ ਮੌਸਮ ਗੁੰਗੇ ਬਣ ਕੇ ਨਹੀਂ ਰਹਿਣਾ ਹੁਣ ਆਇਆ ਹੈ ਇਜ਼ਹਾਰ ਦਾ ਮੌਸਮ ਇਕਰਾਰਾਂ ਨੂੰ ਜਨਮ ਹੈ ਦੇਂਦਾ ਪਿਆਰ ਦੇ ਵਿੱਚ ਇਨਕਾਰ ਦਾ ਮੌਸਮ ਫੁੱਲਾਂ ਤੋਂ ਵੱਖਰਾ ਨਾ ਆਵੇ ਕਦੇ ਵੀ ਤਿੱਖੇ ਖਾਰ ਦਾ ਮੌਸਮ ਸੱਜਣਾ ਵੱਲੋਂ ਵਾ ਨਾ ਆਵੇ ਉਹ ਹੁੰਦਾ ਬੇਕਾਰ ਦਾ ਮੌਸਮ ਅੱਖ ਚਪਕਦੇ ਆ ਜਾਂਦਾ ਹੈ ਪਿਆਰ ਦੇ ਕਾਰੋਬਾਰ ਦਾ ਮੌਸਮ ਕਿਸੇ ਕਿਸੇ ਨੂੰ ਪਾਉਂਦਾ ਹੈ ਬਸ ਸਾਗਰ ਦੇ ਉਸ ਪਾਰ ਦਾ ਮੌਸਮ ਨਾਜ਼ ਨੂੰ ਪੁੱਛੇ ਬਿਨ ਆ ਜਾਏ ਪਾਇਲ ਦੀ ਚਨਕਾਰ ਦਾ ਮੌਸਮ ਪਾਇਲ ਦੀ ਚਨਕਾਰ ਦਾ ਮੌਸਮ ਗਜ਼ਲ ਹੈ ਰਾਤ ਬਾਕੀ ਹੈ ਅਜੇ ਤਾਂ ਹੋਰ ਗੂੜੀ ਹੋਣੀ ਕਾਲੀ ਰਾਤ ਬਾਕੀ ਹੈ ਅਜੇ ਤਾਂ ਹੋਰ ਗੂੜੀ ਹੋਣੀ ਕਾਲੀ ਰਾਤ ਬਾਕੀ ਹੈ ਸਿਤਾਰੇ ਛੁੱਪ ਗਏ ਕਿਧਰੇ ਤੇ ਹੁਣ ਪਰਬਾਤ ਬਾਕੀ ਹੈ ਇੱਕ ਜੇ ਮਰ ਗਿਆ ਜੁਗਨੂ ਹੈ ਉਸ ਦੇ ਸ਼ਹਿਰ ਦਾ ਤਾਂ ਕੀ ਇੱਕ ਜੇ ਮਰ ਗਿਆ ਜੁਗਨੂ ਹੈ ਉਸ ਤੇ ਸ਼ਹਿਰ ਦਾ ਤਾਂ ਕੀ ਅਜੇ ਤਾਂ ਟਿਮਟਿਮਾਉਂਦੇ ਤਾਰਿਆਂ ਦੀ ਬਾਤ ਬਾਕੀ ਹੈ ਜਿੰਨਾ ਵੀ ਜੀ ਕਰੇ ਜਿੰਨਾ ਵੀ ਜੀ ਤੇਰਾ ਚਾਹੇ ਵਿਛਾਲੇ ਪੈਰਾਂ ਦੇ ਹੇਠਾਂ ਕਿ ਕੰਡੇ ਮਿੱਧ ਕੇ ਲੰਗਾ ਮੇਰੀ ਔਕਾਤ ਬਾਕੀ ਹੈ ਬਹੁਤ ਕੁਝ ਲੁੱਟ ਗਿਆ ਹੈ ਪਿਆਰ ਵਿੱਚ ਕੁਝ ਵੀ ਨਹੀਂ ਬਾਕੀ ਬਹੁਤ ਕੁਝ ਲੁੱਟ ਗਿਆ ਹੈ ਪਿਆਰ ਵਿੱਚ ਕੁਝ ਵੀ ਨਹੀਂ ਬਾਕੀ ਦੋ ਅਸ਼ਕਾਂ ਦੀ ਦੋ ਨੈਣਾਂ ਨੂੰ ਮਿਲੀ ਸੌਗਾਤ ਬਾਕੀ ਹੈ ਅਜੇ ਉਸ ਫੇਰ ਕੀ ਅੱਖਾਂ ਚਲੇ ਜਾਣਾ ਹੈ ਆਪਣੀ ਰਾਹ ਅਜੇ ਉਸ ਫੇਰ ਕੇ ਅੱਖਾਂ ਚਲੇ ਜਾਣਾ ਹੈ ਆਪਣੇ ਰਾ ਅਜੇ ਲੱਗਣਾ ਮੇਰੇ ਦਿਲ ਨੂੰ ਅਖੀਰੀ ਘਾਤ ਬਾਕੀ ਹੈ ਜੇ ਰਾਤਾਂ ਨੂੰ ਹੀ ਜਗਦੇ ਨੇ ਤਾਂ ਫਿਰ ਮਗਰੂਰ ਕਿਸ ਗੱਲੋਂ ਚਿਰਾਗਾ ਨੂੰ ਅਜੇ ਮਿਲਨੀ ਸੁਹੀ ਪਰ ਬਾਤ ਬਾਕੀ ਹੈ ਨਹੀਂ ਆਸ਼ਿਕ ਦਾ ਨਾ ਸੁੱਚਾ ਉਹਦਾ ਤਾਂ ਇਸ਼ਕ ਸੁਚਾਈ ਕਿ ਜਿਸ ਦੇ ਨਾਮ ਕਰਨੀ ਸਾਰੀ ਕਾਇਨਾਤ ਬਾਕੀ ਹੈ ਮੁਹੱਬਤ ਵੀ ਨਿਰਾਲੀ ਖੇਡ ਹੈ ਐ ਨਾਜ਼ ਵੇਖੀ ਜਾ ਮੁਹੱਬਤ ਵੀ ਨਿਰਾਲੀ ਖੇਡ ਹੈ ਐ ਨਾਜ਼ ਵੇਖੀ ਜਾ ਅਜੇ ਸ਼ਤਰੰਜ ਦੇ ਮੋਰੇ ਅਤੇ ਸ਼ਹਿਮਾਤ ਬਾਕੀ ਹੈ ਅਜੀ ਸ਼ਤਰੰਜ ਦੇ ਮੋਰੀ ਤੇ ਸ਼ਹਮਾਤ ਬਾਕੀ ਹੈ ਗਜ਼ਲ ਹੈ ਇਹ ਹੋ ਨਹੀਂ ਸਕਦਾ ਮਹਿਕ ਹੋ ਜਾਏ ਫੁੱਲਾਂ ਤੋਂ ਦੂਦਾ ਇਹ ਹੋ ਨਹੀਂ ਸਕਦਾ ਮਹਿਕ ਹੋ ਜਾਏ ਫੁੱਲਾਂ ਤੋਂ ਦੂਦਾ ਇਹ ਹੋ ਨਹੀਂ ਸਕਦਾ ਤੇ ਜੀਵਨ ਬਣ ਜਾਏ ਕੋਰਾ ਸਫਾ ਇਹ ਹੋ ਨਹੀਂ ਸਕਦਾ ਇਹ ਜੀਵਨ ਇੱਕ ਸਾਗਰ ਹੈ ਦੋ ਲਫ਼ਜ਼ਾਂ ਦੀ ਕਹਾਣੀ ਨਹੀਂ ਇਹ ਜੀਵਨ ਇੱਕ ਸਾਗਰ ਹੈ ਦੋ ਲਫ਼ਜ਼ਾਂ ਦੀ ਕਹਾਣੀ ਨਹੀਂ ਇਹ ਬਣ ਕੇ ਰਹਿ ਜਾਏ ਕੋਈ ਖਤਾ ਇਹ ਹੋ ਨਹੀਂ ਸਕਦਾ ਬਦਲਦੇ ਮੌਸਮਾਂ ਵਾਂਗੂ ਮੁਹੱਬਤ ਤਾਂ ਬਦਲਦੀ ਨਹੀਂ ਬਦਲਦੀ ਮੌਸਮਾਂ ਵਾਂਗੂ ਮੁਹੱਬਤ ਤਾਂ ਬਦਲਦੀ ਨਹੀਂ ਬਦਲਣਾ ਚਾਹੇ ਵੀ ਜੇ ਕਰ ਖੁਦਾ ਇਹ ਹੋ ਨਹੀਂ ਸਕਦਾ ਮੇਰੇ ਨੈਣਾ ਚ ਕਜਲੇ ਨਾਲ ਵੀ ਕੁਝ ਖਾਬ ਵਸਦੇ ਨਹੀਂ ਮੇਰੇ ਨੈਣਾ ਚ ਕਜਲੇ ਨਾਲ ਵੀ ਕੁਝ ਖਾਬ ਵਸਦੇ ਨਹੀਂ ਮੈਂ ਦੇਵਾ ਹੰਝੂਆਂ ਦੇ ਸੰਗ ਵਹਾ ਇਹ ਉਹ ਨਹੀਂ ਸਕਦਾ ਬਣਾਉਂਦਾ ਹੈ ਜੋ ਬੁੱਤ ਮਿੱਟੀ ਦੇ ਪਾਪੀ ਪੇਟ ਦੀ ਖਾਤਰ ਬਣਾਉਂਦਾ ਹੈ ਜੋ ਬੁੱਤ ਮਿੱਟੀ ਦੇ ਪਾਪੀ ਪੇਟ ਦੀ ਖਾਤਰ ਉਹ ਮਿੱਟੀ ਤਾਈ ਨਾ ਸਮਝੇ ਖੁਦਾ ਇਹ ਹੋ ਨਹੀਂ ਸਕਦਾ ਮੇਰੇ ਹੰਝੂਆਂ ਕਈ ਵਾਰੀ ਹਤ ਤੋਤਾ ਰਾਤ ਦੇ ਤਾਈ ਇਹ ਹੋਵੇ ਰਾਤ ਕਾਲੀ ਦੀ ਖਤਾ ਇਹ ਹੋ ਨਹੀਂ ਸਕਦਾ ਪਤਾ ਪੁੱਛਣ ਲਈ ਉਸਤਾ ਉਹ ਮੇਰੇ ਕੋਲ ਆਉਂਦੀ ਏ ਪਤਾ ਪੁੱਛਣ ਲਈ ਉਸਤਾ ਉਹ ਮੇਰੇ ਕੋਲ ਆਉਂਦੀ ਏ ਕਜ਼ਾ ਨੂੰ ਨਾਜ਼ ਦਾ ਦੇਵਾ ਪਤਾ ਇਹ ਹੋ ਨਹੀਂ ਸਕਦਾ ਕਜ਼ਾ ਨੂੰ ਨਾਜ਼ ਦਾ ਦੇਵਾ ਪਤਾ ਇਹ ਹੋ ਨਹੀਂ ਸਕਦਾ ਗਜ਼ਲ ਹੈ ਮਿੱਟੀ ਨਾ ਇਸ ਨੂੰ ਰੰਗ ਦੀ ਮਿੱਟੀ ਨਾ ਉਸ ਨੂੰ ਰੰਗ ਦੀ ਮਿੱਟੀ ਨਾ ਇਸ ਨੂੰ ਰੰਗ ਦੀ ਮਿੱਟੀ ਨਾ ਉਸ ਨੂੰ ਰੰਗ ਦੀ ਮਿੱਟੀ ਹਰੀ ਧਰਤੀ ਨੂੰ ਕਰਦੀ ਲਾਲ ਹੈ ਤਾਂ ਜੰਗ ਦੀ ਮਿੱਟੀ ਨਾ ਹੀ ਮੰਗਦੀ ਸ਼ੋਰਤ ਤੇ ਨਾ ਹੀ ਮੰਗਦੀ ਪੈਸਾ ਜੇ ਮੰਗਦੀ ਹੈ ਤਾਂ ਬੰਦੇ ਤੋਂ ਪਸੀਨਾ ਮੰਗਦੀ ਮਿੱਟੀ ਉਹਨਾਂ ਨੂੰ ਮਹਿਕ ਆਉਂਦੀ ਹੈ ਸਦਾ ਹੀ ਉਸ ਮਿੱਟੀ ਚੋਂ ਕਿ ਜਿਸ ਦੇ ਵਿੱਚ ਮਿਲੀ ਹੋਵੇ ਜ਼ਰਾ ਜਿਹੀ ਚੰਗ ਦੀ ਮਿੱਟੀ ਉੱਥੇ ਹਥਿਆਰ ਕਿਉਂ ਉੱਗਣ ਜਿੱਥੇ ਬਸ ਫੁੱਲ ਲੱਗਦੇ ਸੀ ਉੱਥੇ ਹਥਿਆਰ ਕਿਉਂ ਉੱਗਣ ਜਿੱਥੇ ਬਸ ਫੁੱਲ ਲੱਗਦੇ ਸੀ ਜ਼ਰਾ ਸੋਚੋ ਖਲੇਰੀ ਕਿਸ ਨੇ ਹੈ ਇਹ ਜੰਗ ਦੀ ਮਿੱਟੀ ਇਹ ਸ਼ਰਦਾ ਸੰਗ ਵਫਾਦਾਰੀ ਦੇ ਮੱਥੇ ਤਿਲਕ ਲਾਉਂਦੀ ਹੈ ਇਸ਼ਰਦਾ ਸੰਗ ਵਫਾਦਾਰੀ ਦੇ ਮੱਥੇ ਤਿਲਕ ਲਾਉਂਦੀ ਹੈ ਤੇ ਹਰ ਇੱਕ ਬੇਵਫਾ ਨੂੰ ਬਣ ਕੇ ਨਾਗਣ ਡੰਗ ਦੀ ਮਿੱਟੀ ਉਡਾ ਕੇ ਲੈ ਗਈ ਉਹ ਨਾਲ ਆਪਣੇ ਸਾਰੀਆਂ ਖੁਸ਼ੀਆਂ ਇਹ ਕਿੱਦਰੋਂ ਉੱਡ ਕੇ ਆਈ ਸੀ ਰਤਾ ਕੁ ਭੰਗ ਦੀ ਮਿੱਟੀ ਮੈਂ ਉਹਦਾ ਨਾਮ ਸੁਣਦੀ ਹਾਂ ਇਹਦੀ ਛਣਕਾਰ ਦੇ ਵਿੱਚੋਂ ਮੈਂ ਉਹਦਾ ਨਾਮ ਸੁਣਦੀ ਹਾਂ ਇਹਦੀ ਛਣਕਾਰ ਦੇ ਵਿੱਚੋਂ ਕਿ ਜਿਸ ਤੇ ਪਿਆਰ ਵਿੱਚ ਰੰਗੀ ਹੋਈ ਹੈ ਵੰਗ ਦੀ ਮਿੱਟੀ ਇੱਕ ਗੰਗਾ ਵਿੱਚ ਨਹਾ ਕੇ ਵੀ ਰਹੀ ਮੈਲੀ ਦੀ ਮੈਲੀ ਹੀ ਕਿਵੇਂ ਧੋ ਲੈਂਦੀ ਸਾਰੇ ਪਾਪ ਵੀ ਇਹ ਗੰਗ ਦੀ ਮਿੱਟੀ ਕਲੇਜਾ ਪਾੜ ਕੇ ਆਪਣਾ ਕਿਸੇ ਨੂੰ ਵਹਿਲ ਦਿੰਦੀ ਹੈ ਕਲੇਜਾ ਪਾੜ ਕੇ ਆਪਣਾ ਕਿਸੇ ਨੂੰ ਵਹਿਲ ਦਿੰਦੀ ਹੈ ਕਿਸੇ ਨੂੰ ਗੋਦ ਵਿੱਚੋਂ ਚੁੱਕ ਫਾਹੇ ਢੰਗ ਦੀ ਮਿੱਟੀ ਤੁਸੀਂ ਫਿਰ ਦੇਖਣਾ ਉਹ ਕਿਸ ਤਰ੍ਹਾਂ ਦੇ ਫੁੱਲ ਉਗਾਉਂਦੀ ਹੈ ਮਿਲੀ ਜੇ ਨਾਜ਼ ਦੀ ਸੂਖਮ ਨਜ਼ਰ ਨੂੰ ਢੰਗ ਦੀ ਤੇ ਮਿਲੀ ਜੇ ਨਾਜ਼ ਦੀ ਸੁਖਮ ਨਗਰ ਨਜ਼ਰ ਨੂੰ ਢੰਗ ਦੀ ਮਿੱਟੀ ਗਜ਼ਲ ਹੈ ਕਿਉਂ ਹੋ ਰੇਤ ਦੇ ਮਹਿਲ ਬਣਾਉਂਦੇ ਕਿਉਂ ਹੋ ਰਿਜਾ ਨੂੰ ਦਫਨਾਉਂਦੇ ਕਿਉਂ ਹੋ ਤਲੀ ਤੇ ਨਾਮ ਲਿਖਾਉਂਦੇ ਕਿਉਂ ਹੋ ਮੁਠੀ ਵਿੱਚ ਲੁਕਾਉਂਦੇ ਕਿਉਂ ਹੋ ਕੌਣ ਆਵਾਰਾਂ ਦੇ ਬੁੱਲੇ ਨੂੰ ਮਾਰ ਕੇ ਵਾਜ ਬੁਲਾਉਂਦੇ ਕਿਉਂ ਹੋ ਪੈਰਾਂ ਹੇਠ ਨੇ ਮਿੱਧੇ ਜਾਣੇ ਰਾਹ ਵਿੱਚ ਫੁੱਲ ਵਿਛਾਉਂਦੇ ਕਿਉਂ ਹੋ ਦੂਰ ਨੇ ਜੇਕਰ ਪਹੁੰਚ ਤੋ ਤਾਰੇ ਛੋਹਣ ਦੇ ਖਾਬ ਵਿਖਾਉਂਦੇ ਕਿਉਂ ਹੋ ਪਾਣੀ ਰੜਕਿਆਂ ਕੁਝ ਨਹੀਂ ਲੱਭਣਾ ਫੇਰ ਮਧਾਣੀ ਪਾਉਂਦੇ ਕਿਉਂ ਹੋ ਪਾਣੀ ਰਿੜਕਿਆਂ ਕੁਝ ਨਹੀਂ ਲੱਭਣਾ ਫੇਰ ਮਧਾਣੀ ਪਾਉਂਦੇ ਕਿਉਂ ਹੋ ਜੇਕਰ ਮੇਰੇ ਘਰ ਨਹੀਂ ਆਉਣਾ ਫੇਰ ਸੁਪਨੇ ਵਿੱਚ ਆਉਂਦੇ ਕਿਉਂ ਹੋ ਦਿਨ ਨੂੰ ਕਿਸੇ ਨੇ ਰਾਹ ਨਹੀਂ ਭੁੱਲਣਾ ਦਿਨੋਂ ਦੀਪ ਜਗਾਉਂਦੇ ਕਿਉਂ ਹੋ ਪੀੜ ਜੇ ਵੰਡ ਦੇ ਗੀਤ ਨਾਜ਼ ਦੇ ਪੀੜ ਜੇ ਵੰਡ ਦੇ ਗੀਤ ਨਾਜ਼ ਦੇ ਫੇਰ ਰੋਣਾ ਨੂੰ ਗਾਉਂਦੇ ਕਿਉਂ ਹੋ ਫੇਰ ਰੋਣਾ ਨੂੰ ਗਾਉਂਦੇ ਕਿਉਂ ਹੋ ਅਗਲੀ ਗਜ਼ਲ ਹੈ ਕੋਸ਼ਿਸ਼ ਨੰਕਰ ਸੜ ਨਾ ਜਾਵਨ ਤੇਰੀਆਂ ਹੀ ਉਂਗਲੀਆਂ ਅੱਗ ਨੂੰ ਸਹਲਾਣ ਦੀ ਕੋਸ਼ਿਸ਼ ਨਾ ਕਰ ਸੜ ਨਾ ਜਾਵਣ ਤੇਰੀਆਂ ਹੀ ਉਂਗਲੀਆਂ ਅੱਗ ਨੂੰ ਸਹਲਾਣ ਦੀ ਕੋਸ਼ਿਸ਼ ਨਾ ਕਰ ਤੇਲੀਆਂ ਦੇ ਹੀਠਾਂ ਰੱਖ ਚਿੰਗਾਰੀਆਂ ਅੱਗ ਨੂੰ ਦਫਨਾਣ ਦੀ ਕੋਸ਼ਿਸ਼ ਨਾ ਕਰ ਅੱਗ ਲਾਵੀ ਇਸ ਚਿਤਾ ਨੂੰ ਬਾਅਦ ਵਿੱਚ ਸੋਚ ਪਹਿਲਾਂ ਦੋਸਤਾ ਇੰਨਾ ਕੁ ਬਸ ਮੈਂ ਤਾਂ ਸੜ ਬਲ ਕੇ ਸੁਆਦੀ ਮੁੱਠਾ ਰਾਖ ਨੂੰ ਅਗ ਲਾਣ ਦੀ ਕੋਸ਼ਿਸ਼ ਨਾ ਕਰ ਬਦਲੀ ਬਦਲੀ ਹੈ ਹਵਾ ਇਸ ਸ਼ਹਿਰ ਦੀ ਵਗ ਰਹੀ ਹੈ ਪੌਣ ਤਤੀ ਕਹਿਰ ਦੀ ਰੱਖ ਕਦਮਾਂ ਹੇਠ ਫੁੱਲ ਤੇ ਪੱਤੀਆਂ ਰੁਕ ਨੂੰ ਮਹਿਕਾਣ ਦੀ ਕੋਸ਼ਿਸ਼ ਨਾ ਕਰ ਝਾਂਜਰ ਝਾਂਜਰਾ ਜੋ ਰਾਤ ਦਿਨ ਸੀ ਛਣਕੀਆਂ ਬਣ ਨਾ ਜਾਵਣ ਫਾਹੇ ਦੀਆਂ ਰस्सियां ਸੇਕ ਦੇ ਕੇ ਹੋਰ ਆਪਣੀ ਤਪਸ਼ ਦਾ ਝਾਂਜਰਾ ਪਿੰਗਲਾਣ ਦੀ ਕੋਸ਼ਿਸ਼ ਨਾ ਕਰ ਵਿੱਚ ਉਜਾੜਾ ਉਗ ਪਈ ਕੁਝ ਥੋਰ ਹੈ ਵਿਚ ਉਜੜਾਂ ਉਗ ਪਈ ਕੁਝ ਥੋਰ ਹੈ ਭਾਲ ਦੀ ਇੱਕ ਘਰ ਉੱਜੜ ਗਈ ਹੋਰ ਹੈ ਘਰ ਬੁਲਾ ਕੇ ਉਸ ਨੂੰ ਤੂੰ ਆਪਣੇ ਆਪਣਾ ਕਹਿਲਾਣ ਦੀ ਕੋਸ਼ਿਸ਼ ਨਾ ਕਰ ਪੀੜ ਮੇਰੀ ਹੈ ਉਦਾਸੀ ਵੀ ਮੇਰੀ ਹੈ ਬੀੜ ਮੇਰੀ ਹੈ ਉਦਾਸੀ ਵੀ ਮੇਰੀ ਹੈ ਮੇਰੀ ਹੀ ਚੁੱਪ ਤੇ ਤਨਹਾਈ ਵੀ ਮੇਰੇ ਇਨਾ ਜੀਵਰਾ ਨੂੰ ਦੋਸਤਾ ਮੇਰੇ ਤੋਂ ਲੈ ਜਾਣ ਦੀ ਕੋਸ਼ਿਸ਼ ਨਾ ਕਰ ਦਰਦ ਨੇ ਜੰਮਿਆ ਤੇ ਵਾਵਾਂ ਪਾਲਿਆ ਦਰਦ ਨੇ ਜੰਮਿਆ ਤੇ ਵਾਵਾਂ ਪਾਲਿਆ ਖੂਨ ਦੇ ਕੇ ਆਪਣਾ ਹੈ ਬਾਲਿਆ ਏਹੀ ਦੀਵਾ ਜਿੰਦ ਸਾਡੀ ਜਨ ਹੈ ਇਸ ਦੀ ਕੰਡ ਲਾਣ ਦੀ ਕੋਸ਼ਿਸ਼ ਨ ਕਰ ਨਾ ਸਹੀ ਸ਼ੀਸ਼ੇ ਦਾ ਕਰੇ ਨਾਜ਼ਦਾ ਨਾ ਸਹੀ ਸ਼ੀਸ਼ੇ ਦਾ ਕਰੇ ਨਾਜ਼ਦਾ ਦਿਲ ਮੇਰਾ ਹੈ ਵਾਂਗ ਸ਼ੀਸ਼ੇ ਅਪਰਾ ਟੁਕੜਿਆਂ ਚ ਵੰਡ ਨਾ ਜਾਵੇ ਕਿਤੇ ਇਸ ਨੂੰ ਟਕਰਾਨ ਦੀ ਕੋਸ਼ਿਸ਼ ਨਾ ਕਰ ਯਿਸ ਨੂੰ ਟਕਰਾਨ ਦੀ ਕੋਸ਼ਿਸ਼ ਨਾ ਕਰ ਅਗਲੀ ਗਜ਼ਲ ਹੈ ਕਰ ਸਾਗਰ ਨਦੀ ਦਾ ਪੀਕਾ ਕਰ ਹੈ ਫਿਰ ਨਦੀ ਨੂੰ ਕਾਹਦਾ ਡਰ ਹੈ ਸਾਗਰ ਨਦੀ ਦਾ ਪੀਕਾ ਕਰ ਹੈ ਫੇਰ ਨਦੀ ਨੂੰ ਕਾਦਾ ਡਰ ਹੈ ਬੈਠਾ ਹੈ ਸਯਾਦ ਬਿਰਖ ਤੇ ਉਸ ਦੀ ਬੋਟਾਂ ਤੀਕ ਨਜ਼ਰ ਹੈ ਸੋਚ ਸੋਚ ਕੇ ਕਦਮ ਧਰੀ ਤੂੰ ਸੂਲਾ ਸੰਨੀ ਰਾ ਗੁਜ਼ਰ ਹੈ ਚਾਰੇ ਪਾਸੇ ਚੁੱਪ ਹੈ ਫੈਲੀ ਬਦਲੀ ਰੁੱਤ ਦਾ ਸ਼ਾਇਦ ਅਸਰ ਹੈ ਕੇਵਲ ਤੇਰੀ ਯਾਦ ਸਹਾਰੇ ਸਾਥੋਂ ਹੁੰਦਾ ਨਹੀਂ ਬਸਰ ਹੈ ਤੇਰੇ ਦਿਲ ਦੇ ਅੰਦਰ ਡੁੱਬਿਆ ਤੇਰੀ ਨਜ਼ਰੀ ਗਿਆ ਉਤਰ ਹੈ ਮੇਰਾ ਸਿਰ ਝੁੱਕਦਾ ਹੈ ਜਿੱਥੇ ਮੇਰੇ ਨਾਨਕ ਦਾਉਦਰ ਹੈ ਜਿੰਦਾ ਸੀ ਜੋ ਅਗ ਸਹਾਰੇ ਨਾਲ ਠੰਡ ਦੇ ਗਿਆ ਉਹ ਮਰ ਹੈ ਅਰਗ ਉਤਾਰ ਕੇ ਚਾਵਾਂ ਦਾ ਅੱਜ ਨਾਜ਼ ਉਤਾਰੀ ਤੇਰੀ ਨਜ਼ਰ ਹੈ ਨਾਜ਼ ਉਤਾਰੀ ਤੇਰੀ ਨਜ਼ਰ ਹੈ ਅਗਲੀ ਗਜ਼ਲ ਹੈ ਤੁਸੀਂ ਵੇਖਣਾ ਇਹ ਜੋ ਵਗਦੀ ਨਦੀ ਹੈ ਤੁਸੀਂ ਵੇਖਣਾ ਆਪਣੇ ਸਾਗਰ ਚ ਇੱਕ ਦਿਨ ਉਤਰ ਜਾਏਗੀ ਕੋਈ ਇਹ ਦਾ ਟਿਕਾਣਾ ਨਾ ਹੋਣਾ ਕਦੇ ਜੇ ਇੱਛਾਈਗੀ ਤਾਂ ਵੀ ਕਿੱਧਰ ਜਾਏਗੀ ਜੀਣ ਦੀ ਆਸ ਹੋਵੇ ਨਾ ਕਵਿਤਾ 'ਚ ਜੀ ਜੀਣ ਦੀ ਆਸ ਹੋਵੇ ਨਾ ਕਵਿਤਾ 'ਚ ਜੀ ਪੀੜ ਦਾ ਵੀ ਨਾ ਅਹਿਸਾਸ ਜਾਗੇ ਜ਼ਰਾ ਉਸ ਕਵਿਤਾ ਨੂੰ ਕਵਿਤਾ ਕਹੋ ਨਾ ਤੁਸੀਂ ਉਹਨਾਂ ਲਫ਼ਜ਼ਾਂ ਦੇ ਅੰਦਰ ਬिखर ਜਾਏਗੀ ਕੈਂਦੀ तितਲੀ ਹੈ ਉਹ ਆਪਣੇ ਆਪ ਨੂੰ ਕੈਂਦੀ तितਲੀ ਹੈ ਉਹ ਆਪਣੇ ਆਪ ਨੂੰ ਰਾਜ ਫੁੱਲਾਂ ਤੇ ਕਰਨਾ ਵੀ ਚਾਹੇ ਸਦਾ ਆਏਗੀ ਰੁੱਤ ਜਦੋਂ ਪਤ ਝੜਾਂ ਦੀ ਤਾਂ ਫੇਰ ਉਹਦੀ ਹਰ ਸੋਚ ਹੋ ਬੇਅਸਰ ਜਾਏਗੀ ਮਹਿਕ ਨਹੀਂ ਮਹਿਕ ਰਹਿਣਾ ਹੈ ਹਰ ਹਾਲ ਵਿੱਚ ਮਹਿਕ ਨੇ ਮਹਿਕ ਰਹਿਣਾ ਹੈ ਹਰ ਹਾਲ ਵਿੱਚ ਹੋਵੇ ਪੱਥਰ ਜਾਂ ਮਿੱਟੀ ਦਾ ਘਰ ਉਸ ਦਾ ਜਦ ਹਵਾ ਨਾਲ ਰਲ ਕੇ ਕਰੇਗੀ ਸਫ਼ਰ ਮਹਿਕ ਪਰਬਤ ਦੇ ਅੰਦਰ ਵੀ ਭਰ ਜਾਏਗੀ ਸੋਚ ਨਿਗਰ ਹੈ ਜਾਂਦੀ ਬਹੁਤ ਦੂਰ ਤੱਕ ਸੋਚ ਨਿੱਗਰ ਹੈ ਜਾਂਦੀ ਬਹੁਤ ਦੂਰ ਤੱਕ ਜਾ ਕੇ ਛੂੰਦੀ ਹੈ ਅੰਬਰ ਦੇ ਹਰ ਛੋਰ ਨੂੰ ਹੋ ਗਈ ਇਹਦੇ ਵਿੱਚ ਜੇ ਮਿਲਾਵਟ ਕੋਈ ਇਹਦੀ ਪਰਵਾਜ਼ ਆਪੇ ਹੀ ਮਰ ਜਾਏਗੀ ਮੇਰੀ ਬੋਲੀ ਨੇ ਬਹੁਤਾ ਨਹੀਂ ਬੋਲਣਾ ਮੇਰੀ ਬੋਲੀ ਨੇ ਬਹੁਤਾ ਨਹੀਂ ਬੋਲਣਾ ਇਹਨੇ ਲਫ਼ਜ਼ਾਂ ਨੂੰ ਹੋਠਾਂ ਤੇ ਹੈ ਤੋਲਣਾ ਨਾਜ਼ ਰੱਬ ਦੀ ਜੇ ਰਹਿਮਤ ਇਵੇਂ ਹੀ ਰਹੀ ਹੌਲੀ ਹੌਲੀ ਇਹ ਆਪੇ ਨਿਖਰ ਜਾਏਗੀ ਹੌਲੀ ਹੌਲੀ ਇਹ ਆਪੇ ਨਿਖਰ ਜਾਏਗੀ ਅਗਲੀ ਗਜ਼ਲ ਹੈ ਚਲਾ ਗਿਆ ਨੂਰ ਚੁਰਾ ਕੇ चला गया है नेरा की चला गया है नाल हवा दे आया कोई महक खिंडा के चला गया है वेख उदास कबर ताईओ वेख उदास कबर ताईओ दीप जगा के चला गया है ਇੱਕ ਹਵਾ ਦਾ ਬੁੱਲਾ ਆਇਆ ਤੈੜ ਮਿਟਾ ਕੇ ਚਲਾ ਗਿਆ ਹੈ ਭੁੱਲ ਗਈ ਮੁਸਕਾਉਣਾ ਮੈਂ ਤਾਂ ਭੁੱਲ ਗਈ ਮੁਸਕਾਉਣਾ ਮੈਂ ਤਾਂ ਇੰਜ ਰੁਆ ਕੇ ਚਲਾ ਗਿਆ ਹੈ ਜਿਸ ਨੇ ਜਿੱਤ ਸੀ ਝੋਲੀ ਪਾਣੀ ਉਹੀ ਹਰਾ ਕੇ ਚਲਾ ਗਿਆ ਹੈ ਕਰ ਰੁਸ਼ਨਾਉਣਾ ਸੀ ਜਿਸ ਦੀਵੇ ਕਰ ਰੁਸ਼ਣਾਉਣਾ ਸੀ ਜਿਸ ਦੀਵੇ ਉਹ ਅਗ ਲਾ ਕੇ ਚਲਾ ਗਿਆ ਹੈ ਕੌਣ ਸੀ ਇਹ ਜੋ ਪਲਕ ਚਪਕ ਦੇ ਅੱਖ ਪਥਰਾ ਕੀ ਚਲਾ ਗਿਆ ਹੈ ਗੂੰਜੇ ਸਭ ਦੇ ਕੰਨਾਂ ਵਿੱਚੋਂ ਨਗਮਾ गा ਕੇ ਚਲਾ ਗਿਆ ਹੈ ਰਹੇ ਉਡੀਕਦੇ ਉਹਨੂੰ ਪਰ ਉਹ ਰਹੇ ਉਡੀਕਦੇ ਉਹਨੂੰ ਪਰ ਉਹ ਅੱਖ ਬਚਾ ਕੇ ਚਲਾ ਗਿਆ ਹੈ ਨਾਜ਼ ਦਾ ਦਿਲ ਸੀ ਫੁੱਲ ਤੋਂ ਕੋਮਲ ਖਾਰ ਬਣਾ ਕੇ ਚਲਾ ਗਿਆ ਹੈ ਖਾਰ ਬਣਾ ਕੇ ਚਲਾ ਗਿਆ ਹੈ ਗਜ਼ਲ ਤੇਰੀ ਨਿਸ਼ਾਨੀ ਤੇਰੀ ਨਿਸ਼ਾਨੀ ਨੂੰ ਮੈਂ ਤਾਂ ਸੰਭਾਲ ਰੱਖਿਆ ਹੈ ਤੇਰੀ ਨਿਸ਼ਾਨੀ ਨੂੰ ਮੈਂ ਤਾਂ ਸੰਭਾਲ ਰੱਖਿਆ ਹੈ ਤੇ ਲਾ ਕੇ ਆਪਣੇ ਕਲੇਜੇ ਦੇ ਨਾਲ ਰੱਖਿਆ ਹੈ ਇਹ ਮੁੰਦियां ਛੱਲੇ ਪਟਾਰੀ ਦੇ ਵਿੱਚ ਪਾ ਦਿੱਤੇ ਇਹ ਮੁੰਦियां ਛੱਲੇ ਪਟਾਰੀ ਦੇ ਵਿੱਚ ਪਾ ਦਿੱਤੇ ਬਚਾ ਕੇ ਗੈਰ ਦੀ ਅੱਖ ਤੋਂ ਰੁਮਾਲ ਰੱਖਿਆ ਹੈ ਮੈਂ ਤੇਰੇ ਪਿਆਰ ਚ ਗੁੰਮ ਨਾਮ ਰਹਿਣਾ ਚਾਹੁੰਦੀ ਹਾਂ ਮੈਂ ਤੇਰੇ ਪਿਆਰ ਚ ਗੁੰਮ ਨਾਮ ਰਹਿਣਾ ਚਾਹੁੰਦੀ ਹਾਂ ਪਤਾ ਨਹੀਂ ਕਿਸ ਨੇ ਮੇਰਾ ਨਾਂ ਉਛਾਲ ਰੱਖਿਆ ਹੈ ਸੱਚ ਦੇ ਇੱਕ ਤੀਰ ਨੇ ਕਰ ਦਿੱਤਾ ਉਸ ਨੂੰ ਵੀ ਛਲਨੀ ਸੱਚ ਦੇ ਇੱਕ ਤੀਰ ਨੇ ਕਰ ਦਿੱਤਾ ਉਸ ਨੂੰ ਵੀ ਛਲਨੀ ਜਿਹਨੂੰ ਸੀ ਮਾਨ ਕੇ ਉਸ ਬਨ ਕੇ ਕਾਲ ਰੱਖਿਆ ਹੈ ਇਹ ਮੇਰੇ ਘਰ ਦਾ ਪਤਾ ਤੈਨੂੰ ਦੱਸਦਾ ਜਾਏਗਾ ਇਹ ਮੇਰੇ ਘਰ ਦਾ ਪਤਾ ਤੈਨੂੰ ਦੱਸਦਾ ਜਾਏਗਾ ਗਲੀ ਦੇ ਮੋੜ ਤੇ ਜੋ ਦੀਵਾ ਬਾਲ ਰੱਖਿਆ ਹੈ ਡੁੱਬ ਗਿਆ ਨੈਣਾ ਦੇ ਡੂੰਗੀ ਨਦੀ ਚ ਝਟਪਟ ਉਹ ਵੀ ਡੁੱਬ ਗਿਆ ਨੈਣਾ ਦੇ ਡੂੰਗੀ ਨਦੀ ਚ ਝਟਪਟ ਉਹ ਵੀ ਜੋ ਸੀ ਕਹਿੰਦਾ ਕਿ ਮੈਂ ਸਾਗਰ ਹੰਗਾਲ ਰੱਖਿਆ ਹੈ ਤੇਰੇ ਬਗੈਰ ਮੇਰੀ ਮੌਤ ਵੀ ਨਹੀਂ ਆਉਣੀ ਤੇਰੀ ਉਡੀਕ ਤੇ ਜਮਨੂ ਬਿਠਾਲ ਰੱਖਿਆ ਹੈ ਤੁਹਾਡੀ ਨਾਜ਼ਨੀ ਰੰਗ ਤੇ ਅਦਾ ਨਹੀਂ ਸੰਭੇ ਤੁਹਾਡੀ ਨਾਜ਼ਨੀ ਰੰਗ ਤੇ ਅਦਾ ਨਹੀਂ ਸੰਭੇ ਉਸ ਆਪਣੀ ਖੁਸ਼ਬੂ ਦਾ ਪਤਾ ਵੀ ਸੰਭਾਲ ਰੱਖਿਆ ਹੈ ਉਸ ਆਪਣੀ ਖੁਸ਼ਬੂ ਦਾ ਪਤਾ ਵੀ ਸੰਭਾਲ ਰੱਖਿਆ ਹੈ ਅਗਲੀ ਗਜ਼ਲ ਹੈ ਸਾਰੀ ਰਾਤ ਕੋਲ ਕੇ ਰੱਖੀ ਦਿਲ ਦੀ ਬਾਰੀ ਸਾਰੀ ਰਾਤ ਕੋਲ ਕੇ ਰੱਖੀ ਦਿਲ ਦੀ ਬਾਰੀ ਸਾਰੀ ਰਾਤ ਵਾਦੇ ਬੁੱਲੇ ਵਾਜ ਨਾ ਮਾਰੀ ਸਾਰੀ ਰਾਤ ਚੱਕਣ ਲੱਗੀ ਹੋ ਕੇ ਹਾਵੇ ਤੇ ਹੰਝੂ ਚੱਕਣ ਲੱਗੇ ਹੌਕੇ ਹਾਵੇ ਤੇ ਹੰਝੂ ਖੁੱਲ੍ਹੀ ਰਹਿ ਗਈ ਯਾਦ ਪਟਾਰੇ ਸਾਰੀ ਰਾਤ ਮੇਰੇ ਬੂਹੇ ਨਾ ਤੇਰਾ ਲੈ ਆਈਆਂ ਸਨ ਮੇਰੇ ਬੂਹੇ ਨਾ ਤੇਰਾ ਲੈ ਆਈਆਂ ਸਨ ਮੈਂ ਪੌਣਾ ਦੀ ਜ਼ੁਲਫ ਸੰਵਾਰੀ ਸਾਰੀ ਰਾਤ ਬਦਲਾ ਉਲੇ ਚੰਨ ਛੁੱਪ ਗਿਆ ਕੀ ਦੱਸਾਂ ਬਦਲਾ ਉਲੇ ਚੰਨ ਛੁੱਪ ਗਿਆ ਕੀ ਦੱਸਾਂ ਉਹਦੇ ਬਿਨ ਮੈਂ ਕਿੰਜ guzari ساری ਰਾਤ ਜਿਸ ਰਾਤ ਨਾ ਤੈਨੂੰ ਤੱਕਿਆ ਸੁਪਨੇ ਵਿੱਚ ਉਹ ਸਭ ਨਾਲੋਂ ਲੰਗੀ ਭਾਰੀ ساری ਰਾਤ ਪਲਕਾਂ ਪਿੱਛੇ ਨੈਣਾ ਅੰਦਰ ਦੋ ਨਦੀਆਂ ਪਲਕਾਂ ਪਿੱਛੇ ਨੈਣਾ ਅੰਦਰ ਦੋ ਨਦੀਆਂ ਜਿੱਥੇ ਯਾਦਾਂ ਲਾਵਣ ਤਾਰੀ ਸਾਰੀ ਰਾਤ ਥੱਕ ਹਾਰ ਕੇ ਹੰਝੂ ਮੇਰੇ ਸੌ ਗਏ ਸੀ ਹੋ ਕੇ ਬਣ ਕੇ ਆਏ ਵਪਾਰੀ ਸਾਰੀ ਰਾਤ ਉਠਾਂ ਵਾਲਿਆਂ ਲੁੱਟਿਆ ਤੈਨੂੰ ਪਤਾ ਨਹੀਂ ਉਠਾਂ ਵਾਲਿਆਂ ਲੁੱਟਿਆ ਤੈਨੂੰ ਪਤਾ ਨਹੀਂ ਚੜੀ ਰਹੀ ਕੀ ਨੀਂਦ ਖੋ ਮਾਰੀ ਸਾਰੀ ਰਾਤ ਮੇਰੇ ਦਿਲ ਨੇ ਉਫ ਨਾ ਕਰਨੀ ਨਾਜ਼ ਕਦੇ ਮੇਰੇ ਦਿਲ ਨੇ ਉਫ ਨਾ ਕਰਨੀ ਨਾਜ਼ ਕਦੇ ਚੱਲੀ ਜਾਵੇ ਹੇਜਰ ਕਟਾਰੀ ਸਾਰੀ ਰਾਤ ਚੱਲੀ ਜਾਵੇ ਹਿਜਰ ਕਟਾਰੀ ਸਾਰੀ ਰਾਤ ਗ਼ਜ਼ਲ ਹੈ ਸਿਆਸਤ ਵੇਖੀ ਨਜ਼ਰਾਂ ਵਿੱਚ ਸਿਆਸਤ ਵੇਖੀ ਸੱਚ ਦੀ ਨਾਜ਼ੁਕ ਹਾਲਤ ਵੇਖੀ ਨਜ਼ਰਾਂ ਵਿੱਚ ਸਿਆਸਤ ਵੇਖੀ ਸੱਚ ਦੀ ਨਾਜ਼ੁਕ ਹਾਲਤ ਵੇਖੀ ਦੰਗ ਰਹਿ ਗਿਆ ਕੁੱਲ ਜ਼ਮਾਨਾ ਚੁੱਪਦੀ ਜਦੋਂ ਬਗਾਵਤ ਵੇਖੀ ਰੁਣਦੀ ਫਿਰਦੀ ਠੋਕਰ ਖਾਂਦੀ ਬਸ ਬੰਦੇ ਦੀ ਹਸਰਤ ਵੇਖੀ ਆਇਆ ਯਾਦ ਖੁਦਾ ਬੰਦੇ ਨੂੰ ਟੈਹਂਦੀ ਜਦੋਂ ਇਮਾਰਤ ਵੇਖੀ ਪਾਈ ਜਿੱਤ ਤਾਂ ਬੁੱਧੀ ਬਲ ਨੇ ਪਾਈ ਜਿੱਤ ਤਾਂ ਬੁੱਧੀ ਬਲ ਨੇ ਹਾਰੀ ਜਿਸਮ ਦੀ ਤਾਕਤ ਵੇਖੀ ਦੂਜੇ ਦਾ ਸੁਖ ਵੇਖ ਕੇ ਰੋਣਾ ਲੋਕਾਂ ਦੀ ਮੈਂ ਆਦਤ ਵੇਖੀ ਕਿਸੇ ਦੀ ਮਸਿਆ ਕਿਸੇ ਦੀ ਪੁੰਨਿਆ ਆਪਣੀ ਆਪਣੀ ਕਿਸਮਤ ਵੇਖੀ ਤੋਂ ਦੀ ਕੱਲੇ ਕੱਲੇ ਘਰ ਨੂੰ ਕਲਾ ਕਲੇਸ਼ ਦੀ ਆਫਤ ਵੇਖੀ ਉੱਥੇ ਹੀ ਸੱਚ ਫਾਂਸੀ ਚੜਦਾ ਉੱਥੇ ਹੀ ਸੱਚ ਫਾਂਸੀ ਚੜਦਾ ਝੂਠੀ ਜਿੱਥੇ ਹਕੂਮਤ ਵੇਖੀ ਵੇਖੇ ਟਹਿਣੀਓ ਟੁੱਟੇ ਪੱਤੇ ਵੇਖੇ ਟਹਿਣੀਓ ਟੁੱਟੇ ਪੱਤੇ ਕਹਿਰ ਮਚਾਉਂਦੀ ਕੁਦਰਤ ਵੇਖੀ ਨਾਜ਼ ਨੇ ਸਸਤੇ ਭਾ ਮੰਡੀ ਵਿੱਚ ਵਿਕਦੀ ਹੋਈ ਸ਼ਰਾਫਤ ਵੇਖੀ ਵਿਕਦੀ ਹੋਈ ਸ਼ਰਾਫਤ ਵੇਖੀ ਅਗਲੀ ਗਜ਼ਲ ਹੈ ਦਿਲ ਦਿਲ ਹੁੰਦਾ ਦਿਲਦਾਰ ਨਾ ਹੁੰਦਾ ਦਿਲ ਦੇ ਵਿੱਚ ਜੇ ਪਿਆਰ ਨਾ ਹੁੰਦਾ ਦਿਲ ਹੁੰਦਾ ਦਿਲਦਾਰ ਨਾ ਹੁੰਦਾ ਦਿਲ ਦੇ ਵਿੱਚ ਜੇ ਪਿਆਰ ਨਾ ਹੁੰਦਾ ਕੋਈ ਕਿਸੇ ਦਾ ਯਾਰ ਨਾ ਹੁੰਦਾ ਜੇ ਮਤਲਬ ਵਿੱਚ ਕਾਰ ਨਾ ਹੁੰਦਾ ਭੰਵਰਾ ਵਿੱਚ ਨਾ ਫਸਦੀ ਬੇੜੀ ਜੇ ਦੁਸ਼ਮਣ ਪਤਵਾਰ ਨਾ ਹੁੰਦਾ ਮੈਂ ਉਹ ਬਣਦੀ ਕਿੰਜ ਹਮਰਾਹੀ ਜੇ ਦਿਲ ਦਾ ਇਕਰਾਰ ਨਾ ਹੁੰਦਾ ਇੱਜ਼ਤ ਨਾਲ ਮੌਤ ਮਿਲ ਜਾਂਦੀ ਤਾਂ ਜੀਵਨ ਬੇਕਾਰ ਨਾ ਹੁੰਦਾ ਗਜ਼ਲ ਨਹੀਂ ਲਿਖ ਸਕਣੀ ਸੀ ਮੈਂ ਜੇਕਰ ਅੱਜ ਇਤਵਾਰ ਨਾ ਹੁੰਦਾ ਦੂਜਾ ਇੱਜ਼ਤ ਨਾ ਦੇਂਦਾ ਜੀ ਕੋਈ ਜ਼ਦਦਾਰ ਨਾ ਹੁੰਦਾ ਬੇੜੀ ਨੇ ਡੁੱਬ ਜਾਣਾ ਸੀ ਜੇ ਹੱਥਾਂ ਵਿੱਚ ਪਤਵਾਰ ਨਾ ਹੁੰਦਾ ਜੇ ਮੁਸਕਾਨ ਕਮਾਨ ਨਾ ਬਣਦੀ ਤੀਰ ਜਿਗਰ ਦੇ ਪਾਰ ਨਾ ਹੁੰਦਾ ਨਹੀਂ ਸੀ ਲੱਗਣਾ ਪਾਰ ਉਸ ਜੇ ਡੁੱਬਣ ਲਈ ਤਿਆਰ ਨਾ ਹੁੰਦਾ ਨਹੀਂ ਸੀ ਗੁੱਡੀ ਅਰਸ਼ ਤੋਂ ਡਿਗਣੀ ਉਸ ਵਿੱਚ ਜੇ ਹੰਕਾਰ ਨਾ ਹੁੰਦਾ ਉਹਦਾ ਨਾਂ ਵੀ ਹੁੰਦਾ ਰੌਸ਼ਨ ਜੇ ਉਹ ਮਿੱਤਰ ਮਾਰ ਨਾ ਹੁੰਦਾ ਪਿਆਰ ਨੂੰ ਹੋਰ ਵੀ ਮਿਲਦੀ ਇੱਜ਼ਤ ਜੇ ਇੱਕ ਕਾਰੋਬਾਰ ਨਾ ਹੁੰਦਾ ਜ਼ੁਲਮ ਅੱਗੇ ਜੇ ਬੋਲਦੇ ਆਪਾਂ ਇੰਨਾ ਅਤਿਆਚਾਰ ਨਾ ਹੁੰਦਾ ਸੋਚ ਸਮਝ ਸੋਚ ਸਮਝ ਕੇ ਜੇ ਕਰ ਦੇ ਤਾਂ ਕੋਈ ਯਤਨ ਦੇ ਕਾਰ ਨਾ ਹੁੰਦਾ ਉੱਚੀ ਵਿਦਿਆ ਪਾਉਂਦਾ ਉਹ ਜੇ ਪੈਸੇ ਤੋਂ ਲਾਚਾਰ ਨਾ ਹੁੰਦਾ ਜੇਕਰ ਕਲਾ ਨਾ ਸ਼ਾਮਲ ਹੁੰਦੀ ਮਨ 모ਣਾ ਸੰਸਾਰ ਨਾ ਹੁੰਦਾ ਹੁੰਦੀ ਨਾ ਜੇ ਭਾਵੁਕ ਮੈਂ ਤਾਂ ਉੰਦੀ ਨਾ ਜੇ ਭਾਵੁਕ ਮੈਂ ਤਾਂ ਮਨ ਤੇ ਕੋਈ ਭਾਰ ਨ ਹੁੰਦਾ ਮੈਂ ਨਾ ਉੱਡਦੀ ਅੰਬਰ ਵੱਲ ਜੇ ਖੰਬਾਂ ਤੇ ਇਤਬਾਰ ਨ ਹੁੰਦਾ ਨਿਰਮੋਹੀ ਸਭ ਫੁੱਲ ਨੂੰ ਮਿੱਧ ਦੇ ਖਾਰ ਜੇ ਪੈਰੇ ਦਾਰ ਨ ਹੁੰਦਾ ਚਾ ਮਿਲਣ ਦੀ ਜੇ ਨਾ ਹੁੰਦੀ ਮੈਥੋਂ ਸਾਗਰ ਪਾਰ ਨਾ ਹੁੰਦਾ ਸੱਜਣਾ ਤੇਰੇ ਪਿੰਡੇ ਉੱਤੇ ਫੁੱਲ ਵੀ ਮੈਥੋਂ ਮਾਰ ਨਾ ਹੁੰਦਾ ਬਣਦੀ ਕੋਈ ਨਾ ਪ੍ਰੀਤ ਕਹਾਣੀ ਪਿਆਰ ਦਾ ਜੀ ਇਜ਼ਹਾਰ ਨਾ ਹੁੰਦਾ ਸੋਹਣਾ ਸਾਨੂੰ ਲੱਗਦਾ ਚੰਨ ਹੀ ਤੇਰਾ ਜੇ دیدار ਨਾ ਹੁੰਦਾ ਹੁੰਦੀ ਨਾ ਜੇ ਅਫਸਰ ਸ਼ਾਹੀ ਹੁੰਦੀ ਨਾ ਜੇ ਅਫਸਰ ਸ਼ਾਹੀ ਕੋਈ ਬੇਰੋਜ਼ਗਾਰ ਨਾ ਹੁੰਦਾ ਚਾਰ ਦਿਹਾੜੇ ਖੁੱਲ ਕੇ ਜੀਂਦੇ ਸਾਹਾਂ ਤੇ ਜੀ ਭਾਰ ਨਾ ਹੁੰਦਾ ਦੁਨੀਆਂ ਸੁੰਨੀ ਸੁੰਨੀ ਲੱਗਦੀ ਦੁਨੀਆਂ ਸੁੰਨੀ ਸੁੰਨੀ ਲੱਗਦੀ ਜੇ ਮੇਰਾ ਪਰਿਵਾਰ ਨਾ ਹੁੰਦਾ ਨਾਜ਼ ਨਿਆਉਣਾ ਸੀ ਘਰ ਤੇਰੇ ਜੇ ਤੇਰਾ ਇਨਕਾਰ ਨਾ ਹੁੰਦਾ ਜੇ ਤੇਰਾ ਇਨਕਾਰ ਨਾ ਹੁੰਦਾ ਗਜ਼ਲ ਸੋਚ ਦੇ ਦੀਵੇ ਨਰੋਈ ਸੋਚ ਦੇ ਦੀਵੇ ਹਮੇਸ਼ਾ ਬਾੜ ਦੇ ਰਹਿਣਾ ਸੁੱਚ ਜੀ ਕਾਲਣਾ ਹੈ ਹੀ ਇਸ ਨੂੰ ਤਾਲੇ ਦੇ ਰਹਿਣਾ ਨਾ ਉਠੀਆਂ ਜੇ ਕਿਤੇ ਲਹਿਰਾ ਤਾ ਸਮਝੋ ਮਰ ਗਿਆ ਸਾਗ ਦਿਮਾਗਾ ਦੇ ਸਮੁੰਦਰ ਨੂੰ ਸਦਾ ਹੰਗਾਲ ਦੇ ਰਹਿਣਾ ਤੁਹਾਡਾ ਝੂਮਣਾ ਹੀ ਹੈ ਨਿਸ਼ਾਨੀ ਜ਼ਿੰਦਗਾਨੀ ਦੀ ਹਮੇਸ਼ਾ ਹੀ ਤੁਸੀਂ ਵੀ ਬਣ ਕੇ ਪੱਤੇ ਡਾਲ ਦੇ ਰਹਿਣਾ ਸਮੇਂ ਦੀ ਮੰਗ ਹੈ ਇਹੀ ਤੇ ਨਿੱਗਰ ਸੋਚ ਕਹਿੰਦੀ ਹੈ ਕਿ ਸ਼ਬਦਾਂ ਨੂੰ ਨਵੇਂ ਅਰਥਾਂ ਦੇ ਅੰਦਰ ਢਾਲਦੇ ਰਹਿਣਾ ਨਹੀਂ ਚੰਗਾ ਹੈ ਰੁਕ ਜਾਣਾ ਇਹ ਜੀਵਨ ਖੋਜ ਦਾ ਨਾਂ ਹੈ ਨਹੀਂ ਚੰਗਾ ਹੈ ਰੁਕ ਜਾਣਾ ਇਹ ਜੀਵਨ ਖੋਜ ਦਾ ਨਾਂ ਹੈ ਸਫਲਤਾ ਆਖਦੀ ਹੈ ਸਭ ਨੂੰ ਮੋਤੀ ਪਾਲ ਦੇ ਰਹਿਣਾ ਹਵਾ ਦਾ ਵਗਣਾ ਹੈ ਜ਼ਿੰਦਗੀ ਰੁਕਣਾ ਕਜ਼ਾ ਵਾਂਗੂ ਕਿ ਜੀਵਨ ਜੋਗਿਓ ਵਗਦੀ ਹਵਾ ਦੇ ਨਾਲ ਦੇ ਰਹਿਣਾ ਇਹ ਦਿਲ ਦਾ ਧੜਕਣਾ ਵੀ ਸਾਜ਼ ਦੇ ਸੰਗੀਤ ਵਾਂਗੂ ਹੈ ਤੇ ਜੀ ਰਹਿਣਾ ਹੈ ਤਾਂ ਸਾਥੀ ਤੁਸੀਂ ਸੁਰ ਤਾਲ ਦੇ ਰਹਿਣਾ ਇਨੇ ਹੀ ਵੱਡੇ ਹੋ ਕੇ ਗਜ਼ਲ ਦਾ ਸ਼ਿੰਗਾਰ ਬਣਨਾ ਹੈ ਇਨੇ ਹੀ ਵੱਡੇ ਹੋ ਕੇ ਗਜ਼ਲ ਦਾ ਸ਼ਿੰਗਾਰ ਬਣਨਾ ਹੈ ਇਹ ਦਿਲ ਦੇ ਜ਼ਖਮ ਨੂੰ ਬੱਚੇ ਦੇ ਵਾਂਗੂ ਪਾਲਦੇ ਰਹਿਣਾ ਉਹ ਪੱਥਰ ਹੋ ਕੇ ਵੀ ਚਮਕੇਗਾ ਇੱਕ ਦਿਨ ਚੰਨ ਦੇ ਵਾਂਗੂ ਤੁਸੀਂ ਬਸ ਪਿਆਰ ਦੇ ਸਾਂਚੇ ਜੋਸ਼ ਨੂੰ ਦਾਲ ਦੇ ਰਹਿਣਾ ਜੇ ਹੁਣ ਤੱਕ ਜ਼ਹਿਰ ਮਿਲਿਆ ਹੈ ਮਿਲੇਗਾ ਕੱਲ ਅੰਮ੍ਰਿਤ ਵੀ ਤੂੰ ਸੰਦਾ ਕੰਮ ਹੈ ਸਾਗਰ ਨੂੰ ਬਸ ਹੰਗਾ ਲ ਦੇ ਰਹਿਣਾ ਉਹ ਸ਼ਾਇਦ ਥੱਕਿਆ ਰਾਹੀ ਕਿਸੇ ਥਾਂ ਸੌਂ ਗਿਆ ਹੋਵੇ ਉਹਦਾ ਰਸਤਾ ਹੀ ਤੱਕ ਤੱਕ ਕੇ ਨਾ ਦੀਦੇ ਗਾਲ ਦੇ ਰਹਿਣਾ ਅਜੇ ਮਸ਼ਹੂਰ ਹੋਇਆ ਹੈ ਉਹਨੇ ਮਗਰੂਰ ਹੋਣਾ ਏ ਉਹਦੀ ਹਰ ਇੱਕ ਅਦਾ ਗੇ ਨਾ ਖੁਦ ਨੂੰ ਢਾਲਦੇ ਰਹਿਣਾ ਹਵਾਵਾਂ ਸੰਗ ਰਹਿੰਦਾ ਰਹਿੰਦਾ ਉਡਣਾ ਸਿੱਖ ਗਿਆ ਹੋਊ ਉਹਨੂੰ ਐਵੇਂ ਨਾ ਉਦੇ ਆ ਲੜਣੇ ਚ ਭਾਲਦੇ ਰਹਿਣਾ ਇਹ ਕਾਲੀ ਰਾਤ ਦਾ ਆਲਮ ਹੈ ਤਾਰੇ ਟਿੰਟਿਮਾਉਂਦੇ ਨੇ ਉਸੇ ਵੀ ਆਖ ਨਾ ਲਾਉਣੀ ਇਹਨਾਂ ਦੇ ਨਾਲ ਦੇ ਰਹਿਣਾ ਨਿਆਣਾ ਬਾਲ ਹੈ ਏ ਨਾਜ਼ਦਾ ਦਿਲ ਪਰ ਮੈਂ ਕਹਿੰਦੀ ਹਾਂ ਨਿਆਣਾ ਬਾਲ ਹੈ ਏ ਨਾਜ਼ਦਾ ਦਿਲ ਪਰ ਮੈਂ ਕਹਿੰਦੀ ਹਾਂ ਜਿੱਥੋਂ ਤੱਕ ਹੋ ਸਕੇ ਬਸ ਉਹਦੀ ਜ਼ਿੱਦ ਨੂੰ ਟਾਲਦੇ ਰਹਿਣਾ ਜਿੱਥੋਂ ਤੱਕ ਹੋ ਸਕੇ ਬਸ ਉਹਦੀ ਜ਼ਿੰਦਗੀ ਉਹਦੀ ਜ਼ਿੱਦ ਨੂੰ ਤਾਲ ਦੇ ਰਹਿਣਾ ਮੇ ਗਜ਼ਲ ਹੈ ਤੇਰਾ ਲਾਰਾ ਮੇਰੀ ਮੁਠੀ ਵਿੱਚ ਤੇਰਾ ਲਾਰਾ ਨਾ ਹੁੰਦਾ ਤਾਂ ਰੁਸੀਆ ਮੁਕੱਦਰ ਦਾ ਤਾਰਾ ਨਾ ਹੁੰਦਾ ਤੇਰੀ ਯਾਦ ਦਾ ਜੀ ਸਹਾਰਾ ਨਾ ਹੁੰਦਾ ਤਾਂ ਇੱਕ ਪਲ ਵੀ ਮੇਰਾ guzara ਨਾ ਹੁੰਦਾ ਪੌਂਚ ਦੀ ਨ ਬੇੜੀ ਕਦੇ ਚੀਰ ਲਹਿਰਾ ਮਕਦਰ ਜੇ ਉਹਦਾ ਕਿਨਾਰਾ ਨਾ ਹੁੰਦਾ ਨਾ ਮੰਗਦੀ ਕਿਸੇ ਤੋਂ ਮਿਲਣ ਦੀ ਦੁਆ ਮੈਂ ਕਿ ਰਾਤੀ ਜੇ ਟੁੱਟਿਆ ਸਿਤਾਰਾ ਨਾ ਹੁੰਦਾ ਆਉਂਦੇ ਕਦੀ ਨਾ ਤੇਰੇ ਪਿੰਡ ਤੀਕਰ ਤੂੰ ਕੀਤਾ ਜੇ ਸਾਨੂੰ ਇਸ਼ਾਰਾ ਨਾ ਹੁੰਦਾ ਨਾ ਹੁੰਦਾ ਪੜਾਵਾਂ ਦਾ ਇਹ ਸਿਲਸਿਲਾ ਹੀ ਜੋ ਜੇ ਹਮਸਫਰ ਮੇਰਾ ਪਿਆਰਾ ਨਾ ਹੁੰਦਾ ਤੂੰ ਪੌਣਾ ਦੇ ਹੱਥ ਭੇਜ ਦੇਂਦਾ ਜੇ ਖੁਸ਼ਬੂ ਕੋਈ ਚਾ ਵੀ ਮੇਰਾ ਕਵਾਰਾ ਨਾ ਹੁੰਦਾ ਤੂੰ ਕਰਦਾ ਭਰੋਸਾ ਜੇ ਸਾਹਾਂ ਤੇ ਮੇਰਾ ਤੂੰ ਕਰਦਾ ਭਰੋਸਾ ਜੇ ਸਾਹਾਂ ਤੇ ਮੇਰੇ ਮੇਰਾ ਇਹ ਜਨਮ ਵੀ ਦੁਬਾਰਾ ਨਾ ਹੁੰਦਾ ਪਿਗਲ ਜਾਂਦਾ ਅੰਬਰ ਸੁਲਗਦੀ ਏ ਧਰਤੀ ਕਿ ਸੱਚ ਦਾ ਜੇ ਇਥੇ ਨਿਤਾਰਾ ਨਾ ਹੁੰਦਾ ਨਿਕਲ ਆਉਂਦੇ ਮੋਤੀ ਵੀ ਸਿੱਪੀਆਂ جوابੇ ਕੋਈ ਹੋਰ ਬੱਚਿਆ ਜੇ ਚਾਰਾ ਨਾ ਹੁੰਦਾ ਨਾ ਬਣਦਾ ਕਦੇ ਪਿਆਰ ਦਾ ਸੁੱਚਾ ਮੋਤੀ ਨਾ ਬਣਦਾ ਕਦੇ ਪਿਆਰ ਦਾ ਸੁੱਚਾ ਮੋਤੀ ਜੇ ਅੱਖੀਆਂ ਦੇ ਵਿੱਚ ਹੰਝੂ ਖਾਰਾ ਨਾ ਹੁੰਦਾ ਪਹੁੰਚ ਜੰ ਦੀ ਸੋਨੀ ਵੀ ਤਰ ਕੇ ਕਿਨਾਰੇ ਜੇ ਕੱਚੇ ਨੇ ਕੀਤਾ ਇਹ ਕਾਰਾ ਨਾ ਹੁੰਦਾ ਨਰੀਜਾਂ ਦੇ ਖੰਭ ਇਦਾਂ ਛੜਦੇ ਕਦੇ ਵੀ ਕੋਈ ਗਮ ਜਿਸ ਸਾਹਾਂ ਤੋਂ ਪਾਰਾ ਨਾ ਹੁੰਦਾ ਉਹ ਡਿਗਦਾ ਤਾਂ ਕੇ ਮੇਰੀ ਝੋਲ ਅੰਦਰ ਸਿਤਾਰਾ ਉਜੇ ਕਰ ਆਵਾਰਾ ਨਾ ਹੁੰਦਾ ਬੜੀ ਠੰਡੀ ਛਾਂ ਹੋਣੀ ਸੀ ਉਸ ਰੁੱਖ ਦੀ ਬੜੀ ਠੰਡੀ ਛਾਂ ਹੋਣੀ ਸੀ ਉਸ ਰੁੱਖ ਦੀ ਜੇ ਚੱਲਿਆ ਕੋਈ ਉਸ ਤੇ ਆਰਾ ਨਾ ਹੁੰਦਾ ਹਵਾਵਾਂ ਦੇ ਸਾਹਾਂ ਹਵਾਵਾਂ ਦੇ ਸਾਹਾਂ ਚ ਖੁਲ ਜਾਂਦੀ ਖੁਸ਼ਬੂ ਜੇ ਫੁੱਲਾਂ ਤੇ ਰਖਿਆ ਸ਼ਰਾਰਾ ਨਾ ਹੁੰਦਾ ਛਲਕਦੇ ਨ ਅਹੰਝੂ ਉਹਨੂੰ ਯਾਦ ਕਰਕੇ ਜੇ ਯਾਦਾਂ ਦਾ ਖੁੱਲਿਆ ਪਟਾਰਾ ਨਾ ਹੁੰਦਾ ਕੋਈ ਗਮ ਨਾ ਪੀੜਾ ਨਾ ਹੰਝੂ ਹੀ ਹੁੰਦੇ ਜੇ ਮਹਿਬੂਬ ਜੋ ਮਹਿਬੂਬ ਆਪਣੇ ਤੋਂ ਪਿਆਰਾ ਨਾ ਹੁੰਦਾ ਜੇ ਹਟਦਾ ਨਾ ਮਾਂ ਬਾਪ ਦਾ ਸਾਆ ਸਿਰ ਤੋਂ ਤਾਂ ਦੁਨੀਆਂ ਦੇ ਵਿੱਚ ਕੋਈ ਵਿਚਾਰਾ ਨਾ ਹੁੰਦਾ ਇੱਕ ਵਾਰੀ ਫੇਰ ਬੜੀ ਠੰਡੀ ਛਾਂ ਹੋਣੀ ਸੀ ਉਸ ਰੁੱਖ ਦੀ ਬੜੀ ਠੰਡੀ ਛਾਂ ਹੋਣੀ ਸੀ ਉਸ ਰੁੱਖ ਦੀ ਜੇ ਚੱਲਿਆ ਕੋਈ ਉਸ ਤੇ ਆਰਾ ਨਾ ਹੁੰਦਾ ਨਹੀਂ ਪਾਉਂਦੀਆਂ ਜੇ ਕੁੜੱਤਣ ਇਹ ਨਦੀਆਂ ਨਹੀਂ ਪਾਉਂਦੀਆਂ ਜੇ ਕੁੜੱਤਣ ਇਹ ਨਦੀਆਂ ਸਮੁੰਦਰ ਇਹ ਨਾਜ਼ ਇਹਨਾਂ ਖਾਰਾ ਨਾ ਹੁੰਦਾ ਸਮੁੰਦਰ ਇਹ ਨਾਜ਼ ਇਨਾ ਖਾਰਾ ਨਾ ਹੁੰਦਾ ਅਗਲੀ ਗਜ਼ਲ ਹੈ ਸਿਤਾਰਿਆਂ ਦੇ ਵੱਲ ਜਦੋਂ ਵੇਖਦੀ ਹਾਂ ਰਾਤ ਨੂੰ ਸਿਤਾਰਿਆਂ ਦੇ ਵੱਲ ਫਿਰੰਗ ਕੱਲ ਦੀ ਸੁਨੇਹੀ ਵਣ ਜਾ ਰਿਆਂ ਦੇ ਵੱਲ ਬੜੀ ਭਖਦੀ ਏ ਅੱਗ ਇਨਾ ਕੂਲੇ ਫੁੱਲਾਂ ਪਿੱਛੇ ਐਵੇਂ ਹੱਥ ਨਾ ਵਧਾਈਂ ਤੂੰ ਅੰਗਿਆਰੀਆਂ ਦੇ ਵੱਲ ਆਪੇ ਰੁਸਦੇ ਨੇ ਜਿਹੜੇ ਆਪੇ ਮੰਨ ਜਾਣਗੇ ਆਪੇ ਰੁਸਦੇ ਨੇ ਜਿਹੜੇ ਆਪੇ ਮੰਨ ਜਾਣਗੇ ਦਿਲਾਂ ਚੁੱਪ ਚਾਪ ਦੇਖੀ ਜਾ ਪਿਆਰਿਆਂ ਦੇ ਵੱਲ ਮੈਨੂੰ ਜਿੰਤਨੀ ਦੀ ਖਾਹਿਸ਼ ਉਹਦੀ ਮਰ ਮੁੱਕ ਜਾਊ ਮੈਨੂੰ ਜਿੰਤਨੀ ਦੀ ਖਾਹਿਸ਼ ਉਹਦੀ ਮਰ ਮੁੱਕ ਜਾਊ ਕੱਲ ਵੇਖੇਗਾ ਜਦੋਂ ਉਹ ਦਿਲ ਹਾਰਿਆਂ ਦੇ ਵੱਲ ਹੋਏ ਨੈਣਾ ਤੇ ਖੜਾਕ ਬੁਹਾ ਦਿਲ ਵਾਲਾ ਖੁੱਲੇ ਹੋਏ ਨੈਣਾ ਤੇ ਖੜਾਕ ਬੁਹਾ ਦਿਲ ਵਾਲਾ ਖੁੱਲੇ ਤੁਸਾਂ ਰੱਖਣੀ ਹੈ ਨਜ਼ਰ ਇਸ਼ਾਰਿਆਂ ਦੇ ਵੱਲ ਨਾਹੀ ਮੁੱਕਣੀ ਹੈ ਆਸ ਨਹੀਂ ਮਿਟਣੀ ਪਿਆਸ ਹੋਂਠ ਲੱਖ ਵਾਰੀ ਜਾਣ ਪਾਣੀ ਖਾਰਿਆਂ ਦੇ ਵੱਲ ਖਾਲੀ ਹੱਥ ਮੁੜਾਈਆਂ ਉਹ ਹਵਾਵਾਂ ਮੇਰੇ ਵੱਲ ਖਾਲੀ ਹੱਥ ਮੁੜਾਈਆਂ ਉਹ ਹਵਾਵਾਂ ਮੇਰੇ ਵੱਲ ਲੈ ਕੇ ਗਈਆਂ ਸੀ ਸੁਨੇਹੇ ਜੋ ਪਿਆਰਿਆਂ ਦੇ ਵੱਲ ਸਾਡੀ ਪੱਥਰਾਂ ਦੇ ਨਾਲ ਟਕਰਾਉਣ ਦੀ ਹੈ ਜ਼ਿੱਦ ਸਾਡਾ ਕਰਜ਼ਾ ਹੈ ਬਾਕੀ ਇਹਨਾਂ ਸਾਰਿਆਂ ਦੇ ਵੱਲ ਤੈਨੂੰ ਕਰ ਦੇਗਾ ਯਖ ਸ਼ੀਸ਼ ਮਹਿਲ ਦਾ ਹਨੇਰਾ ਵੇਖ ਲਿਆ ਕਰ ਨਾਜ਼ ਕਦੇ ਟਾਰਿਆਂ ਦੇ ਵੱਲ ਵੇਖ ਲਿਆ ਕਰ ਨਾਜ਼ ਕਦੇ ਟਾਰਿਆਂ ਦੇ ਵੱਲ ਅਗਲੀ ਗਜ਼ਲ ਹੈ ਇੱਕ ਹੋਰ ਜ਼ਿੰਦਗੀ ਇੱਕ ਹੋਰ ਜ਼ਿੰਦਗੀ ਸੀ ਇਸ ਜ਼ਿੰਦਗੀ ਤੋਂ ਪਹਿਲਾਂ ਕਾਲੀ ਹਨੇਰੀ ਰਾਤ ਸੀ ਇਸ ਰੌਸ਼ਨੀ ਤੋਂ ਪਹਿਲਾਂ ਇੱਕ ਬੂੰਦ ਮੇਰੇ ਸਾਹਮਣੇ ਸਾਗਰ ਚ ਮਿਲ ਗਈ ਕਿੰਨੀ ਉਦਾਸ ਉਹ ਸੀ ਇੰਨੀ ਖੁਸ਼ੀ ਤੋਂ ਪਹਿਲਾਂ ਜਗਦੇ ਹੋਏ ਇਹ ਦੀਵੇ ਰੱਖ ਕੇ ਬਨੇਰਿਆਂ ਤੇ ਹੁੰਦੀ ਰਹੀ ਹੈ ਆਰਤੀ ਇਸ ਆਰਤੀ ਤੋਂ ਪਹਿਲਾਂ ਉਸ ਨੂੰ ਬੇਗਾਨੇ ਸੇਕ ਨਹੀਂ ਗਾਲ ਸੁਟਿਆ ਸੀ ਉਸ ਨੂੰ ਬੇਗਾਨੇ ਸੇਕ ਨਹੀਂ ਗਾਲ ਸੁਟਿਆ ਸੀ ਇੱਕ ਬਰਫ਼ ਦੀ ਡਲੀ ਸੀ ਉਹ ਤਾਂ ਨਦੀ ਤੋਂ ਪਹਿਲਾਂ ਦਿੱਤਾ ਸਕੂਨ ਅਖਰਾਂ ਨੇ ਮਨ ਦੇ ਵਰਕਿਆਂ ਨੂੰ ਬਹੁਤੀ ਉਦਾਸ ਲੱਗਦੀ ਸੀ ਉਹ ਇਸ ਖੁਸ਼ੀ ਤੋਂ ਪਹਿਲਾਂ ਤੂ ਟੋਟੇ ਟੋਟੇ ਜੋੜ ਕੇ ਸ਼ੀਸ਼ਾ ਬਣਾਇਆ ਮੈਨੂੰ ਕਿਰ ਚੰਦ ਦੇ ਜੂਨ ਵਿੱਚ ਸਾਂ ਤੇਰੀ ਰਹਿਬਰੀ ਤੋਂ ਪਹਿਲਾਂ ਰਾਹਾਂਟ ਮਚਦੀਆਂ ਨੇ ਪੈੜਾਂ ਗੁਲਾਬੀ ਅੱਜ ਵੀ ਰਾਹਾਂਟ ਮਚਦੀਆਂ ਨੇ ਪੈੜਾਂ ਗੁਲਾਬੀ ਅੱਜ ਵੀ ਪੜਿਆ ਸੀ ਤੇਰਾ ਖੱਤ ਤੇਰੀ ਰਵਾਨਗੀ ਤੋਂ ਪਹਿਲਾਂ ਪੜ ਲਈ ਜੇ ਹੋਣਗੇ ਤੂੰ ਪੈਰਾਂ ਦੇ ਲਫ਼ਜ਼ ਸਾਰੇ ਮੁੜ ਆਵੇਂਗਾ ਜ਼ਰੂਰ ਤੂੰ ਮੁੱਕਦੀ ਘੜੀ ਤੋਂ ਪਹਿਲਾਂ ਨੈਣਾ 'ਚ ਮੇਰੇ ਟਿੜਕਦੇ ਨੇ ਖਾਬ ਵਾਰੋ-ਵਾਰੀ ਨੈਣਾ 'ਚ ਮੇਰੇ ਟਿੜਕਦੇ ਨੇ ਖਾਬ ਵਾਰੋ-ਵਾਰੀ ਥੋੜੀ ਖੁਸ਼ੀ ਆ ਜਾਂਦੀ ਹੈ ਥੋੜੀ ਨਮੀ ਤੋਂ ਪਹਿਲਾਂ ਪੱਥਰਾਂ ਦੀ ਹੀਠਾਂ ਮੇਰੇ ਜਜ਼ਬਾਤ ਛੁਪ ਗਏ ਨੇ ਪਥਰਾਂ ਦੇ ਹੀਠਾਂ ਮੇਰੇ ਜਜ਼ਬਾਤ ਛੁਪ ਗਏ ਨੇ ਤਾਂ ਕਿ ਰਹਿਣ ਸੁਰੱਖਿਅਤ ਆਉਂਦੀ ਝੜੀ ਤੋਂ ਪਹਿਲਾਂ ਹੋਵੇਗਾ ਫਖਰ ਨਾਜ਼ ਨੂੰ ਤੇਰੇ ਨਿਆਂ ਤੇ ਮੁਨਸਿਫ ਹੋ ਜਾਵੇ ਤੇਰਾ ਫੈਸਲਾ ਜੇ ਸਾਲ ਸੀ ਤੋਂ ਪਹਿਲਾਂ ਹੋ ਜਾਵੇ ਤੇਰਾ ਫੈਸਲਾ ਜਿਸ ਸਾਲ ਸੀ ਤਪੇਲਾ ਗਜ਼ਲ ਹੈ ਮੈਨੂੰ ਕੀ ਪਤਾ ਮੈਨੂੰ ਕੀ ਪਤਾ ਕਿ ਹਵਾਵਾਂ ਨੇ ਕਹਿਣਾ ਤੇ ਰੁੱਖਾਂ ਤੇ ਪੱਤਿਆਂ ਤੇ ਛਾਵਾਂ ਨੇ ਕਹਿਣਾ ਜਿਨ੍ਹਾਂ ਦਿੱਤਾ ਮੋਢਾ ਨਾਰਥੀ ਨੂੰ ਆਕੇ ਪੁੱਤਾਂ ਨੂੰ ਕੀ ਮੋਈਆਂ ਮਾਵਾਂ ਨੇ ਕਹਿਣਾ ਹੋਸਨ ਦੇ ਆ ਨੈਣਾ ਨੇ ਰਹਿਣਾ ਹੈ ਚੁੱਪ ਚੁੱਪ ਤੇ ਜੋ ਵੀ ਕਹਿਣਾ ਆ ਦਾਵਾਂ ਨੇ ਕਹਿਣਾ ਹੈ ਚੰਨ ਉੱਡਦਾ ਡੋਰ ਹੈ ਤੇਰੇ ਹੱਥ 'ਚ ਤੈਨੂੰ ਹੋਰ ਕੀ ਤੇਰੇ ਚਾਵਾਂ ਨੇ ਕਹਿਣਾ ਬਿਨਾ ਸੋਚੇ ਸਮਝੇ ਅਸੀਂ ਤੁਰ ਪਏ ਹਾਂ ਖੁਦਾ ਜਾਣੇ ਕੀ ਕੀ ਦਿਸ਼ਾਵਾਂ ਨੇ ਕਹਿਣਾ ਤੇਰਾ ਹਾਲ ਬੇਸ਼ੱਕ ਨਾ ਦੱਸੇ ਕੋਈ ਵੀ ਤੇਰਾ ਹਾਲ ਬੇਸ਼ੱਕ ਨਾ ਦੱਸੇ ਕੋਈ ਵੀ ਹੈ ਲੇਕਿਨ ਬਨੇਰੇ ਤੋਂ ਕਾਵਾਂ ਨੇ ਕਹਿਣਾ ਹੈ ਅੱਜ ਦੀ ਕਹਾਣੀ ਵੀ ਕੱਲ ਦੀ ਕਹਾਣੀ ਹੈ ਅੱਜ ਦੀ ਕਹਾਣੀ ਵੀ ਕੱਲ ਦੀ ਕਹਾਣੀ ਹੋਇਆ ਕੀ ਸੀ ਪਹਿਲਾਂ ਕਥਾਵਾਂ ਨੇ ਕਹਿਣਾ ਏ ਤੁਰ ਜਣ ਪੱਗ ਬਾਬਲੇ ਦੀਨ ਨੂੰ ਚੁੰਮ ਕੇ ਏ ਤੁਰ ਜਾਣ ਪੱਗ ਬਾਬਲੇ ਦੀਨ ਨੂੰ ਚੁੰਮ ਕੇ ਕਿ ਕੁੜੀਆਂ ਤੇ ਚਿੜੀਆਂ ਤੇ گاਵਾ ਨੇ ਕਹਿਣਾ ਜਦੋਂ ਖੌਫ ਦੇ ਤਾਲੇ ਹੋਠਾਂ ਦੇ ਹੋਵਣ ਤਾਂ ਕੁੱਟ-ਕੁੱਟ ਕੇ ਮਰ-ਮਰ ਕੀ ਸਾਵਾ ਨੇ ਕਹਿਣਾ ਹਟਾ ਕੇ ਤਾਂ ਵੇਖੋ ਇਹ ਰਾਹਾਂ ਦੇ ਕੰਡੇ ਹਟਾ ਕੇ ਤਾਂ ਵੇਖੋ ਇਹ ਰਾਹਾਂ ਦੇ ਕੰਡੇ ਭਰਾਵਾਂ ਨੂੰ ਕੀ ਫਿਰ ਭਰਾਵਾਂ ਨੇ ਕਹਿਣਾ ਬੜਾ ਸ਼ੋਰ ਹੈ ਚੁਪਦਾ ਚਾਰੇ ਪਾਸੇ ਬੜਾ ਸ਼ੋਰ ਹੈ ਚੁਪਦਾ ਚਾਰੇ ਪਾਸੇ ਕਿ ਸਭ ਰਾਜ਼ ਹੋ ਕੇ ਤੇ ਹਾਵਾਂ ਨੇ ਕਹਿਣਾ ਤੂੰ ਪੌਣਾ ਦੀ ਦਸਤਕ ਨੂੰ ਸੁਣ ਬੂਹੇ ਉੱਤੇ ਤੂੰ ਪੌਣਾ ਦੀ ਦਸਤਖ ਨੂੰ ਸੁਣ ਬੂਹੇ ਉੱਤੇ ਤੇਰੇ ਕੰਨਾਂ ਵਿੱਚ ਜੋ ਸਦਾਵਾਂ ਨੇ ਕਹਿਣਾ ਇੱਕ ਕਰਤਵ ਅ ਸਾਡਾ ਹੈ ਸਿੰਜਣਾ ਧਰਤ ਨੂੰ ਇੱਕ ਕਰਤਵ ਅ ਸਾਡਾ ਹੈ ਸਿੰਜਣਾ ਧਰਤ ਨੂੰ ਇਹੀ ਨਾਜ਼ ਅੰਬਰੀ ਘਟਾਵਾਂ ਨੇ ਕਹਿਣਾ ਇਹੀ ਨਾਜ਼ ਅੰਬਰੀ ਘਟਾਵਾਂ ਨੇ ਕਹਿਣਾ ਗਜ਼ਲ ਹੈ ਜੇ ਸੂਰਜ ਨਾ ਹੁੰਦਾ ਜੇ ਸੂਰਜ ਨਾ ਹੁੰਦਾ ਤਾਂ ਸਾਇਆ ਨਾ ਹੁੰਦਾ ਜੇ ਸੂਰਜ ਨਾ ਹੁੰਦਾ ਤਾਂ ਸਾਇਆ ਨਾ ਹੁੰਦਾ ਇਹ ਚਾਨਣ ਵੀ ਧਰਤੀ ਤੇ ਆਇਆ ਨਾ ਹੁੰਦਾ ਕੋਈ ਫੁੱਲ ਖਿੜਦਾ ਨਾ ਬਾਗਾਂ ਦੇ ਅੰਦਰ ਕੋਈ ਗੀਤ ਬੁਲਬੁਲ ਨੇ ਗਾਇਆ ਨਾ ਹੁੰਦਾ ਨਾ ਮਿੱਟੀ ਚੋਂ ਆਉਂਦੀ ਮਹਿਕ ਜ਼ਿੰਦਗੀ ਦੀ ਜੇ ਕਣਕੋੜ ਬੱਦਲ ਵੀ ਛਾਇਆ ਨਾ ਹੁੰਦਾ ਕਿਵੇਂ ਜਾਣਦੇ ਆਪਾਂ ਕੀ ਹੈ ਮੁਹੱਬਤ ਅਸੀਂ ਵੀ ਜੇ ਘਰ ਨੂੰ ਵਸਾਇਆ ਨਾ ਹੁੰਦਾ ਲੱਗਦਾ ਪਤਾ ਕਿਦਾਂ ਕੀ ਹੁੰਦਾ ਹਾਸਾ ਕਿਸੇ ਮੌਤ ਨੇ ਜੇ ਰੁਆਇਆ ਨਾ ਹੁੰਦਾ ਵਿਛੜ ਕੇ ਮੈਂ ਉਸ ਤੋਂ ਕਿਵੇਂ ਫਿਰ ਜਿਉਂਦੀ ਜੇ ਮਿਲ ਕੇ ਕਦੀ ਵੀ ਹਸਾਇਆ ਨਾ ਹੁੰਦਾ ਹਨੇਰਾ ਹਨੇਰਾ ਸੀ ਹੋਣਾ ਏ ਜੀਵਨ ਜੇ ਮੱਥੇ 'ਚ ਦੀਪਕ ਜਗਾਇਆ ਨਾ ਹੁੰਦਾ ਕਦੇ ਪੈਂਦੇ ਛਾਲੇ ਨ ਸੱਸੀ ਦੇ ਪੈਰੀਂ ਕਦੇ ਪੈਂਦੇ ਛਾਲੇ ਨ ਸੱਸੀ ਦੇ ਪੈਰੀਂ ਮੁਹੱਬਤ 'ਚ ਜੇ ਦਿਲ ਜਲਾਇਆ ਨਾ ਹੁੰਦਾ ਅਸਾਨੀ ਉਸ ਮਹਿਫਿਲ 'ਚ ਜਾਣਾ ਨਹੀਂ ਸੀ ਉਹਨਾਂ ਨੇ ਜੇ ਸਾਨੂੰ ਬੁਲਾਇਆ ਨਾ ਹੁੰਦਾ ਨਹੀਂ ਨਾਜ਼ ਲਿਖਣੀ ਸੀ ਵਿਦਰੋਹ ਦੇ ਕਿਸੇ ਕਲਮ ਨੂੰ ਜੇ ਤੂੰ ਵਿਸ਼ ਪਿਆਇਆ ਨਾ ਹੁੰਦਾ ਕਲਮ ਨੂੰ ਜੇ ਤੂੰ ਵਿਸ਼ ਪਿਆਇਆ ਨਾ ਹੁੰਦਾ ਗਜ਼ਲ ਹੈ ਤੇਰੇ ਤੋਂ ਤੇਰੇ ਤੋਂ ਜੇ ਦੂਰੀ ਹੁੰਦੀ ਮੈਂ ਕਦੇ ਨਾ ਪੂਰੀ ਹੁੰਦੀ ਖਿਰਦੀ ਬੰਦ ਕਲੀ ਜੇ ਮਾਲੀ ਨੇ ਵੱਟੀ ਨਾ ਘੂਰੀ ਹੁੰਦੀ ਆਉਂਦੇ ਕਾਮ ਬਨੇਰੇ ਤੇ ਨਾ ਜੇਕਰ ਪਾਈ ਨਾ ਚੂਰੀ ਹੁੰਦੀ ਆਉਂਦੀ ਤੇਰੇ ਕੋਲ ਨਿਤ ਜੇ ਮੇਰੀ ਨਾ ਮਜਬੂਰੀ ਹੁੰਦੀ ਮੰਤਰਾਂ ਮੈਨੂੰ ਵੀ ਮਿਲਦਾ ਕਿਤੀ ਜੀ ਹਜ਼ੂਰੀ ਹੁੰਦੀ ਉਹਦੇ ਘਰ ਵੀ ਚੁੱਲ੍ਹਾ ਬਲਦਾ ਮਿਲਦੀ ਜੇ ਮਜ਼ਦੂਰੀ ਹੁੰਦੀ ਚਾਲ ਉਸ ਦੀ ਹੋਰ ਸੀ ਹੋਣੀ ਜੁੱਤੀ ਪੈਰ ਕਸੂਰੀ ਹੁੰਦੀ ਨਿਉ ਕੇ ਰਹਿਣਾ ਚੰਗਾ ਹੁੰਦਾ ਚੰਗੀ ਨਾ ਮਗਰੂਰੀ ਹੁੰਦੀ ਦੱਬੇ ਦਾ ਦੁੱਧ ਕਿਉ ਪੀਂਦੇ ਜੇ ਘਰ ਚ ਬੱਜੀ ਬੂਰੀ ਹੁੰਦੀ ਮੰਗਦੀ ਹੱਕ ਧੀ ਅੱਗੇ ਆ ਕੇ ਬਾਪ ਦੀ ਜੇ ਨਾ ਘੂਰੀ ਹੁੰਦੀ ਸੱਚ ਨੂੰ ਸੱਚ ਕਹਿਣ ਤੋਂ ਡਰਨਾ ਐਡੀ ਕੀ ਮਜਬੂਰੀ ਹੁੰਦੀ ਹੋ ਕੇ ਮੇਰੇ ਕਾਂ ਕਾਂ ਕਰਦੇ ਸਾਹਾਂ ਦੀ ਨਿਤ ਚੂਰੀ ਹੁੰਦੀ ਵਿੱਚ ਕਲਪਨਾ ਉਨਾ ਹੁੰਦਾ ਮੇਰੀ ਗਜ਼ਲ ਅਧੂਰੀ ਹੁੰਦੀ ਹੋਰ ਨਿੱਖਰਦਾ ਰੂਪ ਤੇਰਾ ਜੇ ਚੁੰਨੀ ਸਿਰ ਅੰਗੂਰੀ ਹੁੰਦੀ ਪੁੱਤਰ ਪੁੱਤਰ ਕਰਨ ਵਾਲਿਓ ਧੀ ਵੀ ਬਹੁਤ ਜ਼ਰੂਰੀ ਹੁੰਦੀ ਰਹਿ ਕੇ ਦੂਰ ਵੀ ਕੋਲ ਜਾਪਣਾ ਇਹ ਵੀ ਕੈਸੀ ਦੂਰੀ ਹੁੰਦੀ ਨਾਜ਼ ਕਰੇ ਜੋ ਪਿਆਰ ਤਪੱਸਿਆ ਉਸ ਦੀ ਇੱਛਾ ਪੂਰੀ ਹੁੰਦੀ ਉਸ ਦੀ ਇੱਛਾ ਪੂਰੀ ਹੁੰਦੀ ਅਗਲੀ ਗਜ਼ਲ ਹੈ ਤੇਰੀ ਮਰਜ਼ੀ ਤੇਰੀ ਮਰਜ਼ੀ ਭੁੱਲ ਜਾ ਜਾਂ ਯਾਦ ਕਰ ਦਿਲ ਦੀ ਬਸਤੀ ਟਾ ਜਾਂ ਆਬਾਦ ਕਰ ਜ਼ਿੰਦਗੀ ਛੋਟੀ ਮੁਹੱਬਤ ਵਾਸਤੇ ਨਫ਼ਰਤਾਂ ਦੇ ਨਾਲ ਨਾਮ ਬਰਬਾਦ ਕਰ ਮਾਰ ਸੁਟ ਤੂੰ ਲੋਭ ਮੋਹ ਹੰਕਾਰ ਨੂੰ ਦਿਲ ਦੇ ਅੰਦਰ ਸੱਚ ਦਾ ਉਤਪਾਦ ਕਰ ਜ਼ਿੰਦਗੀ ਬੁਲਬੁਲ ਨਹੀਂ ਹੈ ਇਸ ਨੂੰ ਰਸਮ ਦੇ पिंजਰੇ ਚੋਂ ਆਜ਼ਾਦ ਕਰ ਕੀਮਤੀ ਹੈ ਜ਼ਿੰਦਗੀ ਦਾ ਇੱਕ ਇੱਕ ਪਲ ਐਵੇਂ ਨਾ ਤੂੰ ਸ਼ਾਦ ਨੂੰ ਨਾ ਸ਼ਾਦ ਕਰ ਟਿਕ ਨਹੀਂ ਸਕਦਾ ਤੇਰੇ ਸਾਵੇਂ ਪਹਾੜ ਫੜ ਲੈ ਤੇ ਸਾ ਖੁਦ ਨੂੰ ਤੂੰ ਫਰਹਾਦ ਕਰ ਦਰਦ ਨੂੰ ਵਰਦਾਨ ਵਿੱਚ ਬਦਲਣ ਲਈ ਗਜ਼ਲ ਦੀ ਭਾਸ਼ਾ ਦੇ ਵਿੱਚ ਅਨੁਵਾਦ ਕਰ ਹੋਏਗਾ ਨਿਰਮਾਨ ਫਿਰ ਵੱਡਾ ਭਵਨ ਪਹਿਲਾ ਪੱਕੀ ਇਸ ਦੀ ਬੁਨਿਆਦ ਕਰ ਉਮੜ ਆਉਂਦੇ ਨਹੀਂ ਖੁਸ਼ੀ ਵਿੱਚ ਅਥਰੂ ਹੈ mohabbat ਵਿੱਚ ਇਹੀ ਉਤਪਾਦ ਕਰ ਨਾਜ਼ ਸਾਰੇ ਦੇਵਤਾ ਖੁਸ਼ ਹੋਣਗੇ ਮੁਸਕਣੀ ਆਪਣੀ ਨੂੰ ਤੂੰ ਪ੍ਰਸ਼ਾਦ ਕਰ ਮੁਸਕਣੀ ਆਪਣੀ ਨੂੰ ਤੂੰ ਪ੍ਰਸ਼ਾਦ ਕਰ ਅਗਲੀ ਗਜ਼ਲ ਹੈ ਬਹੁਤ ਮੈਂ ਜੱਜ ਜੱਦ ਵੀ ਤੈਨੂੰ ਭੁਲਾਇਆ ਬਹੁਤ ਉਦੋਂ ਯਾਦ ਮੈਨੂੰ ਤੂੰ ਆਇਆ ਬਹੁਤ ਮੇਰੀ ਜ਼ਿੰਦਗੀ ਨੇ ਹਸਾਇਆ ਬਹੁਤ ਤੇਰੀ ਮੌਤ ਨੇ ਪਰ ਰੁਆਇਆ ਬਹੁਤ ਨਹੀਂ ਆਈ ਨੀਂਦਰ ਵੀ ਅੱਖੀਆਂ ਦੇ ਵਿੱਚ ਕਿ ਯਾਦਾਂ ਨੇ ਆ ਕੇ ਸਤਾਇਆ ਬਹੁਤ ਉਹ ਰੂਸੀਆ ਵੀ ਇਦਾਂ ਕੇ ਆਇਆ ਨਾ ਫਿਰ ਉਹ ਰੂਸੀਆ ਵੀ ਇਦਾਂ ਕੇ ਆਇਆ ਨਾ ਫਿਰ ਮੈਂ ਦੇ ਕੇ ਆਵਾਜ਼ਾਂ ਬੁਲਾਇਆ ਬਹੁਤ ਇਹ ਪੱਥਰ ਹੈ ਗੁੰਗਾ ਨਹੀਂ ਸੀ ਪਤਾ ਉਹਦੇ ਅੱਗੇ ਸਿਰ ਤਾਂ ਝੁਕਾਇਆ ਬਹੁਤ ਟੁੱਟਣਾ ਹੀ ਸੀ ਇਹ ਤਾਂ ਸ਼ੀਸ਼ੇ ਦਾ ਘਰ ਮੈਂ ਪਥਰਾਂ ਤੋਂ ਭਾਵੇਂ ਬਚਾਇਆ ਬਹੁਤ ਜੋ ਲਿਖਿਆ ਹੈ ਦਿਲ ਤੇ ਨਹੀਂ ਮਿਟਦਾਓ ਹੈ ਕਾਗਜ਼ ਤੇ ਲਿਖ ਕੇ ਮਿਟਾਇਆ ਬਹੁਤ ਸਪੇਰਾ ਜੋ ਖੁਦ ਕੀਲਦਾ ਸੀਗਾ ਨਾਗ ਸਪੇਰਾ ਜੋ ਖੁਦ ਕੀਲਦਾ ਸੀਗਾ ਨਾਗ ਉਸੇ ਨੂੰ ਹੈ ਨਾਗਣ ਨਚਾਇਆ ਬਹੁਤ ਨਾ ਬਣ ਸਕਿਆ ਮੋਤੀ ਮੇਰਾ ਅਥਰੂ ਮੈਂ ਇਹਨੂੰ ਤਾਂ ਮਿੱਟੀ ਰਲਾਇਆ ਬਹੁਤ ਮੈਂ ਕੀ ਕਰਨਾ ਹੈ ਨਾਜ਼ ਸੰਗਣਾ ਬਿਰਖ ਮੇਰੇ ਲਈ ਤਾਂ ਪੱਤੇ ਦਾ ਸਾਇਆ ਬਹੁਤ ਮੇਰੇ ਲਈ ਤਾਂ ਪੱਤੇ ਦਾ ਸਾਇਆ ਬਹੁਤ ਗਜ਼ਲ ਹੈ ਨਜ਼ਰ ਮਹਿਬੂਬ ਦੀ ਨਜ਼ਰ ਮਹਿਬੂਬ ਦੀ ਇਦਾਂ ਕਲੇਜਾਂ ਚੀਰ ਜਾਂਦੀ ਹੈ ਦਿਲਾਂ ਦੇ ਪਾਰ ਬਣ ਬਣ ਕੇ ਇਹ ਤਿੱਖਾ ਤੀਰ ਜਾਂਦੀ ਹੈ ਮੁਹੱਬਤ ਵੀ ਤਾਂ ਜਾਦੂ ਹੈ ਜੋ ਗੁੰਗੇ ਨੂੰ ਜ਼ੁਬਾਨ ਬਖਸ਼ੇ ਮੁਹੱਬਤ ਨਾਲ ਤਾਂ ਲੋਕੋ ਸੰਵਰ ਤਕਦੀਰ ਜਾਂਦੀ ਹੈ ਉਹ ਧਾਗੇ ਰਿਸ਼ਤੇਾਂ ਦੇ ਕੱਚੇ ਤਾਂ ਫਿਰ ਰਹਿ ਨਹੀਂ ਸਕਦੇ ਮੁਹੱਬਤ ਨਾਲ ਗੁੰਦੀ ਤੰਦ ਬਣ ਜੰਜੀਰ ਜਾਂਦੀ ਹੈ ਉਤੋ ਕੇ ਮਹਿਲ ਲੋਕਾਂ ਦੀ ਕਦੇ ਮੈਲੀ ਨਹੀਂ ਹੁੰਦੀ ਜਟਾਵਾਂ ਛਿਵ ਦੀਆਂ ਤੋਂ ਲੈ ਨਦੀ ਜੋ ਨੀਰ ਜਾਂਦੀ ਹੈ ਮੈਂ ਜਿਉਂਦੀ ਹਾਂ ਖਬਰ ਸੁਣ ਕੇ ਹੀ ਉਹਦੀ ਹੋਂਦ ਦੇ ਬਾਰੇ ਮੈਂ ਜਿਉਂਦੀ ਹਾਂ ਖਬਰ ਸੁਣ ਕੇ ਹੀ ਉਹਦੀ ਹੋਂਦ ਦੇ ਬਾਰੇ ਉਹਦੀ ਹਣੋ ਅਨਹੋਂਦ ਕਰਕੇ ਨਾਜ਼ ਲੀਰੋ ਲੀਰ ਜਾਂਦੀ ਹੈ ਉਹਦੀ ਅਨਹੋਂਦ ਕਰਕੇ ਨਾਜ਼ ਲੀਰੋ ਲੀਰ ਜਾਂਦੀ ਹੈ ਗਜ਼ਲ ਹੈ ਗਾਈ ਜਾਏ ਲਿਖੀ ਗਜ਼ਲ ਜੇ ਗਾਈ ਜਾਈ ਕਿਸ ਤੋਂ ਪੀੜ ਲੁਕਾਈ ਜਾਈ ਦਰਸ਼ਨ ਚੰਦ ਦਾ ਕਰਨਾ ਹੈ ਜੀ ਮੁਖ ਤੋਂ ਜ਼ੁਲਫ਼ ਹਟਾਈ ਜਾਏ ਚਿਰ ਹੋਇਆ ਦਿਲ ਦੇ ਬੈਠੀ ਨੂੰ ਮੁੰਦਰੀ ਅੱਜ ਵਟਾਈ ਜਾਏ ਉਹਦੀ ਵਫਾ ਦੀ ਉਹਦੇ ਘਰ ਹੀ ਭੇਜੀ ਅੱਜ ਵਧਾਈ ਜਾਏ ਤੋੜ ਦੇਵੇ ਜੋ ਬੱਜੇ ਘਰ ਨੂੰ ਉਹ ਗੱਲ ਬਸ ਦਬਾਈ ਜਾਏ ਕਲਮ ਨੂੰ ਦੇ ਕੇ ਲਹੂ ਚ ਡੋਬਾਂ ਅੱਗ ਦੀ ਗਜ਼ਲ ਲਿਖਾਈ ਜਾਏ ਕਟ੍ਹੀਆਂ ਆਵਣ ਗੋਪੀਆਂ ਤਟ ਤੇ ਬੰਸੀ ਫੇਰ ਵਜਾਈ ਜਾਏ ਕੁਝ ਨਾ ਜਾਏ ਨਾਲ ਮੇਰੇ ਪਰ ਨਾਲ ਮੇਰੇ ਤਨਹਾਈ ਜਾਏ ਫਾਂਸੀ ਹੋਵੇ ਦਰਯੋਦਨ ਨੂੰ ਐਸੀ ਸਬਾ ਸਜਾਈ ਜਾਏ ਰਹੁ ਚੁਕੰਨੇ ਫੇਰ ਕਿਤੇ ਨਾ ਦੁੱਧ ਚ ਕਾਂਜੀ ਪਾਈ ਜਾਏ ਰਿਸ਼ਵਤ ਰੋਗ ਪੁਰਾਣਾ ਹੋਇਆ ਕੀਤੀ ਕਿਵੇਂ ਦਵਾਈ ਜਾਏ ਪਾਪ ਦਾ ਭਾਂਡਾ ਭਰਨ ਤੋਂ ਪਹਿਲਾਂ ਕੀਤੀ ਕੋਈ ਭਲਾਈ ਜਾਏ ਨੇਕ ਬਣਾਉਣੇ ਬੱਚੇ ਜੇਕਰ ਕੀਤੀ ਨੇਕ ਕਮਾਈ ਜਾਏ ਫੁੱਲ ਦੀ ਆਸ਼ਕ ਹੈ ਈ ਤਿਤਲੀ ਫੁੱਲ ਤੋਂ ਕਿਉਂ ਉਡਾਈ ਜਾਏ ਗੰਧੀਆਂ ਰਸਮਾਂ ਸੜ ਬਲ ਜਾਵਣ ਐਸੀ ਚਿਖਾ ਜਲਾਈ ਜਾਏ ਰੋਸ਼ਨ ਹੋਵਣ ਚਾਰੇ ਕੋਟਾਂ ਐਸੀ ਸ਼ਮਾ ਜਗਾਈ ਜਾਏ ਸੀਮਾ ਪਾਰ ਵਸਦਿਆ ਮਿੱਤਰਾ ਆਜਾ ਪੱਗ ਵਟਾਈ ਜਾਏ ਮੀਰਾ ਚਾਸੀ ਤੇ ਸੀਤਾ ਦੀ ਵੱਖਰੀ ਸਭਾ ਬਣਾਈ ਜਾਏ ਤੋੜ ਕੇ ਸੋਨੇ ਦੇ ਪਿੰਜਰੇ ਨੂੰ ਅੰਬਰੀ ਕੂੰਜ ਉਡਾਈ ਜਾਏ ਰੁਖ ਲਚਕੀਲਾ ਹੋਵੇ ਜਿਹੜਾ ਪੀਂਗ ਉਸ ਤੇ ਪਾਈ ਜਾਏ ਕਾਰਾ ਕਿ ਉਹ ਮੁੜੇ ਕਦੇ ਨਾ ਐਸੀ ਗਜ਼ਲ ਸੁناਈ ਜਾਏ ਧਰਤੀ ਉੱਤੇ ਆਵੇ ਰੱਬ ਤਾਂ ਉਸ ਨੂੰ ਦਸ਼ਾ ਵਿਖਾਈ ਜਾਏ ਸੱਜਣ ਕਰ ਜੀ ਨਾਜ਼ ਮੈਂ ਜਾਵਾਂ ਨਾਲ ਕਿਉਂ रुसवाई जाए नाल क्यों रुसवाई जाए अगली गजल है मुठी च आसमान होएगा मेरी मुठ्ठी च आसमान होएगा ये नज़ारा भी मेरी पहचान होएगा पलकां तो जो गिरेगा मेरा हंजू बद नसीब पोटियां ते आके ही कुर्बान होएगा ਪੀ ਕੇ ਹਨੇਰੇ ਤਾਈ ਹੁਣ ਚਾਨਣ ਫੈਲਾ ਦਿਓ ਲਫ਼ਜ਼ਾਂ ਨੂੰ ਮੇਰਾ ਬਸ ਇਹੀ ਫਰਮਾਨ ਹੋਏਗਾ ਕੁਝ ਸੁੱਕੇ ਫੁੱਲ ਖਤ ਅਤੇ ਕੁਝ ਯਾਦਾਂ ਕੌੜੀਆਂ ਅਗਲੇ ਸਫ਼ਰ ਲਈ ਮੇਰਾ ਇਹ ਸਾਮਾਨ ਹੋਏਗਾ ਆਇਆ ਹੈ ਮਹਿਕ ਲੈ ਕੇ ਉਹਦੇ ਘਰ ਦੇ ਬਾਗ ਚੋਂ ਆਇਆ ਹੈ ਮਹਿਕ ਲੈ ਕੇ ਉਹਦੇ ਘਰ ਦੇ ਬਾਗ ਚੋਂ ਝੋਂਕਾ ਹਵਾ ਦਾ ਅੱਜ ਮੇਰਾ ਮਹਿਮਾਨ ਹੋਏਗਾ ਦੌਲਤ ਮੁਹੱਬਤਾਂ ਦੇ ਨਾਲ ਭਰ ਲੈ ਝੋਲੀਆਂ ਹਰ ਇੱਕ ਗਰੀਬ ਇਸ ਤਰ੍ਹਾਂ ਤਨਵਾਨ ਹੋਏਗਾ ਮਸੀਆ ਦੀ ਰਾਤ ਨੂੰ ਜੇ ਰੁਸ਼ਨਾਏ ਮੇਰਾ ਘਰ ਮਸੀਆ ਦੀ ਰਾਤ ਨੂੰ ਜੋ ਰੁਸ਼ਨਾਈ ਮੇਰਾ ਘਰ ਵੇੜੇ ਮੇਰੇ ਚ ਉਹਦਾ ਸਨਮਾਨ ਹੋਏਗਾ ਕੋਈ ਭੁੱਖਾ ਧਰਤ ਉੱਤੇ ਨਹੀਂ ਸੌਵੀ ਰਾਤ ਨੂੰ ਰੱਬ ਜਾਣੇ ਪੂਰਾ ਕਦ ਮੇਰਾ ਅਰਮਾਨ ਹੋਏਗਾ ਇਸ ਇਸ਼ਕ ਦੇ ਵਪਾਰ ਵਿੱਚ ਖੱਟਣ ਦੀ ਆਸ ਸੀ ਬਿਲਕੁਲ ਨਹੀਂ ਪਤਾ ਸੀ ਕਿ ਨੁਕਸਾਨ ਹੋਏਗਾ ਉਸੇ ਨੇ ਸਿੱਖ ਲੈਣਾ ਹੈ ਸੰਘਰਸ਼ ਦਾ ਹੁਨਰ ਤਕਦੀਰ ਵਿੱਚ ਜਿਸ ਬੇੜੀ ਦੇ tufaan ਹੋਏਗਾ ਉਸ ਦੀ ਜੁਦਾਈ ਦਿਲ ਮੇਰੇ ਨੂੰ ਧੂਕੇ ਲੈ ਗਈ ਨਹੀਂ ਪਤਾ ਸੀ ਸ਼ਹਿਰ ਇੰਜ ਵੀरान ਹੋਏਗਾ ਵੋਟਾ ਨੂੰ ਕੀ ਪਤਾ ਹੈ ਜਾਣਾ ਹੈ ਕਿਸ ਤਰਫ ਬੁਲਬੁਲ ਦਾ ਆਲਣਾ ਜਦੋਂ ਸੁਨਸਾਨ ਹੋਏਗਾ ਅੰਮ੍ਰਿਤ ਹੈ ਤੇਰਾ ਪਿਆਰ ਤੇਰੀ ਮਿਹਰ ਦੀ ਨਜ਼ਰ ਇਹ ਸ਼ਕਤੀ ਪਾ ਕੇ ਦਿਲ ਮੇਰਾ ਬਲਵਾਨ ਹੋਏਗਾ ਮੈਂ ਸੁਰ ਚ ਸੁਰ ਮਿਲਾ ਕੇ ਤੇਰੇ ਨਾਲ ਗਾਵਾਂਗੀ ਜੀਵਨ ਮੇਰਾ ਵੀ ਇਸ ਤਰ੍ਹਾਂ ਸਹਿਗਾਨ ਹੋਏਗਾ ਦਿਨ ਦੂਰ ਉਹ ਨਹੀਂ ਕਿ ਜਦੋਂ ਸਹਿਮਤੀ ਦੇ ਨਾਲ ਇਹ ਇਸ਼ਕ ਇਸ ਜਹਾਨ ਦਾ ਸੁਲਤਾਨ ਹੋਏਗਾ ਹੁਣ ਬੀਤ ਚੱਲਿਆ ਹੈ ਸਾਰਾ ਬੰਦਸ਼ਾਂ ਦਾ ਯੁੱਗ ਖੋਲਣ ਲਈ ਹਰ ਇੱਕ ਖੁੱਲਾ ਮੈਦਾਨ ਹੋਏਗਾ ਛੇਤੀ ਹੀ ਆ ਰਿਹਾ ਹੈ ਸਮਾ ਆਪਣੀ ਧਰਤ ਤੇ ਹਰ ਪਾਸੇ ਅਮਨ ਅਮਨ ਦਾ ਐਲਾਨ ਹੋਏਗਾ ਦਿਲ ਵਿੱਚ ਇਮਾਨਦਾਰੀ ਰਹੀ ਜੇ ਨਾ ਅਮਨ ਚ ਚਾਰਾ ਹੋਏਗਾ ਜੋ ਵੀ ਉਹ ਬੇਜਾਨ ਹੋਏਗਾ ਦੋਵੇਂ ਜਹਾਨ ਆਪਣੀ ਮੁੱਠੀ ਚ ਹੋਣਗੇ ਪੱਲੇ ਜੇ ਸਾਡੇ ਇਸ਼ਕ ਦਾ ਇਮਾਨ ਹੋਏਗਾ ਉਹ ਬੋਲੇਗਾ ਤਾਂ ਬੋਲੇਗਾ ਹਰ ਹਰ ਦਰਦ ਦੀ ਜ਼ੁਬਾਨ ओ बोलेगा तो बोलेगा हर दर्द दी जुबान हर लफ्ज़ नाजदा क्यों बेजान बेजुबान होएगा हर लफ्ज़ नाजदा क्यों बेजुबान होएगा अगली गजल है गुनाह हो गया सातों फेर गुनाह हो गया सड़के दिल ਸਵਾ ਹੋ ਗਿਆ ਕੋਈ ਸੂਰਜ ਲਿਆਉ ਲੱਭ ਕੇ ਨੇਰਾ ਹੋਰ ਸਿਆਹ ਹੋ ਗਿਆ ਤੇਰਾ ਰੋਸਾ ਤੇਰਾ ਸੀ ਪਰ ਮੇਰਾ ਘਰ ਤਬਾਹ ਹੋ ਗਿਆ ਕਿਉਂ ਮਚਿਆ ਦਿਲ ਅੰਦਰ ਭਾਂਬੜ ਦਿਲ ਤੇ ਜਿਗਰ ਗਵਾਹ ਹੋ ਗਿਆ ਅੱਖਾਂ ਮਿਲੀਆਂ ਅੱਖਾਂ ਦੇ ਸੰਗ ਜੱਪੇ ਜਿਵੇਂ ਨਿਕਾ ਹੋ ਗਿਆ ਬੂੰਦ ਬੂੰਦ ਜਦ ਮਿਲੀ ਉਸ ਵਿੱਚ ਸਾਗਰ ਫੇਰ ਅਥਾ ਹੋ ਗਿਆ ਉਹਦੀ ਯਾਦ ਤੇ ਮੇਰੇ ਦਿਲ ਵਿੱਚ ਝਗੜਾ ਖਾ ਮੱਖਾ ਹੋ ਗਿਆ ਤੇਰੇ ਬਿਨ ਦਿਲ ਦੇ ਜਾਨੀ ਔਖਾ ਲੈਣਾ ਸਾਹ ਹੋ ਗਿਆ ਮਹਿਲ ਬਣਾਇਆ ਸੁਪਨੇ ਵਿੱਚ ਜੋ ਖੁੱਲਦੇ ਹੀ ਅੱਖ ਢਾ ਹੋ ਗਿਆ ਇੱਕ ਦੂਜੇ ਨੂੰ ਭੁੱਲਦੇ ਭੁੱਲਦੇ ਚੰਗਾ ਹੋਇਆ ਨਿਭਾ ਹੋ ਗਿਆ ਟੁੱਟਾ ਭੱਜਾ ਕਾਮੇ ਦਾ ਕਰ ਝਖੜ ਵਿੱਚ ਫਨਾ ਹੋ ਗਿਆ ਪੈਰ ਤੇਰੀ ਤੇ ਪੈਰ ਧਰਦਿਆਂ ਸੌਖਾ ਸਾਰਾ ਰਾਹ ਹੋ ਗਿਆ ਮੇਰੀ ਹਰ ਸੰਕਟ ਦਾ ਸਾਥੀ ਮੇਰਾ ਹੀ ਉਤਸ਼ਾਹ ਹੋ ਗਿਆ ਦੇ ਕੇ ਰਿਸ਼ਵਤ ਬਚ ਗਿਆ ਕਾਤਿਲ ਹੁਣ ਉਹ ਬੇਗੁਨਾਹ ਹੋ ਗਿਆ ਰਾਂਝਾ ਜੋਗੀ ਦਿਲ ਦੇ ਕੋਲੋਂ ਲੈ ਕੇ ਨੇਕ ਸਲਾਹ ਹੋ ਗਿਆ ਜਿਸ ਤੋਂ ਰਹਿਣਾ ਦੂਰ ਸੀ ਚਾਹੁੰਦੇ ਉਹੀ ਦਿਲ ਤੋਂ ਚਾਹ ਹੋ ਗਿਆ ਆਪਣੀ ਬੇੜੀ ਆਪੇ ਥੇਲੂ ਮੇਰਾ ਦਰਦ ਮਲਾ ਹੋ ਗਿਆ ਬਿਨ ਪੁੱਛੇ ਅਖਬਾਰ ਇਹ ਦੱਸੇ ਹੋ ਹੋ ਗਿਆ ਆ ਹੋ ਗਿਆ ਕੀ ਬਚੇਗਾ ਦੁਨੀਆ ਵਿੱਚ ਫਿਰ ਜੇ ਇਹ ਦਿਲ ਤਬਾਹ ਹੋ ਗਿਆ ਲਿਖਣਾ ਪੜਨਾ ਪੜਨਾ ਲਿਖਣਾ ਨਾਜ਼ ਦੇ ਗੱਲ ਦਾ ਫਾ ਹੋ ਗਿਆ ਨਾਜ਼ ਦੇ ਗੱਲ ਦਾ ਫਾ ਹੋ ਗਿਆ ਅਗਲੀ ਗਜ਼ਲ ਹੈ ਕਿਸ ਤਰ੍ਹਾਂ ਮੰਜ਼ਿਲਾ ਨੇ ਦੂਰ ਹੋਣ ਜਾਈਏ ਕਿਸ ਤਰ੍ਹਾਂ ਹਾਲ ਆਪਣੇ ਦਿਲ ਦਾ ਸੁਣਾਏ ਕਿਸ ਤਰ੍ਹਾਂ ਕੋਈ ਸਾਨੂੰ ਦੱਸ ਦੇ ਹੁਨਰ ਪਿਆਰ ਦਾ ਕਿਸੇ ਤਾਈ ਆਪਣਾ ਬਣਾਈਏ ਕਿਸ ਤਰ੍ਹਾਂ ਕੋਈ ਕੋਣ ਬੈਠਣ ਲਈ ਤਿਆਰ ਹੀ ਨਹੀਂ ਕੋਈ ਕੋਲ ਬੈਠਣ ਲਈ ਤਿਆਰ ਹੀ ਨਹੀਂ ਸਾਂਝਦੀ ਇਹ ਚਾਦਰ ਵਿਛਾਈਏ ਕਿਸ ਤਰ੍ਹਾਂ ਘਟ ਰਹੀ ਹੈ ਦੀਵਿਆਂ ਦੀ ਨਿਤ ਰੌਸ਼ਨੀ ਹੁਣ ਅਸੀਂ ਹਨੇਰੇ ਨੂੰ ਭਜਾਈਏ ਕਿਸ ਤਰ੍ਹਾਂ ਕੋਈ ਸੋਚੇ ਹਾਰੇ ਤਾਂ ਹੀ ਹੌਸਲਾ ਦਿਆਂ ਕੋਈ ਸੋਚੇ ਜਿੱਤੇ ਨੂੰ ਹਰਾਈਏ ਕਿਸ ਤਰ੍ਹਾਂ ਕਸ਼ਮਕਸ਼ ਹੈ ਬੜੀ ਤੇਰੀ ਪੈੜ ਵੇਖ ਕੇ ਚੁੰਮ ਚੁੰਮ ਮੱਥੇ ਨਾਲ ਲਾਈਏ ਕਿਸ ਤਰ੍ਹਾਂ ਜਿਸ ਨੂੰ ਹੈ ਸਾਡੇ ਹਰ ਸਾਹ ਦੀ ਖਬਰ ਭੇਤ ਕੋਈ ਉਸ ਤੋਂ છુપਾਈਏ ਕਿਸ ਤਰ੍ਹਾਂ ਰਮ ਦੇ ਮਾਰਿਆਂ ਦੇ ਨਾਮ ਕਰ ਦਿੱਤੀ ਹੈ ਜ਼ਿੰਦਗੀ ਨੂੰ ਤੇਰੇ ਲੇਖੇ ਲਾਈਏ ਕਿਸ ਤਰ੍ਹਾਂ ਹੋਠਾਂ ਉਤੇ ਜੰਦਰੇ ਲਗਾ ਦਿੱਤੇ ਗਏ ਮਹਿਫਿਲ ਚ ਹੁਣ ਗਜ਼ਲ ਸੁਣਾਏ ਕਿਸ ਤਰ੍ਹਾਂ ਨਾਜ਼ ਜਿਸ ਉਤੇ ਬਹਿ ਕੇ ਪਾਰ ਲੱਗਣਾ ਉਸੇ ਬੇੜੀ ਵਿੱਚ ਵਟੇ ਪਾਈਏ ਕਿਸ ਤਰ੍ਹਾਂ ਉਸੇ ਬੇੜੀ ਵਿੱਚ ਵਟੇ ਪਾਈਏ ਕਿਸ ਤਰ੍ਹਾਂ ਗਜ਼ਲ ਹੈ ਮੈਂ ਜਾਗਦੀ ਹਾਂ ਜਦੋਂ ਸਭ ਨੇ ਸੌਂਦੀ ਮੈਂ ਜਾਗਦੀ ਹਾਂ ਜਦੋਂ ਸਭ ਨੇ ਸੌਂਦੇ ਤਾਂ ਮੈਂ ਜਾਗਦੀ ਹਾਂ ਹਨੇਰੇ ਵਿੱਚੋਂ ਰੌਸ਼ਨੀ ਪਾਲਦੀ ਹਾਂ ਮੈਂ ਫੁੱਲਾਂ ਦੀ ਰਾਖੀ ਬਿਠਾ ਕੰਡਿਆਂ ਨੂੰ ਉਹਨਾਂ ਕੋਲ ਮੋਮਬੱਤੀਆਂ ਬਾਲਦੀ ਹਾਂ ਸ਼ਾਇਦ ਸਿੱਖ ਜਾਵੇ ਇਹ ਵੀ ਗੱਲ ਕਰਨਾ ਕਿ ਮੈਂ ਗੁੰਗੇ ਪੱਥਰ ਨੂੰ ਪੁਤਕਾਰ ਦੀ ਹਾਂ ਲਹਿ ਰਾਂ ਸਮਰਪਿਤ ਨਾ ਦੋ ਕੰਡਿਆਂ ਨੂੰ ਮੈਂ ਇਸ ਪਾਰ ਦੀ ਹਾਂ ਜਾ ਉਸ ਪਾਰ ਦੀ ਹਾਂ ਉਹ ਛੇੜੇਗਾ ਜ਼ੁਲਫਾਂ ਤਾਂ ਜਾਏਗਾ ਡੰਗਿਆ ਉਹਨੂੰ ਕੀ ਪਤਾ 나ਗ ਮੈਂ ਪਾਲਦੀ ਹਾਂ ਉਹ ਸੁਫਨੇ ਚ ਭੁੱਲ ਜਾਵੇ ਨਾਰਾ ਕਰਦਾ ਮੇਕ ਦੀਵਾ ਅੱਖੀਆਂ ਦੇ ਵਿੱਚ ਬਲਦੀ ਹਾਂ ਉਹਦੀ ਜਿੱਤ ਵਿੱਚ ਹੈ ਲੁਕੀ ਜਿੱਤ ਮੇਰੀ ਉਹ ਖੁਸ਼ ਹੈ ਕਿ ਮੈਂ ਉਸ ਤੋਂ ਹਾਰਦੀ ਹਾਂ ਹੈ ਕਿੰਨੇ ਹੀ ਜਨਮਾਂ ਤੋਂ ਇਹ ਆਸ ਮੈਨੂੰ ਕਿ ਪੁੱਛੇਗਾ ਕਿ ਮੈਂ ਕਿਸ ਹਾਲ ਦੀ ਹਾਂ ਜ਼ਰੂਰ ਆਏਗਾ ਉਸ ਇਹ ਵਾਦਾ ਹੈ ਉਸ ਦਾ ਇੱਕ ਐ ਕੇ ਮੈਨੇਤ ਮੌਤ ਨੂੰ ਟਾਲਦੀ ਹਾਂ ਇਨਾ ਤਾਈ ਦੇ ਨਾਜ਼ ਹੰਝੂਆਂ ਦੀ ਗਰਮੀ ਮੈਂ ਤਲੀਆਂ ਤੇ ਰੱਖੀ ਬਰਫ਼ ਟਾਲਦੀ ਹਾਂ ਮੈਂ ਤਲੀਆਂ ਤੇ ਰੱਖੀ ਬਰਫ਼ ਟਾਲਦੀ ਹਾਂ ਗਜ਼ਲ ਹੈ ਹੌਲੀ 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 ਧੀਰੇ ਹਾਸੀ ਹੌਲੀ ਹੌਲੀ ਮਰ ਗਿਆ ਜਾਂਦੀਵਾਰਾ ਜਾਂਦੀਵਾਰੀ ਕਾਸਾ ਮੇਰਾ ਹੰਝੂਆਂ ਸੰਗ ਭਰ ਗਿਆ ਭਰ ਕੇ ਸਾਗਰ ਇਸ ਦੇ ਅੰਦਰ ਤੂੰ ਮੈਨੂੰ ਮੋੜ ਦੇ ਇੰਨਾ ਕਹਿ ਕੇ ਉਹ ਮੇਰੇ ਅੱਗੇ ਵੀ ਕਾਸਾ ਧਰ ਗਿਆ ਪਾਰ ਕਰਨਾ ਹੁਣ ਨਦੀ ਨੂੰ ਹੈ ਨਹੀਂ ਮੁਸ਼ਕਿਲ ਕੋਈ ਜਦ ਤੂੰ ਅੱਖਾਂ ਵਿੱਚੋਂ ਲੰਕੇ ਉਹ ਮੇਰਾ ਸਾਗਰ ਗਿਆ ਮਾਰੇਗਾ ਕਿਦਾਂ ਉਡਾਰੀ ਅੰਬਰਾਂ ਨੂੰ ਛੂਹਣ ਲਈ ਜੇਕਰ ਅੱਜ ਮਨ ਦਾ ਪੰਛੀ ਫੇਰ ਹੋ بے ਪਰ ਗਿਆ ਡੁੱਬ ਕੇ ਸੋਣੀ ਚਨਾ ਵਿੱਚ ਫੇਰ ਵੀ ਡੁੱਬੀ ਨਹੀਂ ਨਾ ਮੋਸਤਾ ਵੇਖ ਲੋ ਪਾਣੀ ਦੇ ਉੱਤੇ ਤਰ ਗਿਆ ਗੁਮ ਜਾਏਗੀ ਉਹਦੀ ਲੋ ਸੂਰਜੀ ਕਿਰਨਾਂ ਦੇ ਹੇਠ ਐਵੇਂ ਕੋਈ ਸਰਗੀ ਦੀ ਹਿੱਕ ਕੁੱਤੇ ਦੀਵਾ ਧਰ ਗਿਆ ਕੋਈ ਤਾਰਾ ਟੁੱਟ ਕੇ ਆਇਆ ਨ ਮੇਰੀ ਝੋਲ ਵਿੱਚ ਅੱਖੀਆਂ ਚੋਂ ਲੰਘ ਭਾਵੇਂ ਸਾਰਾ ਹੀ ਅੰਬਰ ਗਿਆ ਗੀਤ ਗਾਉਂਦੀ ਹੈ ਨਾ ਕੋਈ ਵਸਲ ਦਾ ਵਗਦੀ ਪਵਨ ਗੀਤ ਗਾਉਂਦੀ ਹੈ ਨਾ ਕੋਈ ਵਸਲਦਾ ਵਗਦੀ ਪਵਨ ਪੜ ਕੇ ਮੰਦਰ ਪੜ ਕੇ ਮੰਤਰ ਇਸ ਤਰ੍ਹਾਂ ਦਾ ਕੋਈ ਜਾਦੂ ਕਰ ਗਿਆ ਕੋਲ ਸੀ ਤਾਂ ਸਾਰੀ ਕਾਇਨਾਤ ਮੇਰੇ ਕੋਲ ਸੀ ਉਹ ਗਿਆ ਤਾਂ ਖੂਬਸੂਰਤ ਦਿਲ ਰੁਬਾ منظر ਗਿਆ ਨਾਜ਼ਿਕ ਮੁਸਕਾਨ ਸੰਗ ਹੀ ਵਿਤ ਸਾਰੀ ਮਿਟ ਗਈ ਉਸ ਦੇਤੇ ਮੇਰੇ ਵਿੱਚ ਕਾਹੀ ਸੀ ਜੋ ਅੰਤਰ ਗਿਆ ਉਸ ਤੇ ਤੇ ਮੇਰੇ ਵਿੱਚ ਕਾਹੀ ਸੀ ਜੋ ਅੰਤਰ ਗਿਆ ਗਜ਼ਲ ਹੈ ਲੋਕ ਤੇਰੇ ਸ਼ੇਰ ਚ ਤੇਰੀਆਂ ਗੱਲਾਂ ਕਰਦੇ ਲੋਕ ਗੱਲਾਂ ਦੇ ਵਿੱਚ ਜਿਉਂਦੇ ਜਿਉਂਦੇ ਮਰਦੇ ਲੋਕ ਨਿਰਦਨ ਕੋਲੋਂ ਵਟਕੇ ਪਾਸਾ ਲੰਘ ਜਾਂਦੇ ਵੇਖੇ ਹਰ ਤਨਵਾਨ ਦਾ ਪਾਣੀ ਧਰਦੇ ਲੋਕ ਜਿਸ ਦੀ ਜੇਬ ਹੈ ਖਾਲੀ ਉਹਦੇ ਕੀ ਜਾਣਾ ਮੰਦਰ ਮਸਜਿਦ ਜਾਂਦੇ ਪੁੱਜਦੇ ਸਰਦੇ ਲੋਕ ਦੁਸ਼ਮਣ ਲੱਖ ਉਹਨਾ ਤੋਂ ਚੰਗੇ ਲੱਗਦੇ ਨੇ ਧੋਖਾ ਕਰਦੇ ਨੇ ਜਦ ਆਪਣੇ ਘਰ ਦੇ ਲੋਕ ਵੇਖੀ ਮੌਤ ਅਜੀਬ ਮੈਂ ਸਾਗਰ ਦੇ ਕੰਢੇ ਨਾਲ ਪਿਆਸ ਤੇ ਵੇਖ ਲਈ ਜਦ ਮਰਦੇ ਲੋਕ ਮੰਦੀ ਸਿੱਪੀ ਅੰਦਰ ਬਰਫ਼ ਲੁਕਾ ਰੱਖਦੇ ਵੇਖੇ ਉਹੀ ਹਾੜ ਮਹੀਨੇ ਠਰਦੇ ਲੋਕ ਚੋਰ ਚਕਾਰੀ ਸੀਨਾ ਜੋਰੀ ਜੋ ਕਰਦੇ ਸ਼ੀਸ਼ੇ ਮੂਰੇ ਘੜਕੇ ਉਹੀ ਡਰਦੇ ਲੋਕ ਕਰੂਨਾ ਦਾ ਸਦਾ ਲਈ ਰੋਸ਼ਨ ਹੋ ਜਾਏ ਬਲਦੇ ਦੀਵੇ ਜੋ ਤਲੀਆਂ ਤੇ ਧਰਦੇ ਲੋਕ ਤਾਨੇ ਮੇਨੇ ਤੱਕਾ ਸਾਹੀ ਪੀੜਾ ਨਿਤ ਪੇਟ ਦੀ ਖਾਤਰ ਸਾਰੇ ਦੁਖੜੇ ਜਰਦੇ ਲੋਕ ਲੰਬ ਪੋਚ ਕੇ ਸਭ ਦੇ ਸਾਵੇਂ ਆ ਜਾਵਣ ਅਸਲੀ ਛੇਰੇ ਉੱਤੇ ਪਾ ਕੇ ਪਰਦੇ ਲੋਕ ਉੱਤੋਂ ਉੱਤੋਂ ਦਿਸਣ ਸਾਬਤ ਇਹ ਭਾਵੇਂ ਅੰਦਰੋਂ ਅੰਦਰੀ ਮਿੱਟੀ ਵਾਂਗਰ ਖੜਦੇ ਲੋਕ ਕੋਲ ਸੰਕਲਪ ਨਹੀਂ ਜਿਨ੍ਹਾਂ ਦੇ ਜਿੱਤਣ ਦਾ ਉਹੀ ਵਿੱਚ ਮੈਦਾਨਾ ਜਾ ਕੇ ਹਰਦੇ ਲੋਕ ਇੱਟਾ ਮਿੱਟੀ ਚੂਨਾ ਸੁੱਕੇ ਟੀਲੇ ਵੀ ਸਿਰ ਤੇ ਛੱਤ ਲਈ ਵੀ ਕੀ ਕੀ ਕਰਦੇ ਲੋਕ ਆਈ ਲక్ష్ਮੀ கருਣਾ ਦੇ ਇਸ ਵਾਰੀ ਗਲੀਆਂ ਦੇ ਹਰ ਮੋੜ ਤੇ ਦੀਵਾ ਧਰਦੇ ਲੋਕ ਤਿੰਨ ਤਾਨੇ ਮੇਹਣੇ ਆਪਣੇਾਂ ਦੇ ਧੋਖੇ ਨਾਜ਼ ਇੱਕ ਦਿਲ ਉੱਤੇ ਕਿੰਨੀਆਂ ਸੱਟਾਂ ਜਰਦੇ ਲੋਕ ਇੱਕ ਦਿਲ ਉੱਤੇ ਕਿੰਨੀਆਂ ਸੱਟਾਂ ਦਰਦੇ ਲੋਕ اگلی ਗਜ਼ਲ ਹੈ ਧਰਤੀ ਨਹਾ ਰਹੀ ਹੈ ਵਸਤਾ ਪਿਆ ਹੈ ਬੱਦਲ ਧਰਤੀ ਨਹਾ ਰਹੀ ਹੈ ਧਰਤੀ ਦੀ ਤਪਸ਼ ਤੁਰ ਕੀ ਸਾਗਰ ਨੂੰ ਜਾ ਰਹੀ ਹੈ ਹੱਥਾਂ ਦੇ ਨਾਲ ਭਿੱਜਿਆ ਚੁੱਲਾ ਸੁਕਾ ਰਹੀ ਹੈ ਬੱਚੇ ਸਮਝਦੇ ਨੇ ਮਾਂ ਰੋਟੀ ਪਕਾ ਰਹੀ ਹੈ ਅੰਬਾਂ ਤੇ ਬੈਠੀ ਕੋਇਲ ਜੋ ਗੀਤ ਗਾ ਰਹੀ ਹੈ ਇਹਨੂੰ ਵੀ ਆਪਣੇ ਮਾਹੀ ਦੀ ਯਾਦ ਆ ਰਹੀ ਹੈ ਬਿਰਹੋਂ ਦੀ ਪੀੜ ਉਸ ਤੇ ਹੰਝੂ ਵਹਾ ਰਹੀ ਹੈ ਸਾਵਣ ਦੀ ਰੁੱਤ ਵੀ ਵੱਲਦੀ ਤੇ ਤੇਲ ਪਾ ਰਹੀ ਹੈ ਕੱਲ ਤੱਕ ਤਾਂ ਲੂ ਸੀ ਤਪਦੀ ਡਰਦੇ ਸੀ ਰੁੱਖ ਜਿਸ ਤੋਂ ਪੱਤਿਆਂ ਨੂੰ ਉਹ ਹਵਾ ਅੱਜ ਨੱਚਣਾ ਸਿਖਾ ਰਹੀ ਹੈ ਬਿਰਹੋਂ ਦੇ ਗੀਤ ਗਾਉਂਦੀ ਹੁੰਦੀ ਸੀ ਜਿਹੜੀ ਬੁਲਬੁਲ ਹੁਣ ਆਲਣੇ 'ਚ ਬੈਠੀ ਮਲਹਾਰ ਗਾ ਰਹੀ ਹੈ ਕੋਈ ਖਬਰ ਜਾ ਦੇਵੇ ਪਰਦੇਸ ਬੈਠੇ ਤਾਈਂ ਉਹਦੇ ਗਰਾਂ ਉਹਦੇ ਗਰਾਂ ਦੀ ਮਿੱਟੀ ਉਹਨੂੰ ਬੁਲਾ ਰਹੀ ਹੈ ਰੱਬ ਜਾਣੇ ਕੀ ਹੈ ਕਹਿੰਦੀ ਉਹਦੀ ਤਲੀ ਦੀ ਰੇਖਾ ਚਾਵਾਂ ਦੇ ਨਾਲ ਜੋ ਅੱਜ ਮਹਿੰਦੀ ਰਚਾ ਰਹੀ ਹੈ ਕਿਸ ਨਾਜ਼ ਮੋਢਿਆਂ ਤੇ ਫਿਰ ਕੇਸ ਨਹੀਂ ਖਿਲਾਰੇ ਕਾਲੀ ਕਟਾਈ ਤਾਂ ਹੀ ਅੰਬਰ ਤੇ ਛਾ ਰਹੀ ਹੈ ਕਾਲੀ ਕਟਾ ਇਹ ਤਾਂ ਹੀ ਅੰਬਰ ਤੇ ਛਾ ਰਹੀ ਹੈ ਗਜ਼ਲ ਹੈ ਆਈ ਹੈ ਕਦੇ ਨਫ਼ਰਤ ਕਦੇ ਇਹ ਪਿਆਰ ਅੰਦਰ ਢਲ ਕੇ ਆਈ ਹੈ ਹਵਾ ਇਸ ਪਾਰ ਤੇ ਉਸ ਪਾਰ ਦੀ ਵੀ ਰਲ ਕੇ ਆਈ ਹੈ ਹੈ ਪਲਕਾ ਉਧਿਆ ਪਿੱਛੇ ਵੀ ਲੁਕਿਆ ਦਿਸ ਰਿਆ ਝੱਖੜ ਨਦੀ ਨੂੰ ਪੁੱਛੋ ਕਿਸ ਨੂੰ ਰੋੜ ਕਿਸ ਨੂੰ ਛਲ ਕੇ ਆਈ ਹੈ ਹਮੇਸ਼ਾ ਜਿਸ ਨੇ ਉਧੀ ਵਰਮੀ ਅੰਦਰ ਦੁੱਤ ਪਾਇਆ ਸੀ ਪਤਾ ਨਹੀਂ ਫੇਰ ਵੀ ਕਿਉਂ 나ਗਣ ਉਸੇ ਵੱਲ ਵਲ ਕੇ ਆਈ ਹੈ ਹਵਾ ਸੀ ਮਹਿਕ ਦੀ ਆਈ ਪਹਾੜਾਂ ਨੂੰ ਗਲੇ ਮਿਲ ਕੇ ਉਹ ਮੇਰੇ ਘਰ ਦੇ ਅੰਦਰ ਹੀ ਕਿਉਂ ਸੜ ਬਲ ਕੇ ਆਈ ਹੈ ਟਟਣਾ ਹੈ ਬਹੁਤ ਛੋਟਾ ਮੇਰੇ ਲਈ ਦੂਤ ਚਾਨਣ ਦਾ ਜਿਹਦੇ ਸੰਗ ਰੌਸ਼ਨੀ ਵੀ ਨਾਜ਼ ਦੇਕਰ ਚੱਲ ਕੇ ਆਈ ਹੈ ਜਿਹਦੇ ਸੰਗ ਰੌਸ਼ਨੀ ਵੀ ਨਾਜ਼ ਦੇਕਰ ਚੱਲ ਕੇ ਆਈ ਹੈ ਗਜ਼ਲ ਹੈ بڑا ਹੈ ਸੌਖਾ ਬੜਾ ਹੈ ਸੌਖਾ ਸਵਾਲ ਕਰਨਾ ਬੜਾ ਕਠਨ ਹੈ ਜਵਾਬ ਦੇਣਾ ਨਹੀਂ ਹੈ ਸੰਭਵ ਇਹ ਜਿਸ ਤਰ੍ਹਾਂ ਕਿ ਤਲੀ ਤੇ ਰਖ ਆਫਤਾਬ ਦੇਣਾ ਇਹੀ ਜ਼ਰੂਰਤ ਹੈ ਇਸ ਯੁਗ ਦੀ ਇਹੀ ਹੈ ਪੂਜਾ ਨਮਾਜ਼ ਵੀ ਹੈ ਕਿ ਖੋ ਕੇ ਖੰਜਰ ਜਲਾਦ ਕੋਲੋਂ ਫਿਰ ਉਸ ਦੇ ਹੱਥ 'ਚ ਰਬਾਬ ਦੇਣਾ ਉਹ ਭੁੱਲ ਜਾਏਗਾ ਸਾਰੇ ਸ਼ਿਕਵੇ ਕੁੜਤਣਾ ਤੇ ਅਦਾਵਤਾ ਵੀ ਬਹੁਤ ਜ਼ਰੂਰੀ ਹੈ ਗਲੇ ਲਗਾਉਣਾ ਤੇ ਉਹਦੇ ਹੱਥ 'ਚ ਗੁਲਾਬ ਦੇਣਾ ਕੋਈ ਪਿਆਸਾ ਜੇ ਪਾਣੀ ਮੰਗੇ ਤੌ ਉਸ ਨੂੰ ਸੁੱਟੇ ਨਸ਼ੇ ਦੇ ਖੂਵ ਵਿੱਚ ਇਹੀ ਤਾਂ ਹੈ ਨੀਤੀ ਹਾਕਮਾਂ ਦੀ ਪਾਣੀ ਦਿੱਤਾ ਸ਼ਰਾਬ ਦੇਣਾ ਗੁਨਾਹਾਂ ਦਾ ਜਿਹ ਹੈ ਭਾਰ ਸਿਰ ਤੇ ਨਾ ਕੀਤਾ ਪਛਤਾਪ ਕੋਈ ਕੇ ਨਾਜ਼ ਮੁਸ਼ਕਿਲ ਹੈ ਆਤਮਾਨੂ ਕਿਸੇ ਕਰਮ ਦਾ ਜਵਾਬ ਦੇਣਾ ਕੇ ਨਾਜ਼ ਮੁਸ਼ਕਿਲ ਹੈ ਆਤਮਾਨੂ ਕਿਸੇ ਕਰਮ ਦਾ ਜਵਾਬ ਦੇਣਾ ਗਜ਼ਲ ਹੈ ਹਰ ਵੇਲੇ ਹਰ ਵੇਲੇ ਤਨਵਾ ਅੰਦੀ ਗੱਲ ਨਾ ਕਰਿਆ ਕਰ ਨਿਰਦਨ ਦੀ ਝੋਲੀ ਦੇ ਵਿੱਚ ਕੁਝ ਧਰਿਆ ਕਰ ਪਹਿਲਾਂ ਦਿਲ ਦੇ ਅੰਦਰ ਤਾਕਤ ਭਰਿਆ ਕਰ ਇੱਕੋ ਸਾਹੀ ਸਤ ਸਮੁੰਦਰ ਧਰਿਆ ਕਰ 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 ਮੇਰੀ ਮੇਰੀ ਨਾ ਤੂੰ ਮਰਿਆ ਕਰ ਮੈਂ ਕਰਨ ਤੋਂ ਪਹਿਲਾਂ ਰੱਬ ਤੋਂ ਡਰਿਆ ਕਰ ਹਰ ਇੱਕ ਸੇਰਾ ਕਿਸਮਤ ਸਿਰ ਨਾ ਧਰਿਆ ਕਰ ਕੁਝ ਭਰੋਸਾ ਆਪਣੇ ਤੇ ਵੀ ਕਰਿਆ ਕਰ ਆਪਣੇ ਆਪ ਨੂੰ ਟੀਸੀ ਤੇ ਜੇ ਤੱਕਣਾ ਹੀ ਤਾਂ ਦੂਜੇ ਦੀ ਜਿੱਤ ਨੂੰ ਹੱਸ ਕੇ ਜਰਿਆ ਕਰ ਜਿਸ ਨੇ ਆਉਣਾ ਹੋ ਆਪੇ ਆ ਜਾਉ ਬੱਤੀ ਬਾਲ ਬਨੇਰੇ ਤੇ ਨਾ ਧਰਿਆ ਕਰ ਆਪਣੀ ਮੌਤ ਤਾਂ ਇਥੇ ਹਰ ਕੋਈ ਮਰਦਾ ਹੈ 나ਜ਼ ਕਦੇ ਦੂਜੇ ਦੀ ਮੌਤ ਵੀ ਮਰਿਆ ਕਰ ਕਦੇ ਦੂਜੇ ਦੀ ਮੌਤ ਵੀ ਮਰਿਆ ਕਰ ਅਗਲੀ ਗਜ਼ਲ ਹੈ ਸੋਚ ਲੈ ਯਾਰ ਆਪਣੇ ਨੂੰ ਭੁਲਾਏਗਾ ਕਿਵੇਂ ਇਹ ਸੋਚ ਲੈ ਯਾਰ ਆਪਣੇ ਨੂੰ ਭੁਲਾਏਗਾ ਕਿਵੇਂ ਇਹ ਸੋਚ ਲੈ ਸੁਰਗਿਆਂ ਨੂੰ ਫੇਰ ਲੈ ਆਏਂਗਾ ਕਿਵੇਂ ਇਹ ਸੋਚ ਲੈ ਤੋੜ ਕੇ ਹੱਥੀਂ ਸਾਡੇ ਸਾਹਾਂ ਦੇ ਮਣਕੇ ਤੂੰ ਫੇਰ ਮਾੜਾ ਜੀਵਨ ਦੀ ਬਣਾਏਂਗਾ ਕਿਵੇਂ ਇਹ ਸੋਚ ਲੈ ਜਿਉਂਦੇ ਜੀਤਾ ਕੰਡਿਆਂ ਸੰਗ ਦੋਸਤੀ ਸੀ ਹੋ ਗਈ লাশ ਫੁੱਲਾਂ ਸੰਗ ਸਜਾਏਂਗਾ ਕਿਵੇਂ ਇਹ ਸੋਚ ਲੈ ਪੱਤਾ ਪੱਤਾ ਵਿਰਖ ਦਾ ਵੀ ਆਖਦਾ ਸੀ ਬੇਵਫਾ ਪੱਤਿਆਂ ਤੇ ਨਾਮ ਲਿਖਵਾਏਂਗਾ ਕਿਵੇਂ ਇਹ ਸੋਚ ਲੈ ਰਾਤ ਨੂੰ ਤਾਂ ਫੋਲੀ ਸੀਗੀ ਤੂੰ ਹਨੇਰੇ ਦੀ ਪਰਤ ਚਾਨਣੀ ਨੂੰ ਘਰ ਲ ਜਾਏਂਗਾ ਕਿਵੇਂ ਇਹ ਸੋਚ ਲੈ ਨਾਜ਼ ਦੇ ਜੇ ਖਾਬ ਨਾ ਤੂੰ ਸੰਭ ਸਕਿਓ ਇਹ ਦਿਲਾਂ ਨਾਜ਼ ਦੇ ਜੇ ਖਾਬ ਨਾ ਤੂੰ ਸਾਭ ਸਕਿਓ ਐ ਦਿਲਾਂ ਬੁਹੇ ਨੈਣਾ ਦੇ ਸਜਾਈਂਗਾ ਕਿਵੇਂ ਇਹ ਸੋਚ ਲੈ ਬੁਹੇ ਨੈਣਾ ਦੇ ਸਜਾਈਂਗਾ ਕਿਵੇਂ ਇਹ ਸੋਚ ਲੈ ਅਗਲੀ ਗਜ਼ਲੈ ਤੇਰੇ ਮੁਖ ਨੂੰ ਕੁਝ ਪੁੱਛਿਆ ਕਰ ਕੁਝ ਦੱਸਿਆ ਕਰ ਬਸ ਰੂਹ ਦੇ ਨੇੜੇ ਵਸਿਆ ਕਰ ਤੇਰੇ ਮੁਖ ਨੂੰ ਚੰਨ ਕਰ ਜਾਤਾ ਏ ਤੇਰੇ ਮੁਖ ਨੂੰ ਚੰਨ ਕਰ ਜਾਤਾ ਏ ਪਿੱਠ ਕਰਕੇ ਨਾ ਤੂੰ ਮੱਸਿਆ ਕਰ ਤੂੰ ਭੁੱਲ ਜਾਣ ਨੂੰ ਕਹਿ ਗਿਆ ਸੀ ਹੁਣ ਆਖੇ ਮੈਨੂੰ ਹੱਸਿਆ ਕਰ ਸੱਜਣ ਦੇ ਘਰ ਦੀਏ ਵਾਈ ਨਹੀਂ ਕੀ ਹਾਲੇ ਉਹਦਾ ਦੱਸਿਆ ਕਰ ਇਹ ਪਿਆਰ ਦੇ ਕੱਚੇ ਧਾਗੇ ਨੇ ਕੁੱਟ ਜਾਣ ਨਾ ਇੰਨਾ ਕੱਸਿਆ ਕਰ ਇਹ ਦੁਨੀਆ ਉਲਝਿਆ ਤਾਣਾ ਏ ਨਾ ਇਹਦੇ ਅੰਦਰ ਫਸਿਆ ਕਰ ਤੂੰ ਯਾਦੇ ਮੇਰੀ ਸਹੇਲੀਂ ਨਾ ਬਣਕੇ ਨਾਗਣ ਡੱਸਿਆ ਕਰ ਇਸੇ ਵਿੱਚ ਭੇਤ ਖੁਸ਼ੀ ਦਾ ਹੈ ਤੂੰ ਹਰ ਵੇਲੇ ਬਸ ਹੱਸਿਆ ਕਰ ਇਕ ਥਾਂ ਤੇ ਟਿਕ ਜਾ ਨਾਜ਼ ਕਿਤੇ ਨਾ ਅੱਗੇ ਪਿੱਛੇ نسਿਆ ਕਰ ਨਾ ਅੱਗੇ ਪਿੱਛੇ نسਿਆ ਕਰ ਗਜ਼ਲ ਹੈ ਆ ਗਈ ਨਾਮ ਲੈਂਦੇ ਹੀ ਉਹ ਦਾ ਇਉਂ ਜਾਪਿਆ ਜਿੱਦਾਂ ਗੁਲਸ਼ਨ 'ਚ ਠੰਢੀ ਹਵਾ ਆ ਗਈ ਮੇਰਾ ਘਰ ਵੀ ਮਹਿਕ ਨਾਲ ਭਰ ਜਾਏਗਾ ਉਹੀ ਬਣ ਕੇ ਮੇਰੀ ਜਦ ਸਖਾ ਆ ਗਈ ਕੌਣ ਦਿਲ ਦੇ ਇਹ ਸਭ ਚਾਕ ਸੀਵੇਗਾ ਹੁਣ ਕੌਣ ਜ਼ਖਮਾਂ ਤੇ ਮਲ੍ਹਮ ਲਗਾਏਗਾ ਹੁਣ ਜਿਸ ਨੇ ਆਉਣਾ ਸੀ ਲੈ ਕੇ ਦਵਾ ਦਰਦ ਦੀ ਉਹੀ ਬਣ ਕੇ ਆ ਸਾਡੀ ਕਜ਼ਾ ਆ ਗਈ ਮੇਰੇ ਦਿਲ ਦੇ ਹਨੇਰੇ ਦਾ ਹੀ ਰਾਜ਼ ਹੈ ਫੇਰ ਵੀ ਅੱਖਾਂ 'ਚ ਚਾਨਣ ਦੀ ਵੀ ਆਸ ਹੈ ਮੇਰੀ ਕਿਸਮਤ ਕਹੋ ਜਾਂ ਜ਼ਰੂਰਤ ਮੇਰੀ ਵੇਖੋ ਚਾਨਣ ਲਈ ਆਪੇ ਸ਼ਮਾ ਆ ਗਈ ਇਹੋ ਵਗਦੀ ਹਵਾ ਸੀ ਉਹ ਸੁਨ ਹੋ ਗਈ ਮੇਰੇ ਵਿਹੜੇ 'ਚ ਆਕੇ ਉਦਾਸੀ ਵੀ ਸੀ ਜਪਦਾ ਹੈ ਕਿ ਯਾਦਾਂ ਨੂੰ ਕਿਧਰੇ ਛੁਪਾਂ ਉਹਦੀ ਸਾਰੇ ਖਤਾਂ ਨੂੰ ਜਲਾ ਆ ਗਈ ਲੰਮੀ ਅਰਸੇ ਤੋਂ ਬਾਅਦ ਇਸ ਤਰ੍ਹਾਂ ਜਾਪਿਆ ਮੇਰੇ ਵਿਹੜੇ 'ਚ ਆਹੀ ਗਈ ਹੈ ਬਹਾਰ ਦਿਲ ਦੇ ਆਂਗਣ ਦੇ ਵਿੱਚ ਪੀੜ ਦੀ ਇੱਕ ਪਰੀ ਨਾਜ਼ ਲੈ ਕੇ ਨਵਾਂ سلسلہ ਆ ਗਈ ਨਾਜ਼ ਲੈ ਕੇ ਨਵਾਂ سلسلہ ਆ ਗਈ ਅਗਲੀ ਗਜ਼ਲ ਹੈ ਸਾਵਣ ਦਾ ਮਹੀਨਾ ਸੁੱਤੀ ਕਲਾ ਜਗਾਵਣ ਆਇਆ ਸਾਵਣ ਦਾ ਮਹੀਨਾ ਪਾਣੀ ਵਿੱਚ ਅੱਗ ਲਾਵਣ ਆਇਆ ਸਾਵਣ ਦਾ ਮਹੀਨਾ ਡਾਡੀਆਂ ਸੋਹਣੀਆਂ ਸਜ ਕੇ ਆਈਆਂ ਕੁੜੀਆਂ ਸੱਜ ਵਿਆਈਆਂ ਬਾਗਾਂ ਦੇ ਵਿੱਚ ਗਾਵਣ ਆਇਆ ਸਾਵਣ ਦਾ ਮਹੀਨਾ ਅੰਬਾ ਉੱਤੇ ਬੈਠੀ ਕੋਇਲ ਮਿੱਠੇ ਗੀਤ ਸੁਣਾਵੇ ਅਰਸ਼ ਤੇ ਪੀਂਗ ਛੜਾ ਵਣ ਆਇਆ ਸਾਵਣ ਦਾ ਮਹੀਨਾ ਹੱਥਾਂ ਵਿੱਚ ਸ਼ਿੰਗਾਰ ਪਟਾਰੀ ਲੈ ਕੇ ਆਇਆ ਵੀਰਾ ਭੈਣੋਂ ਮਾਣ ਵਧਾਉਣ ਆਇਆ ਸਾਵਣ ਦਾ ਮਹੀਨਾ ਕੋਈ ਹੱਸੇ ਕੋਈ ਨੱਚੇ ਕੋਈ ਲੁਕ ਲੁਕ ਰੋਵੇ ਵਿਛੜੇ ਤਾਈ ਮਿਲਾਵਣ ਆਇਆ ਸਾਵਣ ਦਾ ਮਹੀਨਾ ਨਾਜ਼ ਜਿਨ੍ਹਾਂ ਦੇ ਸ਼ੌ ਪਰਦੇਸੀ ਹਿਜਰ ਦੀ ਅਗ ਵਿੱਚ ਸੜੀਆਂ ਗੀਤ ਬਿਰੋਂ ਦੇ ਗਾਵਣ ਆਇਆ ਸਾਵਣ ਦਾ ਮਹੀਨਾ ਗੀਤ ਬਿਰੋਂ ਦੇ ਗਾਵਣ ਆਇਆ ਸਾਵਣ ਦਾ ਮਹੀਨਾ ਅਗਲੀ ਗਜ਼ਲ ਹੈ ਨਾਮੇ ਸਸੀ ਨਾਮੇ ਸਸੀ ਨਾਮੇ ਸੋਣੀ ਨਾਮੇ ਹੀਰ ਸਿਆਲਾਂ ਦੀ ਮੈਂ ਤਾਂ ਇੱਕ ਅਨੋਖੀ ਗਾਥਾ ਅਰਸ਼ਾਂ ਅਤੇ ਪਤਾਲਾਂ ਦੀ ਪਾਰਚਨਾ ਦੇ ਜਾਣ ਲਈ ਹੁਣ ਕਿਸੇ ਘੜੇ ਦੀ ਲੋੜ ਨਹੀਂ ਲੈ ਜਾਂਦੀ ਹੈ ਅਰਸ਼ ਤੋਂ ਅਗੇ ਇੱਕ ਪਰਵਾਜ਼ ਖਿਆਲਾਂ ਦੀ ਕਦੇ ਵੀ ਡੁੱਬਦੇ ਸੂਰਜ ਕੋਲੋਂ ਕਿਰਨ ਉਧਾਰੀ ਮੰਗੀ ਨਹੀਂ ਬਣ ਕੇ ਰੇਸ਼ਮ ਚੰਨ ਦੀ ਪੀਂਦੀ ਮੈਂ ਕਾਲਖ ਤਿਰਕਾਲਾਂ ਦੀ ਰੱਬ ਦਾ ਨਾਮ ਵੀ ਸੱਚਾ ਸੁੱਚਾ ਗੰਗਾ ਜਲ ਵੀ ਸੁੱਚਾ ਹੈ ਸਭ ਤੋਂ ਸੁੱਚੀ ਜਾਪੇ ਮੈਨੂੰ ਸੂਰਤ ਨਿੱਕੇ ਵਾਲਾਂ ਦੀ ਲਫ਼ਜ਼ਾਂ ਨੂੰ ਤਿਰਸ਼ੂਲ ਬਣਾ ਕੇ ਜੰਗ ਅਸਾਂ ਤਾਂ ਲੜਨੀ ਹੈ ਲੋੜ ਸਾਨੂੰ ਕੀ ਹੋਵੇਗੀ ਤਲਵਾਰਾਂ ਤੇ ਢਾਲਾਂ ਦੀ ਉਸ ਦਾ ਜਿਸਮ ਤੇ ਰੂਹ ਦੋਵੇਂ ਹੀ ਹੋ ਜਾਂਦੇ ਨੇ ਮੀਰਾ ਵਾਂਗ ਉਸ ਦਾ ਜਿਸਮ ਤੇ ਰੂਹ ਦੋਵੇਂ ਹੀ ਹੋ ਜਾਂਦੇ ਨੇ ਮੀਰਾ ਵਾਂਗ ਨਾਜ਼ ਦੇ ਕੰਨੀ ਜਦ ਪੈਂਦੀ ਹੈ ਮਿੱਠੀ ਸੁਰ ਖੜਤਾਲਾਂ ਦੀ ਨਾਜ਼ ਦੇ ਕੰਨੀ ਜਦ ਪੈਂਦੀ ਹੈ ਮਿੱਠੀ ਸੁਰ ਖੜਤਾਲਾਂ ਦੀ ਲਾਸਟ ਗਾਜ਼ਲ ਹੈ ਇੱਕ ਹੋ ਜਾਈਏ ਫਿਰ ਵੰਡਣ ਵਾਲੇ ਵੰਡ ਕੇ ਤੁਰ ਗਏ ਆਪਾਂ ਇੱਕ ਹੋ ਜਾਈਏ ਫਿਰ ਅੱਲਾ ਰਾਮ ਵਾਏ ਗੁਰੂ ਆਪਾਂ ਇੱਕੋ ਸੁਰ ਵਿੱਚ ਗਾਈਏ ਫਿਰ ਮੈਂ ਦੇਵਾਂਗੀ ਈਦ ਮੁਬਾਰਕ ਤੂੰ ਦੀਵਾਲੀ ਨੂੰ ਆਵੀ ਈਦ ਦੀਵਾਲੀ ਆਪਾਂ ਸਾਰੇ ਰਲ ਕੇ ਆਓ ਮਨਾਈਏ ਫੇਰ ਤੂੰ ਲੈ ਆਵੀਂ ਆਟਾ ਗੁੰਨ ਕੇ ਮੈਂ ਲੈ ਆਉਂ ਸਾਗ ਬਣਾ ਆ ਸਖੀਏ ਸਰਹੱਦਾਂ ਉੱਤੇ ਸਾਂਝੇ ਚੁੱਲ੍ਹੇ ਤਈਏ ਫੇਰ ਜੇ ਕੋਈ ਬਾਹਰੋਂ ਪੱਥਰ ਮਾਰੇ ਤੇਰੇ ਮੇਰੇ ਬੱਚੇ ਰੋਣ ਜੇ ਕੋਈ ਬਾਹਰੋਂ ਪੱਥਰ ਮਾਰੇ ਤੇਰੇ ਮੇਰੇ ਬੱਚੇ ਰੋਣ ਪੱਥਰ ਮਾਰਨ ਵਾਲੇ ਤਾਈ ਮਿਲ ਕੇ ਸਬਕ ਸਖਾਈਏ ਫੇਰ ਤੈਨੂੰ ਚੁਬਦੇ ਮੈਨੂੰ ਚੁਬਦੇ ਚੁਬਦੇ ਸਾਰੇ ਟੱਬਰ ਨੂੰ ਇਸ ਕੰਡਿਆਲੀ ਤਾਰ ਦੀ ਥਾਂ ਤੇ ਰਲਕੇ ਫੁੱਲ ਖਿੜਾਈਏ ਫਿਰ ਜਿਸ ਤੇ ਕੋਮਲ ਚਾਨਣ ਉਤੇ ਸਾਰੀ ਦੁਨੀਆ ਫਖਰ ਕਰੇ ਜਿਸ ਤੇ ਕੋਮਲ ਚਾਨਣ ਉਤੇ ਸਾਰੀ ਦੁਨੀਆ ਫਖਰ ਕਰੇ ਤੇਰੇ ਘਰ ਤੋਂ ਨਾਜ਼ ਦੇ ਘਰ ਤੱਕ ਪਿਆਰ ਦੇ ਦੀਪ ਜਗਾਈਏ ਫਿਰ ਪਿਆਰ ਦੇ ਦੀਪ ਜਗਾਈਏ ਫਿਰ ਧੰਨਵਾਦ